ਸ਼ੇਰੋਂ ਵਾਲਿਆ ਹਾਂਜੀ ਹਾਂਜੀ ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਹਾਂਜੀ ਬੋਲੋ। ਬਾਈ ਬੋਲੋ ਤਾਂ ਇਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ, ਤੁਸੀਂ ਕਹਿੰਦੇ ਵੀ ਸਾਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ। ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਕਿਵੇਂ ਘਰ ਠੀਕ ਹੈ ਪਰਿਵਾਰ? ਨਹੀਂ ਪਰਿਵਾਰ ਤੇ ਸਭ ਠੀਕ ਠਾਕ ਹੈ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਹੈ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ ਐਸਸੀ ਆ ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ। ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ, ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਆ ਦਾ। ਨਹੀਂ ਬਾਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। ਸੀਐਮ ਮੁੱਖ ਮੰਤਰੀ ਰਵਿਦਾਸੀਆ ਆ ਤੇ ਤੁਸੀਂ ਕਹਿੰਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ ਬਣ ਕੇ। ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਕਿਤੇ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਹਾਂਜੀ ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ। ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਂ ਲੱਤਾ ਕਿਸੇ ਮੁੱਖ ਮੰਤਰੀ ਨਾਲ? ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਲਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ, ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਮੈਂ ਸੁਣਦਾ ਪਿਆ। ਹਾਂਜੀ ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ। ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੈਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ ਹੁਣ ਤੇਰੇ ਮਗਰ। ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਤੁਸੀਂ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਰਾਂ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆ ਬਾਰੇ? ਨਹੀਂ ਤੂੰ ਗੱਲ ਨਹੀਂ ਕੀਤੀ। ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ ਤੇ ਤੇਰੇ ਨਾਲ ਉਹ ਫੁੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ ਤੂੰ ਉਹਦੀ ਇੰਟਰਵਿਊ ਲੈਣ ਡਿਆ। ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ? ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ
ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ, ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ, ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿਹੜੇ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜ਼੍ਹਬੀ, ਦੱਸੋ ਮੇਰਾ ਤੇਰੀ ਵੀਡੀਓ ਆ, ਤੇਰੀ ਵੀਡੀਓ ਆ, ਤੇਰੇ ਪੇਜ ਤੋਂ ਪਈ ਹੋਈ ਆ, ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ। ਤੁਸੀਂ ਮੁੱਖ ਮੰਤਰੀ ਦੀ ਰੀਸ ਕਰਨ ਦੇ। ਸੁਣੋ ਉਸਤਾਦ, ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀ ਸਿੱਖ ਵੀ ਮੇਰੇ ਭਰਾ ਨੇ ਤੇ ਮਜ਼੍ਹਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜ਼੍ਹਬੀ ਸਿੱਖ ਗਲਤ ਬੰਦੇ ਨੇ? ਨਹੀਂ, ਤੂੰ ਮਜ਼੍ਹਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿੰਨੇ ਵੀ ਐਸੀ ਆ ਨਾ, ਸਾਨੂੰ ਮਜ਼੍ਹਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ, ਮਜ਼੍ਹਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਸੀਐਮ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਣ ਦੇ ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ, ਤੁਸੀਂ ਤਵਾ ਲਾਉਣ ਦੇ ਮੇਰੇ ਭਰਾ ਨਹੀਂ, ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ, ਮੇਰੇ ਮਜ਼੍ਹਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਤੁਸੀਂ ਮੇਰੇ ਭਰਾ ਨਹੀਂ? ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ, ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ। ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ ਰਮਦਾਸ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਸਿੱਖ ਬਾਰੇ ਜਾਂ ਮਜ਼੍ਹਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ ਸੀਐਮ ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡਿਆ ਨਾ, ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ, ਇਹ ਮਜ਼ਾਕ ਨਹੀਂ ਆ ਰਵਿਦਾਸੀਆਂ ਦਾ, ਤਾਂ ਹੋਰ ਕੀ ਆ? ਵੀ ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ? ਤੂੰ ਗਲਤ ਗੱਲ ਆ। ਨਹੀਂ, ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ। ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ। ਠੀਕ ਹੈ ਜੀ, ਮੇਰੇ ਨਾਲ ਖੁਦ ਰਮਦਾਸ। ਚਲੋ ਕੋਈ ਗੱਲ ਨਹੀਂ ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1। ਠੀਕ ਹੈ, ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ, ਪਰ ਤੂੰ ਉਹਨਾਂ ਦੇ ਨਾਲ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ। ਉਹ ਤੂੰ ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮੌਜੂਬੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ, ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਰਹੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਏਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਹੈ। ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਹਾਂ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਛ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਤੈਨੂੰ ਘੜੀਸਾਂਗੇ, ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆਣ। ਕੋਈ ਚੱਕਰ ਹੀ ਨਹੀਂ, ਕੋਈ ਗੱਲ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ। ਠੀਕ ਹੈ ਨਾ, ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲੇ। ਹਾਂਜੀ ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਬੋਲੋ ਬਾਈ। ਬੋਲੋ ਤਾਂ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ, ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ। ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ।
ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਕਿਵੇਂ ਘਰ ਠੀਕ ਆ ਪਰਿਵਾਰ? ਨਹੀਂ ਪਰਿਵਾਰ ਤੇ ਸਭ ਠੀਕ ਠਾਕ ਆ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਆ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ ਐਸਸੀ ਆ ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ? ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ। ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਆ ਦਾ। ਨਹੀਂ ਬਾਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। ਸੀਐਮ ਮੁੱਖ ਮੰਤਰੀ ਰਵਿਦਾਸੀਆ ਆ ਤੇ ਤੁਸੀਂ ਕਹਿਣ ਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਹੈ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ। ਬਣ ਕੇ ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਹਾਂਜੀ ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ। ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਂ ਲੱਤਾ ਕਿਸੇ ਮੁੱਖ ਮੰਤਰੀ ਨਾਲ? ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਦਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ? ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਮੈਂ ਸੁਣਦਾ ਪਿਆ। ਹਾਂਜੀ ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ। ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੱਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ। ਹੁਣ ਤੇਰੇ ਮਗਰ ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿੱਚਰਾਂ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ। ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਂਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆ ਬਾਰੇ? ਨਹੀਂ ਤੂੰ ਗੱਲ ਨਹੀਂ ਕੀਤੀ। ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੁੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ ਤੂੰ ਉਹਦੀ ਇੰਟਰਵਿਊ ਲੈਣ ਡਿਆ। ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ? ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ। ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ। ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜ਼੍ਹਬੀ ਦੱਸੋ ਮੇਰਾ? ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ।
ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ ਨਹੀਂ ਭਾਜੀ, ਮੈਂ ਕਿੱਥੋਂ ਕਹਤਾ? ਤੁਸੀਂ ਮੁੱਖ ਮੰਤਰੀ ਦੀ ਰੀਸ ਮੇਰੀ ਕਰਨ ਗੱਲ ਦੇ। ਸੁਣੋ ਉਸਤਾਦ, ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀਏ ਸਿੱਖ ਵੀ ਮੇਰੇ ਭਰਾ ਨੇ ਤੇ ਮਜ਼੍ਹਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜ਼੍ਹਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜ਼੍ਹਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿੰਨੇ ਕਦੋਂ ਵੀ ਕਿਹਾ? ਐਸੀ ਆ ਨਾ, ਸਾਨੂੰ ਮਜ਼੍ਹਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਭਾਜੀ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ। ਭਾਜੀ ਮਜ਼੍ਹਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਸੀਐਮ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਂਦੇ ਹੋ ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ, ਤੁਸੀਂ ਤਵਾ ਲਾਉਂਦੇ ਮੇਰੇ ਭਰਾ ਨੇ। ਤੇਰੇ ਭਰਾ ਮੇਰੇ ਭਰਾ ਨੇ। ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਉਲਟਾ ਨਾ ਪਾਓ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ। ਮੇਰੇ ਮਜ਼੍ਹਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਤੁਸੀਂ ਮੇਰੇ ਭਰਾ ਨੇ? ਨਹੀਂ, ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ। ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ। ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ। ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ। ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ ਰਮਦਾਸੀਏ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸੀਏ ਸਿੱਖ ਬਾਰੇ ਜਾਂ ਮਜ਼੍ਹਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ ਸੀਐਮ ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡੇ ਨਾ। ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ, ਇਹ ਮਜ਼ਾਕ ਨਹੀਂ ਹੈ ਰਵਿਦਾਸੀਆਂ ਦਾ। ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਗਲਤ ਗੱਲ ਆ। ਨਹੀਂ, ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ। ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ। ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ। ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ। ਠੀਕ ਹੈ ਜੀ? ਮੇਰੇ ਨਾਲ ਖੁਦ ਰਮਦਾਸੀਆ ਸਿੱਖ। ਚਲੋ ਕੋਈ ਗੱਲ ਨਹੀਂ ਯਾਰ ਦੋਸਤ ਛੱਡ। ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1। ਠੀਕ ਹੈ? ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋਣ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ। ਪਰ ਤੂੰ ਉਹਨਾਂ ਦੇ ਨਾਲ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ। ਉਹ ਤੈਨੂੰ ਤੂੰ ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮਜ਼੍ਹਬੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ। ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਰਹੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਏਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ। ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਹੈ। ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਹਾਂ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਛ ਕਰ ਲਾ। ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਤੈਨੂੰ ਘੜੀਸਾਂਗੇ। ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆਣ। ਕੋਈ ਚੱਕਰ ਹੀ ਨਹੀਂ। ਕੋਈ ਗੱਲ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ। ਠੀਕ ਹੈ ਨਾ? ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲੇ? ਹਾਂਜੀ ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਬੋਲੋ ਬਾਈ। ਬੋਲੋ ਤਾਂ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ। ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ। ਸਤਿ ਸ਼੍ਰੀ ਅਕਾਲ ਜੀ ਬਾਈ। ਹੋਰ ਕਿਵੇਂ ਘਰ ਠੀਕ ਆ ਪਰਿਵਾਰ? ਨਹੀਂ ਪਰਿਵਾਰ ਤੇ ਸਭ ਠੀਕ ਠਾਕ ਹੈ। ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਹੈ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ SC ਆ ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ?
ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ ਨਾ, ਨਹੀਂ ਮੈਨੂੰ ਸਮਝ ਹੌਲੀ ਨਹੀਂ ਬੋਲੋ। ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ, ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਆ ਦਾ। ਨਹੀਂ ਬਾਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ। ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। CM ਮੁੱਖ ਮੰਤਰੀ ਰਵਿਦਾਸੀਆ ਆ ਤੇ ਤੁਸੀਂ ਕਹਿੰਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ। ਬਣ ਕੇ ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਕਿਤੇ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਹਾਂਜੀ ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ। ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਂ ਲੱਤਾ ਕਿਸੇ ਮੁੱਖ ਮੰਤਰੀ ਨਾਲ। ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਲਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ? ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਮੈਂ ਸੁਣਦਾ ਪਿਆ। ਹਾਂਜੀ ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ। ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੱਤਾ ਕਿਸੇ। ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ ਮੱਟ ਸ਼ੇਰੋ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ। ਹੁਣ ਤੇਰੇ ਮਗਰ ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਤੁਸੀਂ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਰਾ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ। ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋ ਵਾਲੇ ਤੇਰੇ ਵਾਸਤੇ ਲਾਈਵ ਹੋਊਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆ ਬਾਰੇ? ਨਹੀਂ ਤੂੰ ਗੱਲ ਨਹੀਂ ਕੀਤੀ। ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੁੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ ਤੂੰ ਉਹਦੀ ਇੰਟਰਵਿਊ ਲੈਣ ਡਿਆ। ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ? ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ। ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ। ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜ਼੍ਹਬੀ ਦੱਸੋ ਮੇਰਾ। ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ। ਤੁਸੀਂ ਮੁੱਖ ਮੰਤਰੀ ਦੀ ਰੀਸ ਕਰ ਰਹੇ ਹੋ। ਸੁਣੋ ਉਸਤਾਦ ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀਏ ਸਿੱਖ ਵੀ ਮੇਰੇ ਭਰਾ ਨੇ ਤੇ ਮਜ਼੍ਹਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ
ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿੰਨੇ ਕਦੋਂ ਵੀ ਕਿਹਾ? ਐਸੀ ਆ ਨਾ, ਸਾਨੂੰ ਮਜਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਭਾਜੀ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ। ਭਾਜੀ ਮਜਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਸੀਐਮ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਣ ਦੇ ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ, ਤੁਸੀਂ ਤਵਾ ਲਾਉਣ ਦੇ ਰਵਿਦਾਸੀਆਂ ਨੂੰ। ਮੇਰੇ ਭਰਾ ਨੇ। ਤੇਰੇ ਭਰਾ ਮੇਰੇ ਭਰਾ ਨੇ। ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਉਲਟਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ। ਮੇਰੇ ਮਜਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਤੁਸੀਂ ਮੇਰੇ ਭਰਾ ਨੇ? ਨਹੀਂ, ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ। ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ। ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ। ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ। ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ ਰਮਦਾਸ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਸਿੱਖ ਬਾਰੇ ਜਾਂ ਮਜਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ ਸੀਐਮ ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡਿਆ ਨਾ। ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ, ਇਹ ਮਜ਼ਾਕ ਨਹੀਂ ਆ ਰਵਿਦਾਸੀਆਂ ਦਾ। ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਗਲਤ ਗੱਲ ਆ। ਨਹੀਂ, ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ। ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ। ਤੈਨੂੰ ਕੋਰਟ 'ਚ ਵੀ ਘੜੀਸਾਂਗੇ। ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ। ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ। ਠੀਕ ਹੈ ਜੀ। ਮੇਰੇ ਨਾਲ ਖੁਦ ਰਮਦਾਸ ਸਿੱਖ। ਚਲੋ ਕੋਈ ਗੱਲ ਨਹੀਂ ਯਾਰ ਦੋਸਤ ਛੱਡ। ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1। ਠੀਕ ਹੈ। ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋਣ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ। ਪਰ ਤੂੰ ਉਹਨਾਂ ਦੇ ਨਾਲ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ। ਉਹ ਤੈਨੂੰ ਤੂੰ ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮੌਜਬੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਰਹੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਏਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਹੈ। ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਹਾਂ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਝ ਕਰ ਲਾ। ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਤੈਨੂੰ ਘੜੀਸਾਂਗੇ। ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆਣ। ਕੋਈ ਚੱਕਰ ਹੀ ਨਹੀਂ। ਕੋਈ ਗੱਲ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ। ਠੀਕ ਹੈ ਨਾ? ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲੇ ਆ? ਹਾਂਜੀ ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਬੋਲੋ ਬਾਈ। ਬੋਲੋ ਤਾਂ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ। ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ। ਸਤਿ ਸ਼੍ਰੀ ਅਕਾਲ ਜੀ ਬਾਈ। ਹੋਰ ਕਿਵੇਂ ਘਰ ਠੀਕ ਆ ਪਰਿਵਾਰ? ਨਹੀਂ ਪਰਿਵਾਰ ਤੇ ਸਭ ਠੀਕ ਠਾਕ ਆ। ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਆ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ SC ਆ ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ? ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ। ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ। ਇਹ ਪੂਰੇ ਰਵਿਦਾਸੀਏ ਸਮਾਜ ਦਾ ਤੂੰ ਮਜ਼ਾਕ ਉਡਾਇਆ। ਤੂੰ ਰਵਿਦਾਸੀਏ ਦਾ
ਨਹੀਂ ਬਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ। ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ, ਸੀਐਮ ਮੁੱਖ ਮੰਤਰੀ ਰਵਿਦਾਸੀਆ ਆ, ਤਾਂ ਤੁਸੀਂ ਕਹਿੰਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ, ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ। ਬਣ ਕੇ ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਕਿਤੇ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਹਾਂਜੀ। ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਈ ਕੋਈ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ, ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਂ ਲੱਤਾ ਕਿਸੇ ਮੁੱਖ ਮੰਤਰੀ ਨਾਲ? ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਲਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ? ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਹੈਲੋ ਮੈਂ ਸੁਣਦਾ ਪਿਆ। ਹਾਂਜੀ ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ, ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੱਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ। ਮੱਟ ਸ਼ੇਰੋਂ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ ਹੁਣ ਤੇਰੇ ਮਗਰ। ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਤੁਸੀਂ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਰਮਦਾਸੀ? ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਣਾ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ, ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਂਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆਂ ਬਾਰੇ? ਨਹੀਂ ਤੂੰ ਗੱਲ ਨਹੀਂ ਕੀਤੀ। ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ, ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੁੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ, ਤੂੰ ਉਹਦੀ ਇੰਟਰਵਿਊ ਲੈਣ ਡਿਆ, ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ? ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ। ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ, ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜ਼੍ਹਬੀ? ਦੱਸੋ ਮੇਰਾ। ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ, ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ। ਤੁਸੀਂ ਮੁੱਖ ਮੰਤਰੀ ਦੀ ਰੀਸ ਕਰਦੇ। ਸੁਣੋ ਉਸਤਾਦ, ਤੁਸੀਂ ਭੜਕਾਓ ਨਾ ਇਹਨੂੰ, ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀਏ ਸਿੱਖ ਵੀ ਮੇਰੇ ਭਰਾ ਨੇ ਤੇ ਮਜ਼੍ਹਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜ਼੍ਹਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜ਼੍ਹਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿੰਨੇ ਵੀ ਅਸੀਂ ਆ ਨਾ, ਸਾਨੂੰ ਮਜ਼੍ਹਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ, ਮਜ਼੍ਹਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ
ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਣ ਦੇ ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ, ਤੁਸੀਂ ਤਵਾ ਲਾਉਣ ਦੇ ਰਵਿਦਾਸੀਆਂ ਨੂੰ। ਮੇਰੇ ਭਰਾ ਨੇ, ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ, ਮੇਰੇ ਮਜਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਤੁਸੀਂ ਮੇਰੇ ਭਰਾ ਨੇ? ਨਹੀਂ, ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ, ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ। ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ ਰਮਦਾਸ ਇਸ਼ਕ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਇਸ਼ਕ ਬਾਰੇ ਜਾਂ ਮਜਬੀ ਇਸ਼ਕ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ CM ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡਿਆ ਨਾ, ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ, ਇਹ ਮਜ਼ਾਕ ਨਹੀਂ ਆ ਰਵਿਦਾਸੀਆਂ ਦਾ, ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਗਲਤ ਗੱਲ ਆ। ਨਹੀਂ, ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ। ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਕੀ ਫੈਸਲਾ ਕਰੋ। ਠੀਕ ਹੈ ਜੀ, ਮੇਰੇ ਨਾਲ ਖੁਦ ਰਮਦਾਸ। ਚਲੋ ਕੋਈ ਗੱਲ ਨਹੀਂ, ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1। ਠੀਕ ਹੈ, ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ, ਪਰ ਤੂੰ ਉਹਨਾਂ ਦੇ ਨਾਲ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ। ਉਹ ਤੈਨੂੰ ਤੂੰ ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮੌਜਵੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ, ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਦੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਏਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਹੈ। ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਹਾਂ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਛ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਤੈਨੂੰ ਘੜੀਸਾਂਗੇ, ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆਣ। ਕੋਈ ਚੱਕਰ ਹੀ ਨਹੀਂ, ਕੋਈ ਗੱਲ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ। ਠੀਕ ਹੈ ਨਾ, ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲੇ? ਹਾਂਜੀ। ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਬੋਲੋ ਬਾਈ। ਬੋਲੋ ਤਾਂ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ, ਤੇ ਤੂੰ ਆਪ CM ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ। ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ CM। ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਕਿਵੇਂ ਘਰ ਠੀਕ ਹੈ ਪਰਿਵਾਰ? ਨਹੀਂ, ਪਰਿਵਾਰ ਤੇ ਸਭ ਠੀਕ ਠਾਕ ਆ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਆ ਵੀ CM ਮੁੱਖ ਮੰਤਰੀ ਜਿਹੜਾ ਉਹ SC ਆ, ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ? ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ। ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ, ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਏ ਦਾ। ਨਹੀਂ ਬਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ। ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। CM ਮੁੱਖ ਮੰਤਰੀ ਰਵਿਦਾਸੀਆ ਆ, ਤਾਂ ਤੁਸੀਂ ਕਹਿੰਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ ਬਣ ਕੇ। ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਚਮਾਰ ਜਾਂ ਮਜਬੀ। ਹੈਲੋ। ਹਾਂਜੀ
ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਿਲਕੁਲ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ, ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਂ ਲੱਤਾ ਕਿਸੇ ਮੁੱਖ ਮੰਤਰੀ ਨਾਲ? ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਲਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ, ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਮੈਂ ਸੁਣਦਾ ਪਿਆ। ਹਾਂਜੀ ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ, ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੱਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਭਾਈ ਮੱਟ ਸ਼ੇਰੋਂ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ ਹੁਣ ਤੇਰੇ ਮਗਰ। ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਦੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ, ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਤੁਸੀਂ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਰਾਂ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ, ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਂਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆਂ ਬਾਰੇ? ਨਹੀਂ ਤੂੰ ਗੱਲ ਨਹੀਂ ਕੀਤੀ, ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ, ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੁੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ ਤੂੰ ਉਹਦੀ ਇੰਟਰਵਿਊ ਲੈਣ ਡਿਆ, ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ? ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ, ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ, ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜ਼੍ਹਬੀ ਦੱਸੋ ਮੇਰਾ? ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ, ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ। ਤੁਸੀਂ ਮੁੱਖ ਮੰਤਰੀ ਦੀ ਰੀਸ ਕਰਦੇ ਆ। ਉਸਤਾਦ ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀਏ ਸਿੱਖ ਵੀ ਮੇਰੇ ਭਰਾ ਨੇ ਤੇ ਮਜ਼੍ਹਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜ਼੍ਹਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜ਼੍ਹਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿੰਨੇ ਵੀ ਅਸੀਂ ਆ ਨਾ, ਸਾਨੂੰ ਮਜ਼੍ਹਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ, ਮਜ਼੍ਹਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਣ ਦੇ ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ ਤੁਸੀਂ ਤਵਾ ਲਾਉਣ ਦੇ ਮੇਰੇ ਭਰਾ ਨੇ। ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ, ਮੇਰੇ ਮਜ਼੍ਹਬੀ ਭਰਾ ਮੇਰੇ ਭਰਾ ਨੇ।
ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਕਿਉਂ ਮੇਰੇ ਭਰਾ ਨੇ? ਨਹੀਂ ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ, ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ, ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ, ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ ਤੈਨੂੰ। ਭਰਾ ਮੇਰੇ ਰਮਦਾਸ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਸਿੱਖ ਬਾਰੇ ਜਾਂ ਮਜਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਆ, ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ CM ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡੇ ਨਾ, ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ। ਨਹੀਂ, ਇਹ ਮਜ਼ਾਕ ਨਹੀਂ ਆ ਰਵਿਦਾਸੀਆਂ ਦਾ, ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਗਲਤ ਗੱਲ ਆ। ਨਹੀਂ, ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ, ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ, ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ। ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ, ਠੀਕ ਹੈ ਜੀ? ਮੇਰੇ ਨਾਲ ਖੁਦ ਰਮਦਾਸ। ਚਲੋ ਕੋਈ ਗੱਲ ਨਹੀਂ, ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1, ਠੀਕ ਹੈ? ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ, ਪਰ ਤੂੰ ਉਹਨਾਂ ਦੇ ਨਾਂ ਦੇ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ, ਉਹ ਤੈਨੂੰ ਤੂੰ ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮੌਜੂਬੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ, ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਰਹੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਏਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਹੈ। ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਆ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਛ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ, ਅਸੀਂ ਤੈਨੂੰ ਘੜੀਸਾਂਗੇ। ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆ ਕੇ। ਕੋਈ ਚੱਕਰ ਹੀ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ, ਠੀਕ ਹੈ ਨਾ? ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ। ਹਾਂਜੀ ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਬੋਲੋ ਬਾਈ। ਬੋਲੋ ਤਾਂ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ, ਤੇ ਤੂੰ ਆਪ CM ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ, ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ CM। ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਕਿਵੇਂ ਘਰ ਠੀਕ ਆ ਪਰਿਵਾਰ? ਨਹੀਂ ਪਰਿਵਾਰ ਤੇ ਸਭ ਠੀਕ ਠਾਕ ਆ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਆ ਵੀ CM ਮੁੱਖ ਮੰਤਰੀ ਜਿਹੜਾ ਉਹ SC ਆ, ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ? ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ, ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ, ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਏ ਦਾ। ਨਹੀਂ ਬਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। CM ਮੁੱਖ ਮੰਤਰੀ ਰਵਿਦਾਸੀਆ ਆ, ਤੇ ਤੁਸੀਂ ਕਹਿਣ ਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ ਬਣ ਕੇ। ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ। ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਂ ਲੱਤਾ ਕਿਸੇ ਮੁੱਖ ਮੰਤਰੀ ਨਾਲ?
ਤੇਰੀ ਕਸਮ ਸ਼ਰਾਬ ਪੀਤੀ ਹੋਈ ਹੈ ਨਾ? ਤੂੰ ਨਾਮ ਨਹੀਂ ਨਹੀਂ। ਲਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ? ਤੁਸੀਂ ਮਮਿਕਰੀ ਕਿਹਦੀ ਨਹੀਂ ਬਾਈ ਕਰਦੇ ਜੀ। ਪਏ ਸੀਗੇ? ਹੈਲੋ ਹੈਲੋ, ਮੈਂ ਸੁਣਦਾ ਪਿਆ। ਹਾਂਜੀ, ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ, ਮੈਂ ਤੇ ਹੌਲੀ ਬੋਲੂੰਗਾ। ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੈਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ? ਔਰ ਹੈਲੋ, ਹਾਂਜੀ ਬਾਈ। ਮੱਟ ਸ਼ੇਰੋਂ ਵਾਲਿਆ, ਅਸੀਂ ਤੇਰਾ ਖਹਿੜਾ ਨਹੀਂ ਛੱਡਣਾ ਹੁਣ ਤੇਰੇ ਮਗਰ। ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਤੁਸੀਂ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਰਮਦਾਸ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਰਾਂ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ। ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਂਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂੰਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆਂ ਬਾਰੇ? ਨਹੀਂ, ਤੂੰ ਗੱਲ ਨਹੀਂ ਕੀਤੀ। ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ, ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੁੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ, ਤੂੰ ਉਹਦੀ ਇੰਟਰਵਿਊ ਲੈਣ ਡਿਆ, ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ, ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ? ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ। ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ, ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ। ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜ਼੍ਹਬੀ? ਦੱਸੋ ਮੇਰਾ। ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ, ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ। ਤੁਸੀਂ ਮੁੱਖ ਮੰਤਰੀ ਦੀ ਰੀਸ ਕਰਦੇ। ਸੁਣੋ ਉਸਤਾਦ, ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀਏ ਸਿੱਖ ਵੀ ਮੇਰੇ ਭਰਾ ਨੇ ਤੇ ਮਜ਼੍ਹਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜ਼੍ਹਬੀ ਸਿੱਖ ਗਲਤ ਬੰਦੇ ਨੇ? ਨਹੀਂ, ਤੂੰ ਮਜ਼੍ਹਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿਹੜੇ ਵੀ ਅਸੀਂ ਆ ਨਾ, ਸਾਨੂੰ ਮਜ਼੍ਹਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ। ਮਜ਼੍ਹਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਣ ਦੇ ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ, ਤੁਸੀਂ ਤਵਾ ਲਾਉਣ ਦੇ ਮੇਰੇ ਭਰਾ ਨੇ। ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ। ਮੇਰੇ ਮਜ਼੍ਹਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਮੇਰੇ ਭਰਾ ਨੇ? ਨਹੀਂ, ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ। ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ।
ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC/ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ, ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ ਤੈਨੂੰ। ਭਰਾ ਮੇਰੇ ਰਮਦਾਸ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਸਿੱਖ ਬਾਰੇ ਜਾਂ ਮਜਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਆ, ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ CM ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡੇ ਨਾ, ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ, ਇਹ ਮਜ਼ਾਕ ਨਹੀਂ, ਰਵਿਦਾਸੀਆਂ ਦਾ ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਗਲਤ ਗੱਲ ਆ। ਨਹੀਂ, ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ। ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ, ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ। ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ। ਠੀਕ ਹੈ ਜੀ, ਮੇਰੇ ਨਾਲ ਖੁਦ ਰਮਦਾਸ। ਚਲੋ ਕੋਈ ਗੱਲ ਨਹੀਂ, ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1। ਠੀਕ ਹੈ, ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ, ਪਰ ਤੂੰ ਉਹਨਾਂ ਦੇ ਨਾਂ ਦੇ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ। ਉਹ ਤੈਨੂੰ ਤੂੰ ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮੌਜੂਬੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ, ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਰਹੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਏਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਹੈ। ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਆ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਝ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ, ਅਸੀਂ ਤੈਨੂੰ ਘੜੀਸਾਂਗੇ। ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆ ਕੇ। ਕੋਈ ਚੱਕਰ ਹੀ ਨਹੀਂ, ਕੋਈ ਗੱਲ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ। ਠੀਕ ਹੈ ਨਾ, ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ। ਹਾਂਜੀ ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਬੋਲੋ ਬਾਈ। ਬੋਲੋ ਤਾਂ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ, ਤੇ ਤੂੰ ਆਪ CM ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ। ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ CM। ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਕਿਵੇਂ ਘਰ ਠੀਕ ਹੈ ਪਰਿਵਾਰ? ਨਹੀਂ ਪਰਿਵਾਰ ਤੇ ਸਭ ਠੀਕ ਠਾਕ ਆ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਹੈ ਵੀ CM ਮੁੱਖ ਮੰਤਰੀ ਜਿਹੜਾ ਉਹ SC ਆ, ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ? ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ। ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ, ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਏ ਦਾ। ਨਹੀਂ ਬਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। CM ਮੁੱਖ ਮੰਤਰੀ ਰਵਿਦਾਸੀਆ ਆ, ਤੇ ਤੁਸੀਂ ਕਹਿਣ ਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ ਬਣ ਕੇ। ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ। ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਂ ਲੱਤਾ ਕਿਸੇ ਮੁੱਖ ਮੰਤਰੀ ਨਾਲ? ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਲਿੱਤਾ ਹੋਇਆ। ਤੁਸੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ? ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਮੈਂ ਸੁਣਦਾ ਪਿਆ। ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ।
ਨਹੀਂ ਮੈਂ ਤੇ ਹੌਲੀ ਬੋਲੂੰਗਾ। ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੈਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ। ਮੱਟ ਸ਼ੇਰੋਂ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ ਹੁਣ ਤੇਰੇ ਮਗਰ। ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਤੁਸੀਂ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਰਮਦਾਸ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਰਾਂ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ। ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਂਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂੰਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆਂ ਬਾਰੇ? ਨਹੀਂ ਤੂੰ ਗੱਲ ਨਹੀਂ ਕੀਤੀ। ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੁੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ ਤੂੰ ਉਹਦੀ ਇੰਟਰਵਿਊ ਲੈਣ ਡਿਆ। ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ? ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ। ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ। ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜ਼੍ਹਬੀ ਦੱਸੋ ਮੇਰਾ? ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ। ਤੁਸੀਂ ਮੁੱਖ ਮੰਤਰੀ ਦੀ ਰੀਸ ਕਰਦੇ ਆ। ਸੁਣੋ ਉਸਤਾਦ, ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀਏ ਸਿੱਖ ਵੀ ਮੇਰੇ ਭਰਾ ਨੇ ਤੇ ਮਜ਼੍ਹਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜ਼੍ਹਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜ਼੍ਹਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿਹੜੇ ਵੀ ਐਸੀ ਆ ਨਾ, ਸਾਨੂੰ ਮਜ਼੍ਹਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ। ਮਜ਼੍ਹਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਂਦੇ ਹੋ। ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ ਤੁਸੀਂ ਤਵਾ ਲਾਉਂਦੇ ਹੋ। ਮੇਰੇ ਭਰਾ ਨੇ। ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ। ਮੇਰੇ ਮਜ਼੍ਹਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਮੇਰੇ ਭਰਾ ਨੇ? ਨਹੀਂ ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ। ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ। ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ। ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ। ਅਸੀਂ ਕੋਰਟ 'ਚ ਘੜੀਸਾਂਗੇ ਤੈਨੂੰ। ਭਰਾ ਮੇਰੇ ਰਮਦਾਸੀਏ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸੀਏ ਸਿੱਖ ਬਾਰੇ ਜਾਂ ਮਜ਼੍ਹਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ CM ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡੇ ਨਾ।
ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ, ਇਹ ਮਜ਼ਾਕ ਨਹੀਂ ਹੈ ਰਵਿਦਾਸੀਆਂ ਦਾ, ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਗਲਤ ਗੱਲ ਆ। ਨਹੀਂ, ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ। ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ, ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ। ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ। ਠੀਕ ਹੈ ਜੀ, ਮੇਰੇ ਨਾਲ ਖੁਦ ਰਮਦਾਸੀਆ ਸਿੱਖ। ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1। ਠੀਕ ਹੈ, ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ, ਪਰ ਤੂੰ ਉਹਨਾਂ ਦੇ ਨਾਂ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ। ਉਹ ਤੈਨੂੰ ਤੂੰ ਮੁਸਲਮਾਨ ਹੋ ਸਕਦਾ? ਮੁਸਲਮਾਨ ਹੋ ਸਕਦਾ ਤੂੰ? ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮੌਜਵੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ, ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਰਹੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਇਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਹੈ। ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਆ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਝ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ, ਅਸੀਂ ਤੈਨੂੰ ਘੜੀਸਾਂਗੇ। ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆ ਕੇ। ਕੋਈ ਚੱਕਰ ਹੀ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ। ਠੀਕ ਹੈ ਨਾ, ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲੇ। ਹਾਂਜੀ ਹਾਂਜੀ, ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਹਾਂਜੀ, ਬੋਲੋ ਬਾਈ। ਬੋਲੋ ਤਾਂ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ, ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ। ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ। ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਕਿਵੇਂ ਘਰ ਠੀਕ ਹੈ ਪਰਿਵਾਰ? ਨਹੀਂ, ਪਰਿਵਾਰ ਤੇ ਸਭ ਠੀਕ ਠਾਕ ਆ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਆ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ ਐਸਸੀ ਆ, ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ? ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ। ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਾਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ, ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਏ ਦਾ। ਨਹੀਂ ਬਈ, ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। ਸੀਐਮ ਮੁੱਖ ਮੰਤਰੀ ਰਵਿਦਾਸੀਆ ਆ, ਤਾਂ ਤੁਸੀਂ ਕਹਿਣ ਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ ਬਣ ਕੇ। ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਚਮਿਆਰ ਜਾਂ ਮਜਬੀ। ਹੈਲੋ, ਹਾਂਜੀ ਹਾਂਜੀ, ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ। ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਂ ਲੱਤਾ ਕਿਸੇ ਮੁੱਖ ਮੰਤਰੀ ਨਾਲ? ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਲਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ? ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਮੈਂ ਸੁਣਦਾ ਪਿਆ। ਹਾਂਜੀ, ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ। ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੈਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ, ਹਾਂਜੀ ਬਾਈ। ਮੱਟ ਸ਼ੇਰੋਂ ਵਾਲਿਆ, ਅਸੀਂ ਤੇਰਾ ਖਹਿੜਾ ਨਹੀਂ ਛੱਡਣਾ ਹੁਣ ਤੇਰੇ ਮਗਰ। ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ।
ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਤੁਸੀਂ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਹੈ ਵੀ ਰਮਦਾਸ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਰਾਂ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ, ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ, ਹੁਣ ਮੱਟ ਸ਼ੇਰੋ ਵਾਲੇ ਤੇਰੇ ਵਾਸਤੇ ਲਾਈਵ ਹੋਊਂਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆਂ ਬਾਰੇ? ਨਹੀਂ ਤੂੰ ਗੱਲ ਨਹੀਂ ਕੀਤੀ, ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ, ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ, ਤੂੰ ਉਹਦੀ ਇੰਟਰਵਿਊ ਲੈਣ ਡਿਆ, ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ? ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ, ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ, ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ, ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜ਼੍ਹਬੀ, ਦੱਸੋ ਮੇਰਾ। ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ, ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ। ਤੁਸੀਂ ਮੁੱਖ ਮੰਤਰੀ ਦੀ ਰੀਸ ਕਰਨ ਦੇ। ਸੁਣੋ ਉਸਤਾਦ, ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀਏ ਸਿੱਖ ਵੀ ਮੇਰੇ ਭਰਾ ਨੇ ਤੇ ਮਜ਼੍ਹਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜ਼੍ਹਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜ਼੍ਹਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿਹੜੇ ਵੀ ਐਸੀ ਆ ਨਾ, ਸਾਨੂੰ ਮਜ਼੍ਹਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ, ਮਜ਼੍ਹਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਂਦੇ ਹੋ ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ, ਤੁਸੀਂ ਤਵਾ ਲਾਉਂਦੇ ਹੋ ਰਵਿਦਾਸੀਆਂ ਨੂੰ। ਮੇਰੇ ਭਰਾ ਨੇ, ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ, ਮੇਰੇ ਮਜ਼੍ਹਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਮੇਰੇ ਭਰਾ ਨੇ? ਨਹੀਂ, ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ, ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ। ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਕੋਰਟ 'ਚ ਘੜੀਸਾਂਗੇ ਤੈਨੂੰ। ਭਰਾ ਮੇਰੇ ਰਮਦਾਸੀਏ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸੀਏ ਸਿੱਖ ਬਾਰੇ ਜਾਂ ਮਜ਼੍ਹਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ CM ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡੇ ਨਾ, ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ, ਇਹ ਮਜ਼ਾਕ ਨਹੀਂ ਰਵਿਦਾਸੀਆਂ ਦਾ, ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਗਲਤ ਗੱਲ ਆ। ਨਹੀਂ, ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ। ਅਸੀਂ ਵੀਡੀਓ ਡਾਊਨਲੋਡ ਕਰ ਲਈ ਆ। ਹੁਣ ਤੂੰ
ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਤੁਹਾਡੇ ਘੜੀਸਾਂਗੇ, ਵਰਗੇ ਲੋਕ ਅਸੀਂ ਨਾ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ, ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ। ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ, ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ, ਠੀਕ ਹੈ ਜੀ। ਮੇਰੇ ਨਾਲ ਖੁਦ ਰਮਦਾਸ ਸਿੱਖ, ਚਲੋ ਕੋਈ ਗੱਲ ਨਹੀਂ, ਯਾਰ ਦੋਸਤ, ਕੋਈ ਗੱਲ ਨਹੀਂ, ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1, ਠੀਕ ਹੈ। ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ, ਪਰ ਤੂੰ ਉਹਨਾਂ ਦੇ ਨਾਲ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ, ਉਹ ਤੈਨੂੰ ਤੂੰ ਮੁਸਲਮਾਨ ਹੋ ਸਕਦਾ? ਮੁਸਲਮਾਨ ਹੋ ਸਕਦਾ ਤੂੰ? ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮੌਜੂਬੀ ਤੇ ਰਵਿਦਾਸੀਏ ਸਾਡੇ ਭਰਾ ਆ, ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ, ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਰਹੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ, ਅਸੀਂ ਤੇ ਇਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਹੈ, ਉਹੀ ਤੁਸੀਂ ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਹਾਂ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਝ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ, ਅਸੀਂ ਤੈਨੂੰ ਘੜੀਸਾਂਗੇ, ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆਣ। ਕੋਈ ਚੱਕਰ ਹੀ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ, ਠੀਕ ਹੈ ਨਾ, ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲੇ? ਹਾਂਜੀ ਹਾਂਜੀ, ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਹਾਂਜੀ, ਬੋਲੋ ਬਾਈ। ਬੋਲੋ ਤਾਂ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ, ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ, ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ। ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਕਿਵੇਂ ਘਰ ਠੀਕ ਹੈ ਪਰਿਵਾਰ? ਨਹੀਂ ਪਰਿਵਾਰ ਤੇ ਸਭ ਠੀਕ ਠਾਕ ਆ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਹੈ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ ਐਸਸੀ ਆ, ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ? ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ, ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ, ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਏ ਦਾ। ਨਹੀਂ ਬਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। ਸੀਐਮ ਮੁੱਖ ਮੰਤਰੀ ਰਵਿਦਾਸੀਆ ਆ, ਤਾਂ ਤੁਸੀਂ ਕਹਿਣ ਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ ਬਣ ਕੇ। ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਹਾਂਜੀ, ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ, ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਂ ਲੱਤਾ ਕਿਸੇ ਮੁੱਖ ਮੰਤਰੀ ਨਾਲ? ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਦਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ? ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਮੈਂ ਸੁਣਦਾ ਪਿਆ। ਹਾਂਜੀ ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ। ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੱਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ। ਮੱਟ ਸ਼ੇਰੋਂ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ। ਹੁਣ ਤੇਰੇ ਮਗਰ ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਤੁਸੀਂ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿੱਚਰਾਂ ਕਰੋ,
ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ, ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ, ਹੁਣ ਮੱਟ ਸ਼ੇਰੋ ਵਾਲੇ ਤੇਰੇ ਵਾਸਤੇ ਲਾਈਵ ਹੋਊਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ, ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ, ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆਂ ਬਾਰੇ? ਨਹੀਂ, ਤੂੰ ਗੱਲ ਨਹੀਂ ਕੀਤੀ, ਤੇਰੀ ਹੁਣ ਪੀਤੀ ਹੋਈ ਆ ਸ਼ਰਾਬ, ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ, ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ, ਤੇ ਤੇਰੇ ਨਾਲ ਉਹ ਫੁੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ, ਤੂੰ ਉਹਦੀ ਇੰਟਰਵਿਊ ਲੈਣ ਡਿਆ, ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ, ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ, ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ? ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ, ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ, ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ, ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜ਼੍ਹਬੀ, ਦੱਸੋ ਮੇਰਾ। ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ, ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭਾਂਡ ਰਲਿਆ ਹੋਇਆ ਆ, ਤੁਸੀਂ ਮੁੱਖ ਮੰਤਰੀ ਦੀ ਰੀਸ ਕਰਨ ਦੇ। ਸੁਣੋ ਉਸਤਾਦ, ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀਏ ਸਿੱਖ ਵੀ ਮੇਰੇ ਭਰਾ ਨੇ ਤੇ ਮਜ਼੍ਹਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜ਼੍ਹਬੀ ਸਿੱਖ ਗਲਤ ਬੰਦੇ ਨੇ? ਨਹੀਂ, ਤੂੰ ਮਜ਼੍ਹਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿੰਨੇ ਵੀ ਐਸੀ ਆ ਨਾ, ਸਾਨੂੰ ਮਜ਼੍ਹਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ, ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ। ਮਜ਼੍ਹਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਸੀਐਮ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ, ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਂਦੇ ਹੋ ਰਵਿਦਾਸੀਆਂ ਨੂੰ। ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ, ਤੁਸੀਂ ਤਵਾ ਲਾਉਂਦੇ ਹੋ ਰਵਿਦਾਸੀਆਂ ਨੂੰ। ਮੇਰੇ ਭਰਾ ਨੇ, ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ, ਮੇਰੇ ਮਜ਼੍ਹਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਮੇਰੇ ਭਰਾ ਨੇ? ਨਹੀਂ, ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ, ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ, ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ ਰਮਦਾਸੀਏ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸੀਏ ਸਿੱਖ ਬਾਰੇ ਜਾਂ ਮਜ਼੍ਹਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ ਸੀਐਮ ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡੇ ਨਾ, ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ, ਇਹ ਮਜ਼ਾਕ ਨਹੀਂ ਹੈ ਰਵਿਦਾਸੀਆਂ ਦਾ, ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਗਲਤ ਗੱਲ ਆ। ਨਹੀਂ, ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ, ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ, ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ। ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ। ਠੀਕ ਹੈ ਜੀ, ਮੇਰੇ ਨਾਲ ਖੁਦ ਰਮਦਾਸੀਏ ਸਿੱਖ। ਚਲੋ ਕੋਈ ਗੱਲ ਨਹੀਂ, ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50।
ਤੇ ਗਿਣਨਗੇ 1। ਠੀਕ ਹੈ। ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋਣ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਰਾਮਦਾਸ ਮੁਸਲਮਾਨ ਸਾਡੇ ਜੀ ਭਰਾ ਆ, ਪਰ ਤੇ ਤੂੰ ਉਹਨਾਂ ਦੇ ਮਜਬੀ ਨਾਲ ਸਿੰਘ ਉੱਤੇ ਵੀ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ। ਉਹ ਤੈਨੂੰ ਤੂੰ ਮੁਸਲਮਾਨ ਹੋ ਸਕਦਾ? ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮੌਜਵੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ। ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਰਹੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਇਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਹੈ। ਉਹੀ ਤੁਸੀਂ ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਹਾਂ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਝ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ ਅਸੀਂ, ਤੈਨੂੰ ਘੜੀਸਾਂਗੇ। ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆ ਕੇ। ਕੋਈ ਚੱਕਰ ਹੀ ਨਹੀਂ। ਕੋਈ ਗੱਲ ਨਹੀਂ, ਕੋਈ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ। ਠੀਕ ਹੈ ਨਾ, ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ। ਹਾਂਜੀ ਹਾਂਜੀ ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਹਾਂਜੀ ਬੋਲੋ ਬਾਈ। ਬੋਲੋ ਤਾਂ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ, ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ। ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ। ਸਤਿ ਸ਼੍ਰੀ ਅਕਾਲ ਜੀ ਬਾਈ। ਹੋਰ ਕਿਵੇਂ ਘਰ ਠੀਕ ਹੈ ਪਰਿਵਾਰ? ਨਹੀਂ ਪਰਿਵਾਰ ਤੇ ਸਭ ਠੀਕ ਠਾਕ ਹੈ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਹੈ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ ਐਸਸੀ ਆ, ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ। ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ। ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ, ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਏ ਦਾ। ਨਹੀਂ ਬਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। ਸੀਐਮ ਮੁੱਖ ਮੰਤਰੀ ਰਵਿਦਾਸੀਆ ਆ, ਤੇ ਤੁਸੀਂ ਕਹਿਣ ਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ। ਬਣ ਕੇ ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਹਾਂਜੀ ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ। ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਂ ਲੱਤਾ ਕਿਸੇ ਮੁੱਖ ਮੰਤਰੀ ਨਾਲ? ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਲਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ? ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਮੈਂ ਸੁਣਦਾ ਪਿਆ। ਹਾਂਜੀ ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ। ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੱਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ। ਮੱਟ ਸ਼ੇਰੋਂ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ। ਹੁਣ ਤੇਰੇ ਮਗਰ ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਣਾ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ, ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਂਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ।
ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆਂ ਬਾਰੇ? ਨਹੀਂ ਤੂੰ ਗੱਲ ਨਹੀਂ ਕੀਤੀ, ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ, ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ ਤੂੰ ਉਹਦੀ ਇੰਟਰਵਿਊ ਲੈਣ ਡਿਆ, ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ? ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ, ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ, ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ, ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜ਼੍ਹਬੀ, ਦੱਸੋ ਮੇਰਾ। ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ, ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ। ਤੁਸੀਂ ਮੁੱਖ ਮੰਤਰੀ ਦੀ ਰੀਸ ਕਰਨ ਦੇ। ਸੁਣੋ ਉਸਤਾਦ, ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀ ਸਿੱਖ ਵੀ ਮੇਰੇ ਭਰਾ ਨੇ ਤੇ ਮਜ਼੍ਹਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜ਼੍ਹਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜ਼੍ਹਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿੰਨੇ ਵੀ ਅਸੀਂ ਆ ਨਾ, ਸਾਨੂੰ ਮਜ਼੍ਹਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ, ਮਜ਼੍ਹਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਸੀਐਮ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਣ ਦੇ ਰਵਿਦਾਸੀਆਂ ਨੂੰ। ਕੰਮ ਕਰ ਸਕਦਾ ਹੈ ਨਹੀਂ, ਤੁਸੀਂ ਤਵਾ ਲਾਉਣ ਦੇ ਰਵਿਦਾਸੀਆਂ ਨੂੰ। ਮੇਰੇ ਭਰਾ ਨਹੀਂ, ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ, ਮੇਰੇ ਮਜ਼੍ਹਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਤੁਸੀਂ ਮੇਰੇ ਭਰਾ ਨਹੀਂ? ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ, ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ। ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ ਰਮਦਾਸ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਸਿੱਖ ਬਾਰੇ ਜਾਂ ਮਜ਼੍ਹਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ ਸੀਐਮ ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡਿਆ ਨਾ, ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ, ਇਹ ਮਜ਼ਾਕ ਨਹੀਂ ਰਵਿਦਾਸੀਆਂ ਦਾ, ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਗਲਤ ਗੱਲ ਆ। ਨਹੀਂ, ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ। ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ। ਠੀਕ ਹੈ ਜੀ, ਮੇਰੇ ਨਾਲ ਖੁਦ ਰਮਦਾਸ। ਚਲੋ ਕੋਈ ਗੱਲ ਨਹੀਂ, ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1। ਠੀਕ ਹੈ, ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ, ਪਰ ਤੂੰ ਉਹਨਾਂ ਦੇ ਨਾਲ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ। ਉਹ ਤੂੰ ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮਜ਼੍ਹਬੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ।
ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿੰਦੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਇਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਆ। ਉਹੀ ਤੁਸੀਂ ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਆ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਝ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ ਅਸੀਂ, ਤੈਨੂੰ ਘੜੀਸਾਂਗੇ। ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆ ਕੇ। ਕੋਈ ਚੱਕਰ ਹੀ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ, ਠੀਕ ਹੈ ਨਾ? ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ। ਹਾਂਜੀ ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਬੋਲੋ ਬਾਈ। ਬੋਲੋ ਤਾਂ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ, ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ, ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ। ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਕਿਵੇਂ ਘਰ ਠੀਕ ਆ ਪਰਿਵਾਰ? ਨਹੀਂ ਪਰਿਵਾਰ ਤੇ ਸਭ ਠੀਕ ਠਾਕ ਆ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਆ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ ਐਸਸੀ ਆ, ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ? ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ। ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ, ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਆ ਦਾ। ਨਹੀਂ ਬਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। ਸੀਐਮ ਮੁੱਖ ਮੰਤਰੀ ਰਵਿਦਾਸੀਆ ਆ, ਤਾਂ ਤੁਸੀਂ ਕਹਿੰਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਪਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ ਬਣ ਕੇ। ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਕਿਤੇ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ। ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਂ ਲੱਤਾ ਕਿਸੇ ਮੁੱਖ ਮੰਤਰੀ ਨਾਲ? ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਲਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ? ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਮੈਂ ਸੁਣਦਾ ਪਿਆ। ਹਾਂਜੀ ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ। ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੱਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ। ਮੱਟ ਸ਼ੇਰੋਂ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ। ਹੁਣ ਤੇਰੇ ਮਗਰ ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਤੁਸੀਂ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਰਾਂ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ, ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆ ਬਾਰੇ?
ਨਹੀਂ ਤੂੰ ਗੱਲ ਨਹੀਂ ਕੀਤੀ, ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ, ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੁੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ, ਤੂੰ ਉਹਦੀ ਇੰਟਰਵਿਊ ਲੈਣ ਡਿਆ, ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ। ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ, ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਬਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ, ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ, ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜ਼੍ਹਬੀ, ਦੱਸੋ ਮੇਰਾ। ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ, ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ। ਤੁਸੀਂ ਮੁੱਖ ਮੰਤਰੀ ਦੀ ਰੀਸ ਕਰਦੇ ਆ। ਸੁਣੋ ਉਸਤਾਦ, ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀ ਸਿੱਖ ਵੀ ਮੇਰੇ ਭਰਾ ਨੇ ਤੇ ਮਜ਼੍ਹਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜ਼੍ਹਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜ਼੍ਹਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿੰਨੇ ਵੀ ਅਸੀਂ ਆ ਨਾ, ਸਾਨੂੰ ਮਜ਼੍ਹਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ, ਮਜ਼੍ਹਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਸੀਐਮ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਣ ਦੇ ਰਵਿਦਾਸੀਆਂ ਨੂੰ ਕੰਮ ਕਰ ਸਕਦਾ ਹੈ। ਨਹੀਂ ਤੁਸੀਂ ਤਵਾ ਲਾਉਣ ਦੇ ਰਵਿਦਾਸੀਆਂ ਨੂੰ। ਮੇਰੇ ਭਰਾ ਨਹੀਂ, ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ, ਮੇਰੇ ਮਜ਼੍ਹਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਤੁਸੀਂ ਨਹੀਂ ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ, ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ। ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ ਰਮਦਾਸ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਸਿੱਖ ਬਾਰੇ ਜਾਂ ਮਜ਼੍ਹਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ ਸੀਐਮ ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡਿਆ ਨਾ, ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ ਇਹ ਮਜ਼ਾਕ ਨਹੀਂ ਆ ਰਵਿਦਾਸੀਆਂ ਦਾ, ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ? ਤੂੰ ਗਲਤ ਗੱਲ ਆ। ਨਹੀਂ ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ। ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ। ਠੀਕ ਹੈ ਜੀ। ਮੇਰੇ ਨਾਲ ਖੁਦ ਰਮਦਾਸ। ਚਲੋ ਕੋਈ ਗੱਲ ਨਹੀਂ ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1। ਠੀਕ ਹੈ। ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋਣ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ, ਪਰ ਤੂੰ ਉਹਨਾਂ ਦੇ ਨਾਲ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ। ਉਹ ਤੂੰ ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮੌਜਬੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ। ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ।
ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਰਹੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਇਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਆ। ਉਹੀ ਤੁਸੀਂ ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਆ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਝ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ ਅਸੀਂ, ਤੈਨੂੰ ਘੜੀਸਾਂਗੇ। ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆ ਕੇ। ਕੋਈ ਚੱਕਰ ਹੀ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ, ਠੀਕ ਹੈ ਨਾ? ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ। ਹਾਂਜੀ ਹਾਂਜੀ ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਹਾਂਜੀ ਬੋਲੋ ਬਾਈ। ਬੋਲੋ ਤਾਂ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ, ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ, ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ। ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਕਿਵੇਂ ਘਰ ਠੀਕ ਹੈ ਪਰਿਵਾਰ? ਨਹੀਂ ਪਰਿਵਾਰ ਤੇ ਸਭ ਠੀਕ ਠਾਕ ਆ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਆ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ ਐਸਸੀ ਆ, ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ? ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ। ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ, ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਏ ਦਾ। ਨਹੀਂ ਬਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। ਸੀਐਮ ਮੁੱਖ ਮੰਤਰੀ ਰਵਿਦਾਸੀਆ ਆ, ਤੇ ਤੁਸੀਂ ਕਹਿਣ ਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ ਬਣ ਕੇ। ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਨੂੰ। ਹਾਂ ਕਰੋ। ਮੈਂ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਹਾਂਜੀ ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ। ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਲ ਤੱਕ ਕਿਸੇ ਮੁੱਖ ਮੰਤਰੀ ਨਾਲ ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਦਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ? ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਮੈਂ ਸੁਣਦਾ ਪਿਆ। ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ। ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੈਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ। ਮੱਟ ਸ਼ੇਰੋਂ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ। ਹੁਣ ਤੇਰੇ ਮਗਰ ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਤੁਸੀਂ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਣਾ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਆਉਣਾ, ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ, ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਂਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆ ਬਾਰੇ? ਨਹੀਂ ਤੂੰ ਗੱਲ ਨਹੀਂ ਕੀਤੀ। ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ ਤੂੰ ਉਹਦੀ ਇੰਟਰਵਿਊ ਲੈਣ ਡਿਆ, ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਤੇ ਮਰੇ ਹੋਏ ਜਾਨਵਰ ਇਹ ਤੇ
ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ। ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ, ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ, ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ, ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿਹੜੇ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜ਼੍ਹਬੀ, ਦੱਸੋ ਮੇਰਾ। ਤੇਰੀ ਵੀਡੀਓ ਆ, ਤੇਰੀ ਵੀਡੀਓ ਆ, ਤੇਰੇ ਪੇਜ ਤੋਂ ਪਈ ਹੋਈ ਆ, ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ। ਤੁਸੀਂ ਮੁੱਖ ਮੰਤਰੀ ਦੀ ਰੀਸ ਕਰਦੇ ਆ। ਸੁਣੋ ਉਸਤਾਦ, ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀ ਸਿੱਖ ਵੀ ਮੇਰੇ ਭਰਾ ਨੇ ਤੇ ਮਜ਼੍ਹਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜ਼੍ਹਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜ਼੍ਹਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿਹੜੇ ਵੀ ਅਸੀਂ ਆ ਨਾ, ਸਾਨੂੰ ਮਜ਼੍ਹਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ, ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ। ਮਜ਼੍ਹਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਂਦੇ ਹੋ ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ, ਤੁਸੀਂ ਤਵਾ ਲਾਉਂਦੇ ਹੋ। ਮੇਰੇ ਭਰਾ ਨੇ, ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ, ਮੇਰੇ ਮਜ਼੍ਹਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਤੁਸੀਂ ਮੇਰੇ ਭਰਾ ਨੇ? ਨਹੀਂ, ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ, ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ। ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ ਰਮਦਾਸ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਸਿੱਖ ਬਾਰੇ ਜਾਂ ਮਜ਼੍ਹਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ CM ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡੇ ਨਾ, ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ, ਇਹ ਮਜ਼ਾਕ ਨਹੀਂ ਹੈ ਰਵਿਦਾਸੀਆਂ ਦਾ, ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਗਲਤ ਗੱਲ ਆ। ਨਹੀਂ, ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ। ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ। ਠੀਕ ਹੈ ਜੀ, ਮੇਰੇ ਨਾਲ ਖੁਦ ਰਮਦਾਸੀਆ ਸਿੱਖ। ਚਲੋ ਕੋਈ ਗੱਲ ਨਹੀਂ, ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1। ਠੀਕ ਹੈ, ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ, ਪਰ ਤੂੰ ਉਹਨਾਂ ਦੇ ਨਾਲ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ। ਉਹ ਤੂੰ ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮਜ਼੍ਹਬੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ, ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਰਹੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਏਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ।
ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਹੈ। ਕੋਈ ਤੁਸੀਂ ਲੇਕਿਨ ਮੈਂ ਹੁਣੇ ਲਾਈਵ ਰੱਬ ਹੋ ਕੇ ਮੈਂ ਕੀ- ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਆ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਝ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ ਅਸੀਂ, ਤੈਨੂੰ ਘੜੀਸਾਂਗੇ। ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆ ਬਾਈ ਜੀ ਕੋਈ ਚੱਕਰ ਹੀ ਨਹੀਂ, ਬਸ ਕੋਈ ਗੱਲ ਨਹੀਂ, ਕੋਈ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ, ਠੀਕ ਹੈ ਨਾ, ਓਕੇ ਕੋਈ ਗੱਲ ਨਹੀਂ। ਹਾਂਜੀ ਹਾਂ ਬਾਈ ਮੱਟ ਸ਼ੇਰੋਂ ਵਾਲਿਆ, ਹਾਂਜੀ ਹਾਂਜੀ ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਹਾਂਜੀ ਬੋਲੋ। ਬਾਈ ਬੋਲੋ ਤਾਂ ਇਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ, ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ, ਤੁਸੀਂ ਕਹਿੰਦੇ ਵੀ ਸਾਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ। ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਕਿਵੇਂ ਘਰ ਠੀਕ ਹੈ ਪਰਿਵਾਰ? ਨਹੀਂ ਪਰਿਵਾਰ ਤੇ ਸਭ ਠੀਕ ਠਾਕ ਆ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਆ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ ਐਸਸੀ ਆ, ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ? ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ, ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ, ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਏ ਦਾ। ਨਹੀਂ ਬਾਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ, ਸੀਐਮ ਮੁੱਖ ਮੰਤਰੀ ਰਵਿਦਾਸੀਆ ਆ, ਤਾਂ ਤੁਸੀਂ ਕਹਿਣ ਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਆਪ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ। ਬਣ ਕੇ ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਹਾਂਜੀ ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ? ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ, ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਂ ਲੱਤਾ ਕਿਸੇ ਮੁੱਖ ਮੰਤਰੀ ਨਾਲ? ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਲਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ, ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਮੈਂ ਸੁਣਦਾ ਪਿਆ। ਹਾਂਜੀ ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ, ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲਿੱਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ, ਅਸੀਂ ਤੇਰਾ ਖਹਿੜਾ ਨਹੀਂ ਛੱਡਣਾ ਹੁਣ ਤੇਰੇ ਮਗਰ। ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ, ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਤੁਸੀਂ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਣਾ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ, ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਂਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆ ਬਾਰੇ? ਨਹੀਂ ਤੂੰ ਗੱਲ ਨਹੀਂ ਕੀਤੀ, ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ, ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ, ਤੂੰ ਉਹਦੀ ਇੰਟਰਵਿਊ ਲੈਣ ਡਿਆ, ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ
ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ। ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ, ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ, ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ, ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿਹੜੇ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜ਼੍ਹਬੀ ਦੱਸੋ ਮੇਰਾ ਤੇਰੀ ਵੀਡੀਓ ਆ, ਤੇਰੀ ਵੀਡੀਓ ਆ, ਤੇਰੇ ਪੇਜ ਤੋਂ ਪਈ ਹੋਈ ਆ, ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ। ਤੁਸੀਂ ਮੁੱਖ ਮੰਤਰੀ ਦੀ ਰੀਸ ਕਰਦੇ ਸੁਣੋ ਉਸਤਾਦ, ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀ ਸਿੱਖ ਵੀ ਮੇਰੇ ਭਰਾ ਨੇ ਤੇ ਮਜ਼੍ਹਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜ਼੍ਹਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜ਼੍ਹਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿੰਨੇ ਵੀ ਐਸੀ ਆ ਨਾ, ਸਾਨੂੰ ਮਜ਼੍ਹਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ, ਮਜ਼੍ਹਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਂਦੇ ਹੋ ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ, ਤੁਸੀਂ ਤਵਾ ਲਾਉਂਦੇ ਹੋ ਰਵਿਦਾਸੀਆਂ ਨੂੰ। ਮੇਰੇ ਭਰਾ ਨੇ, ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ, ਮੇਰੇ ਮਜ਼੍ਹਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਮੇਰੇ ਭਰਾ ਨੇ? ਨਹੀਂ, ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ, ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ। ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ ਰਮਦਾਸ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਸਿੱਖ ਬਾਰੇ ਜਾਂ ਮਜ਼੍ਹਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ CM ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡੇ ਨਾ, ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ, ਇਹ ਮਜ਼ਾਕ ਨਹੀਂ ਰਵਿਦਾਸੀਆਂ ਦਾ, ਤਾਂ ਹੋਰ ਕੀ ਆ? ਵੀ ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਗਲਤ ਗੱਲ ਆ। ਨਹੀਂ, ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ। ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ। ਠੀਕ ਹੈ ਜੀ? ਮੇਰੇ ਨਾਲ ਖੁਦ ਰਮਦਾਸੀਆ ਸਿੱਖ। ਚਲੋ ਕੋਈ ਗੱਲ ਨਹੀਂ, ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1। ਠੀਕ ਹੈ? ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ, ਪਰ ਤੂੰ ਉਹਨਾਂ ਦੇ ਨਾਲ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ। ਉਹ ਤੂੰ ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮਜ਼੍ਹਬੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ, ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਰਹੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਏਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਹੈ। ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਹਾਂ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਛ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਤੈਨੂੰ ਘੜੀਸਾਂਗੇ, ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆਣ। ਕੋਈ ਚੱਕਰ ਹੀ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ। ਠੀਕ ਹੈ ਨਾ? ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲੇ? ਹਾਂਜੀ। ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਬੋਲੋ।
ਬਾਈ ਬੋਲੋ ਤਾਂ ਇਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ ਤੁਸੀਂ ਕਹਿੰਦੇ ਵੀ ਸਾਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ। ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਕਿਵੇਂ ਘਰ ਠੀਕ ਹੈ ਪਰਿਵਾਰ? ਨਹੀਂ ਨਹੀਂ ਪਰਿਵਾਰ ਤੇ ਸਭ ਠੀਕ ਠਾਕ ਆ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਆ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ ਐਸਸੀ ਆ ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ। ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ, ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਆ ਦਾ। ਨਹੀਂ ਬਾਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। ਸੀਐਮ ਮੁੱਖ ਮੰਤਰੀ ਰਵਿਦਾਸੀਆ ਆ ਤਾਂ ਤੁਸੀਂ ਕਹਿਣ ਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ। ਬਣ ਕੇ ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਹਾਂਜੀ ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ। ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਂ ਲੱਤਾ ਕਿਸੇ ਮੁੱਖ ਮੰਤਰੀ ਨਾਲ? ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਦਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ? ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਮੈਂ ਸੁਣਦਾ ਪਿਆ। ਹਾਂਜੀ ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ। ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੱਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ। ਹੁਣ ਤੇਰੇ ਮਗਰ ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਤੁਸੀਂ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿੱਚਰਾਂ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਂਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆ ਬਾਰੇ? ਨਹੀਂ ਤੂੰ ਗੱਲ ਨਹੀਂ ਕੀਤੀ। ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੁੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ ਤੂੰ ਉਹਦੀ ਇੰਟਰਵਿਊ ਲੈਣ ਡਿਆ। ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ? ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ। ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ। ਇਹ ਤੈਨੂੰ ਪਤਾ ਹੋਊਗਾ।
ਭਾਜੀ ਮੈਂ ਕਿਹੜੇ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜਬੀ ਦੱਸੋ ਮੇਰਾ ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ ਤੁਸੀਂ ਮੁੱਖ ਮੰਤਰੀ ਦੀ ਰੀਸ ਕਰਨ ਦੇ। ਸੁਣੋ ਉਸਤਾਦ, ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀ ਸਿੱਖ ਵੀ ਮੇਰੇ ਭਰਾ ਨੇ ਤੇ ਮਜਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿੰਨੇ ਵੀ ਐਸੀ ਆ ਨਾ, ਸਾਨੂੰ ਮਜਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ, ਮਜਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਸੀਐਮ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਂਦੇ ਹੋ ਰਵਿਦਾਸੀਆਂ ਨੂੰ। ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ, ਤੁਸੀਂ ਤਵਾ ਲਾਉਂਦੇ ਹੋ ਰਵਿਦਾਸੀਆਂ ਨੂੰ। ਮੇਰੇ ਭਰਾ ਨੇ, ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ, ਮੇਰੇ ਮਜਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਮੇਰੇ ਭਰਾ ਨੇ? ਨਹੀਂ, ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ, ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ। ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ ਰਮਦਾਸ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਸਿੱਖ ਬਾਰੇ ਜਾਂ ਮਜਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ ਸੀਐਮ ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡੇ ਨਾ, ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ, ਇਹ ਮਜ਼ਾਕ ਨਹੀਂ ਹੈ ਰਵਿਦਾਸੀਆਂ ਦਾ, ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਗਲਤ ਗੱਲ ਆ। ਨਹੀਂ, ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ। ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ। ਠੀਕ ਹੈ ਜੀ, ਮੇਰੇ ਨਾਲ ਖੁਦ ਰਮਦਾਸੀਆ ਸਿੱਖ। ਚਲੋ ਕੋਈ ਗੱਲ ਨਹੀਂ ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1। ਠੀਕ ਹੈ, ਤੁਸੀਂ ਲੋਕ ਨਾ ਸਾਡੇ ਹੁਣ ਏਜੰਟ ਦੇ ਲੋਕ ਹੋਣ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ, ਪਰ ਤੂੰ ਉਹਨਾਂ ਦੇ ਨਾਲ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ। ਉਹ ਤੂੰ ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮਜਬੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ। ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਦੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਏਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਹੈ। ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਹਾਂ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਛ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਤੈਨੂੰ ਘੜੀਸਾਂਗੇ, ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆਣ। ਕੋਈ ਚੱਕਰ ਹੀ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ। ਠੀਕ ਹੈ ਨਾ, ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲੇ? ਹਾਂਜੀ। ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਬੋਲੋ ਬਾਈ। ਬੋਲੋ ਤਾਂ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ, ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ। ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ। ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਕਿਵੇਂ ਘਰ ਠੀਕ ਆ ਪਰਿਵਾਰ? ਨਹੀਂ ਪਰਿਵਾਰ ਤੇ ਸਭ ਠੀਕ ਠਾਕ ਹੈ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਹੈ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ SC ਆ, ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ?
ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ ਨਹੀਂ ਨਹੀਂ ਹੌਲੀ ਨਹੀਂ ਬੋਲੋ। ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਆ ਦਾ। ਨਹੀਂ ਬਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ। ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। CM ਮੁੱਖ ਮੰਤਰੀ ਰਵਿਦਾਸੀਆ ਆ ਤੇ ਤੁਸੀਂ ਕਹਿੰਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਹੈ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ। ਬਣ ਕੇ ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਕਿਤੇ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਹਾਂਜੀ ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ। ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਂ ਲੱਤਾ ਕਿਸੇ ਮੁੱਖ ਮੰਤਰੀ ਨਾਲ। ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਲਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ? ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਮੈਂ ਸੁਣਦਾ ਪਿਆ। ਹਾਂਜੀ ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ। ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੱਤਾ ਕਿਸੇ। ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ। ਹੁਣ ਤੇਰੇ ਮਗਰ ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਣਾ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ। ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਂਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆ ਬਾਰੇ? ਨਹੀਂ ਤੂੰ ਗੱਲ ਨਹੀਂ ਕੀਤੀ। ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ ਤੂੰ ਉਹਦੀ ਇੰਟਰਵਿਊ ਲੈਣ ਡਿਆ। ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ? ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ। ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ। ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜ਼੍ਹਬੀ ਦੱਸੋ ਮੇਰਾ। ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ। ਤੁਸੀਂ ਮੁੱਖ ਮੰਤਰੀ ਦੀ ਰੀਸ ਕਰਨ ਦੇ। ਸੁਣੋ ਉਸਤਾਦ ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀਏ ਸਿੱਖ ਵੀ ਮੇਰੇ ਭਰਾ ਨੇ ਤੇ ਮਜ਼੍ਹਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ?
ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿੰਨੇ ਕਦੋਂ ਵੀ ਕਿਹਾ? ਐਸੀ ਆ ਨਾ, ਸਾਨੂੰ ਮਜਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਭਾਜੀ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ, ਭਾਜੀ ਮਜਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਸੀਐਮ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਣ ਦੇ ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ, ਤੁਸੀਂ ਤਵਾ ਲਾਉਣ ਦੇ ਮੇਰੇ ਭਰਾ ਨੇ। ਤੇਰੇ ਭਰਾ ਮੇਰੇ ਭਰਾ ਨੇ। ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਉਲਟਣ ਨਾ ਪਾਓ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ। ਮੇਰੇ ਮਜਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਤੁਸੀਂ ਮੇਰੇ ਭਰਾ ਨੇ? ਨਹੀਂ, ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ। ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ। ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ। ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ ਰਮਦਾਸ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਸਿੱਖ ਬਾਰੇ ਜਾਂ ਮਜਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ ਸੀਐਮ ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡਿਆ ਨਾ। ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ, ਇਹ ਮਜ਼ਾਕ ਨਹੀਂ ਆ ਰਵਿਦਾਸੀਆਂ ਦਾ। ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਗਲਤ ਗੱਲ ਆ। ਨਹੀਂ, ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ। ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ। ਤੈਨੂੰ ਕੋਰਟ 'ਚ ਵੀ ਘੜੀਸਾਂਗੇ। ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ। ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ। ਠੀਕ ਹੈ ਜੀ। ਮੇਰੇ ਨਾਲ ਖੁਦ ਰਮਦਾਸ। ਚਲੋ ਕੋਈ ਗੱਲ ਨਹੀਂ ਯਾਰ ਦੋਸਤ ਛੱਡ। ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1। ਠੀਕ ਹੈ। ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ। ਪਰ ਤੂੰ ਉਹਨਾਂ ਦੇ ਨਾਲ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ। ਉਹ ਤੂੰ ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮੌਜਬੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਰਹੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਏਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ। ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ। ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਹੈ। ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਆ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਛ ਕਰ ਲਾ। ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਤੈਨੂੰ ਘੜੀਸਾਂਗੇ। ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆਣ। ਕੋਈ ਚੱਕਰ ਹੀ ਨਹੀਂ। ਕੋਈ ਗੱਲ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ। ਠੀਕ ਹੈ ਨਾ। ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲੇ। ਹਾਂਜੀ ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਬੋਲੋ ਬਾਈ। ਬੋਲੋ ਤਾਂ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ। ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ। ਸਤਿ ਸ਼੍ਰੀ ਅਕਾਲ ਜੀ ਬਾਈ। ਹੋਰ ਕਿਵੇਂ ਘਰ ਠੀਕ ਆ ਪਰਿਵਾਰ? ਨਹੀਂ ਪਰਿਵਾਰ ਤੇ ਸਭ ਠੀਕ ਠਾਕ ਆ। ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਆ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ SC ਆ ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ। ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ। ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ। ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ। ਤੂੰ ਰਵਿਦਾਸੀਏ ਦਾ
ਨਹੀਂ ਬਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ। ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ, ਸੀਐਮ ਮੁੱਖ ਮੰਤਰੀ ਰਵਿਦਾਸੀਆ ਆ, ਤਾਂ ਤੁਸੀਂ ਕਹਿੰਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ, ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ। ਬਣ ਕੇ ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਕਿਤੇ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਹਾਂਜੀ। ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਈ ਕੋਈ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ, ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਂ ਲੱਤਾ ਕਿਸੇ ਮੁੱਖ ਮੰਤਰੀ ਨਾਲ? ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਲਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ? ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਹੈਲੋ ਮੈਂ ਸੁਣਦਾ ਪਿਆ। ਹਾਂਜੀ ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ, ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੱਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ। ਮੱਟ ਸ਼ੇਰੋ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ ਹੁਣ ਤੇਰੇ ਮਗਰ। ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਤੁਸੀਂ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਰਵਿਦਾਸੀ? ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਰਾਂ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ, ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋ ਵਾਲੇ ਤੇਰੇ ਵਾਸਤੇ ਲਾਈਵ ਹੋਊਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆਂ ਬਾਰੇ? ਨਹੀਂ ਤੂੰ ਗੱਲ ਨਹੀਂ ਕੀਤੀ। ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ, ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੁੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ, ਤੂੰ ਉਹਦੀ ਇੰਟਰਵਿਊ ਲੈਣ ਡਿਆ, ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ? ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ। ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋ ਵਾਲਿਆ ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ, ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜ਼੍ਹਬੀ ਦੱਸੋ ਮੇਰਾ? ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ, ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ। ਤੁਸੀਂ ਮੁੱਖ ਮੰਤਰੀ ਦੀ ਰੀਸ ਕਰਦੇ। ਸੁਣੋ ਉਸਤਾਦ, ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀ ਸਿੱਖ ਵੀ ਮੇਰੇ ਭਰਾ ਨੇ ਤੇ ਮਜ਼੍ਹਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜ਼੍ਹਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜ਼੍ਹਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿੰਨੇ ਵੀ ਅਸੀਂ ਆ ਨਾ, ਸਾਨੂੰ ਮਜ਼੍ਹਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ, ਮਜ਼੍ਹਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ
ਕਰਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਣ ਦੇ ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ, ਤੁਸੀਂ ਤਵਾ ਲਾਉਣ ਦੇ ਮੇਰੇ ਭਰਾ ਨਹੀਂ, ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ, ਮੇਰੇ ਮਜਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਤੁਸੀਂ ਮੇਰੇ ਭਰਾ ਨਹੀਂ? ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ, ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ। ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ ਰਮਦਾਸ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਸਿੱਖ ਬਾਰੇ ਜਾਂ ਮਜਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ CM ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡਿਆ ਨਾ, ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ, ਇਹ ਮਜ਼ਾਕ ਨਹੀਂ ਆ ਰਵਿਦਾਸੀਆਂ ਦਾ, ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਗਲਤ ਗੱਲ ਆ। ਨਹੀਂ, ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ। ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ। ਠੀਕ ਹੈ ਜੀ, ਮੇਰੇ ਨਾਲ ਖੁਦ ਰਮਦਾਸ। ਚਲੋ ਕੋਈ ਗੱਲ ਨਹੀਂ ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1। ਠੀਕ ਹੈ, ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ, ਪਰ ਤੂੰ ਉਹਨਾਂ ਦੇ ਨਾਂ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ। ਉਹ ਤੈਨੂੰ ਤੂੰ ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮੌਜਵੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ, ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਦੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਏਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਹੈ। ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਆ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਛ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਤੈਨੂੰ ਘੜੀਸਾਂਗੇ, ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆਣ ਕੇ। ਕੋਈ ਚੱਕਰ ਹੀ ਨਹੀਂ, ਕੋਈ ਗੱਲ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ। ਠੀਕ ਹੈ ਨਾ, ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ। ਹਾਂਜੀ ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਬੋਲੋ ਬਾਈ। ਬੋਲੋ ਤਾਂ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ, ਤੇ ਤੂੰ ਆਪ CM ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ। ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ CM। ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਕਿਵੇਂ ਘਰ ਠੀਕ ਹੈ ਪਰਿਵਾਰ? ਨਹੀਂ ਪਰਿਵਾਰ ਤੇ ਸਭ ਠੀਕ ਠਾਕ ਆ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਹੈ ਵੀ CM ਮੁੱਖ ਮੰਤਰੀ ਜਿਹੜਾ ਉਹ SC ਆ, ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ? ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ। ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ, ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਏ ਦਾ। ਨਹੀਂ ਬਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। CM ਮੁੱਖ ਮੰਤਰੀ ਰਵਿਦਾਸੀਆ ਆ, ਤੇ ਤੁਸੀਂ ਕਹਿਣ ਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ ਬਣ ਕੇ। ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਕੀ ਬੋਲ ਰਹੇ ਚਮਿਆਰ ਜਾਂ ਮਜਬੀ?
ਮੈਂ ਗੱਲ ਕੀਤੀ ਬਈ ਕੋਈ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ, ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾ ਲੱਤਾ ਕਿਸੇ ਮੁੱਖ ਮੰਤਰੀ ਨਾਲ। ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਲਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ, ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਹੈਲੋ, ਮੈਂ ਸੁਣਦਾ ਪਿਆ। ਹਾਂਜੀ, ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ, ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੈਤਾ ਕਿਸੇ। ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ, ਮੱਟ ਸ਼ੇਰੋਂ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ ਹੁਣ ਤੇਰੇ ਮਗਰ। ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ, ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਤੁਸੀਂ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਰਾਂ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ, ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਂਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂੰਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆਂ ਬਾਰੇ? ਨਹੀਂ ਤੂੰ ਗੱਲ ਨਹੀਂ ਕੀਤੀ, ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ, ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੁੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ ਤੂੰ ਉਹਦੀ ਇੰਟਰਵਿਊ ਲੈਣ ਡਿਆ, ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ? ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ, ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ, ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜ਼੍ਹਬੀ ਦੱਸੋ ਮੇਰਾ? ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ, ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ। ਤੁਸੀਂ ਮੁੱਖ ਮੰਤਰੀ ਦੀ ਰੀਸ ਕਰਦੇ ਆ। ਸੁਣੋ ਉਸਤਾਦ, ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀਏ ਸਿੱਖ ਵੀ ਮੇਰੇ ਭਰਾ ਨੇ ਤੇ ਮਜ਼੍ਹਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜ਼੍ਹਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜ਼੍ਹਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿਹੜੇ ਵੀ ਅਸੀਂ ਆ ਨਾ, ਸਾਨੂੰ ਮਜ਼੍ਹਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ, ਮਜ਼੍ਹਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਣ ਦੇ ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ ਤੁਸੀਂ ਤਵਾ ਲਾਉਣ ਦੇ ਮੇਰੇ ਭਰਾ ਨੇ। ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ, ਮੇਰੇ ਮਜ਼੍ਹਬੀ ਭਰਾ ਮੇਰੇ ਭਰਾ ਨੇ।
ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਕਿਉਂ ਮੇਰੇ ਭਰਾ ਨੇ? ਨਹੀਂ ਤੁਸੀਂ ਰਵਿਦਾਸ ਇਹ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ, ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ, ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ, ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ ਰਮਦਾਸ ਇਸ਼ਕ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਇਸ਼ਕ ਬਾਰੇ ਜਾਂ ਮਜਬੀ ਇਸ਼ਕ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ ਸੀਐਮ ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡੇ ਨਾ, ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ, ਇਹ ਮਜ਼ਾਕ ਨਹੀਂ ਹੈ ਰਵਿਦਾਸੀਆਂ ਦਾ, ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਗਲਤ ਗੱਲ ਆ। ਨਹੀਂ, ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ, ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ, ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ। ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ, ਠੀਕ ਹੈ ਜੀ? ਮੇਰੇ ਨਾਲ ਖੁਦ ਰਮਦਾਸ। ਚਲੋ ਕੋਈ ਗੱਲ ਨਹੀਂ ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1, ਠੀਕ ਹੈ? ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋਣ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ, ਪਰ ਤੂੰ ਉਹਨਾਂ ਦੇ ਨਾਲ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ, ਉਹ ਤੈਨੂੰ ਤੂੰ ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮੌਜੂਬੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ, ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਰਹੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਏਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਹੈ। ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਹਾਂ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਝ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ, ਅਸੀਂ ਤੈਨੂੰ ਘੜੀਸਾਂਗੇ। ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆ ਕੇ। ਕੋਈ ਚੱਕਰ ਹੀ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ, ਠੀਕ ਹੈ ਨਾ? ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ। ਹਾਂਜੀ ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਬੋਲੋ ਬਾਈ। ਬੋਲੋ ਤਾਂ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ, ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ, ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ। ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਕਿਵੇਂ ਘਰ ਠੀਕ ਹੈ ਪਰਿਵਾਰ? ਨਹੀਂ ਪਰਿਵਾਰ ਤੇ ਸਭ ਠੀਕ ਠਾਕ ਆ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਹੈ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ SC ਆ, ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ? ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ। ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਾਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ, ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਏ ਦਾ। ਨਹੀਂ ਬਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। ਸੀਐਮ ਮੁੱਖ ਮੰਤਰੀ ਰਵਿਦਾਸੀਆ ਆ, ਤਾਂ ਤੁਸੀਂ ਕਹਿਣ ਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ ਬਣ ਕੇ। ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ। ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਂ ਲੱਤਾ ਕਿਸੇ ਮੁੱਖ ਮੰਤਰੀ ਨਾਲ?
ਤੇਰੀ ਕਸਮ ਸ਼ਰਾਬ ਪੀਤੀ ਹੋਈ ਹੈ ਨਾ? ਤੂੰ ਨਾਮ ਨਹੀਂ ਕਿਹਨੇ? ਲਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ? ਤੁਸੀਂ ਮਮਿਕਰੀ ਕਿਹਦੀ ਬਾਈ ਕਰਦੇ ਜੀ। ਪਏ ਸੀਗੇ? ਹੈਲੋ ਹੈਲੋ, ਮੈਂ ਸੁਣਦਾ ਪਿਆ। ਹਾਂਜੀ, ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ, ਮੈਂ ਤੇ ਹੌਲੀ ਬੋਲੂੰਗਾ। ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੈਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ? ਔਰ ਹੈਲੋ, ਹਾਂਜੀ ਬਾਈ। ਮੱਟ ਸ਼ੇਰੋਂ ਵਾਲਿਆ, ਅਸੀਂ ਤੇਰਾ ਖਹਿੜਾ ਨਹੀਂ ਛੱਡਣਾ ਹੁਣ ਤੇਰੇ ਮਗਰ। ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਤੁਸੀਂ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਰਮਦਾਸ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਰਾਂ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ, ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਂਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂੰਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆਂ ਬਾਰੇ? ਨਹੀਂ, ਤੂੰ ਗੱਲ ਨਹੀਂ ਕੀਤੀ। ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ, ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ, ਤੂੰ ਉਹਦੀ ਇੰਟਰਵਿਊ ਲੈਣ ਡਿਆ, ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ, ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ? ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ। ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ, ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ, ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜ਼੍ਹਬੀ? ਦੱਸੋ ਮੇਰਾ। ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ, ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ। ਤੁਸੀਂ ਮੁੱਖ ਮੰਤਰੀ ਦੀ ਰੀਸ ਕਰਨ ਦੇ। ਸੁਣੋ ਉਸਤਾਦ, ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀਏ ਸਿੱਖ ਵੀ ਮੇਰੇ ਭਰਾ ਨੇ ਤੇ ਮਜ਼੍ਹਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜ਼੍ਹਬੀ ਸਿੱਖ ਗਲਤ ਬੰਦੇ ਨੇ? ਨਹੀਂ, ਤੂੰ ਮਜ਼੍ਹਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿੰਨੇ ਵੀ ਐਸੀ ਆ ਨਾ, ਸਾਨੂੰ ਮਜ਼੍ਹਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ। ਮਜ਼੍ਹਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਂਦੇ ਹੋ। ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ, ਤੁਸੀਂ ਤਵਾ ਲਾਉਂਦੇ ਹੋ। ਮੇਰੇ ਭਰਾ ਨੇ। ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ। ਮੇਰੇ ਮਜ਼੍ਹਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਮੇਰੇ ਭਰਾ ਨੇ? ਨਹੀਂ, ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ। ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ। ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ। ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ। ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ
ਰਮਦਾਸ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਸਿੱਖ ਬਾਰੇ ਜਾਂ ਮਜਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਆ, ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ ਸੀਐਮ ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡੇ ਨਾ, ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ, ਇਹ ਮਜ਼ਾਕ ਨਹੀਂ ਰਵਿਦਾਸੀਆਂ ਦਾ, ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਗਲਤ ਗੱਲ ਆ। ਨਹੀਂ, ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ। ਅਸੀਂ ਵੀਡੀਓ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ, ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ। ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ। ਠੀਕ ਹੈ ਜੀ, ਮੇਰੇ ਨਾਲ ਖੁਦ ਰਮਦਾਸ ਸਿੱਖ। ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1। ਠੀਕ ਹੈ, ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ, ਪਰ ਤੂੰ ਉਹਨਾਂ ਦੇ ਨਾਲ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ। ਉਹ ਤੈਨੂੰ ਤੂੰ ਮੁਸਲਮਾਨ ਹੋ ਸਕਦਾ? ਮੁਸਲਮਾਨ ਹੋ ਸਕਦਾ ਤੂੰ? ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮੌਜੂਦੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ, ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਦੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਇਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਹੈ। ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਹਾਂ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਛ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ, ਅਸੀਂ ਤੈਨੂੰ ਘੜੀਸਾਂਗੇ। ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆਣ। ਕੋਈ ਚੱਕਰ ਹੀ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ। ਠੀਕ ਹੈ ਨਾ, ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲੇ। ਹਾਂਜੀ ਹਾਂਜੀ, ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਹਾਂਜੀ, ਬੋਲੋ ਬਾਈ। ਬੋਲੋ ਤਾਂ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ, ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ। ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ। ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਕਿਵੇਂ ਘਰ ਠੀਕ ਹੈ ਪਰਿਵਾਰ? ਨਹੀਂ, ਪਰਿਵਾਰ ਤੇ ਸਭ ਠੀਕ ਠਾਕ ਆ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਆ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ ਐਸਸੀ ਆ, ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ? ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ। ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ, ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਏ ਦਾ। ਨਹੀਂ ਬਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। ਸੀਐਮ ਮੁੱਖ ਮੰਤਰੀ ਰਵਿਦਾਸੀਆ ਆ, ਤਾਂ ਤੁਸੀਂ ਕਹਿਣ ਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ ਬਣ ਕੇ। ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਚਮਿਆਰ ਜਾਂ ਮਜਬੀ। ਹੈਲੋ, ਹਾਂਜੀ ਹਾਂਜੀ, ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ। ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਂ ਲੱਤਾ ਕਿਸੇ ਮੁੱਖ ਮੰਤਰੀ ਨਾਲ? ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਦਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ? ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਮੈਂ ਸੁਣਦਾ ਪਿਆ। ਹਾਂਜੀ ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ। ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੱਤਾ ਕਿਸੇ?
ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਭਾਈ। ਮੱਟ ਸ਼ੇਰੋਂ ਵਾਲਿਆ, ਅਸੀਂ ਤੇਰਾ ਖਹਿੜਾ ਨਹੀਂ ਛੱਡਣਾ ਹੁਣ ਤੇਰੇ ਮਗਰ। ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਤੁਸੀਂ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਰਮਦਾਸੀ? ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿੱਚਰਾਂ ਕਰੋ, ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ, ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ, ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ, ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀ ਬਾਰੇ? ਨਹੀਂ, ਤੂੰ ਗੱਲ ਨਹੀਂ ਕੀਤੀ। ਤੇਰੀ ਹੁਣ ਪੀਤੀ ਹੋਈ ਆ ਸ਼ਰਾਬ, ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ, ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੁੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ, ਤੂੰ ਉਹਦੀ ਇੰਟਰਵਿਊ ਲੈਣ ਡਿਆ, ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ? ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ। ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ, ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ, ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜ਼੍ਹਬੀ? ਦੱਸੋ ਮੇਰਾ। ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ, ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭਾਂਡਰ ਰਲਿਆ ਹੋਇਆ ਆ। ਤੁਸੀਂ ਮੁੱਖ ਮੰਤਰੀ ਦੀ ਰੀਸ ਕਰਨ ਦੇ। ਸੁਣੋ ਉਸਤਾਦ, ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀ ਸਿੱਖ ਵੀ ਮੇਰੇ ਭਰਾ ਨੇ ਤੇ ਮਜ਼੍ਹਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜ਼੍ਹਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜ਼੍ਹਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿੰਨੇ ਵੀ ਐਸੀ ਆ ਨਾ, ਸਾਨੂੰ ਮਜ਼੍ਹਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ। ਮਜ਼੍ਹਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਸੀਐਮ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਂਦੇ ਹੋ ਰਵਿਦਾਸੀਆਂ ਨੂੰ। ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ, ਤੁਸੀਂ ਤਵਾ ਲਾਉਂਦੇ ਹੋ ਰਵਿਦਾਸੀਆਂ ਨੂੰ। ਮੇਰੇ ਭਰਾ ਨੇ। ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ। ਮੇਰੇ ਮਜ਼੍ਹਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਮੇਰੇ ਭਰਾ ਨੇ? ਨਹੀਂ, ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ, ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ। ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ ਰਮਦਾਸ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਸਿੱਖ ਬਾਰੇ ਜਾਂ ਮਜ਼੍ਹਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ ਸੀਐਮ ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡੇ ਨਾ। ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ, ਇਹ ਮਜ਼ਾਕ ਨਹੀਂ ਰਵਿਦਾਸੀਆਂ ਦਾ, ਤਾਂ ਹੋਰ ਕੀ ਆ ਵੀ? ਕਿਉਂ
ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਨਹੀਂ, ਗਲਤ ਗੱਲ ਆ। ਨਹੀਂ, ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ। ਅਸੀਂ ਵੀਡੀਓ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ, ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ। ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ। ਠੀਕ ਹੈ ਜੀ, ਮੇਰੇ ਨਾਲ ਖੁਦ ਰਮਦਾਸੀਆ ਸਿੱਖ। ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1। ਠੀਕ ਹੈ, ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋਣ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ, ਪਰ ਤੂੰ ਉਹਨਾਂ ਦੇ ਨਾਲ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ। ਉਹ ਤੈਨੂੰ ਤੂੰ ਮੁਸਲਮਾਨ ਹੋ ਸਕਦਾ? ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮੌਜਵੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ, ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਰਹੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਇਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਹੈ। ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਹਾਂ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਝ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ, ਅਸੀਂ ਤੈਨੂੰ ਘੜੀਸਾਂਗੇ। ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆਣ। ਕੋਈ ਚੱਕਰ ਹੀ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ। ਠੀਕ ਹੈ ਨਾ, ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲੇ ਆ? ਹਾਂਜੀ ਹਾਂਜੀ, ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਹਾਂਜੀ, ਬੋਲੋ ਬਾਈ। ਬੋਲੋ ਦਾ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ, ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ। ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ। ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਕਿਵੇਂ ਘਰ ਠੀਕ ਆ ਪਰਿਵਾਰ? ਨਹੀਂ, ਪਰਿਵਾਰ ਤੇ ਸਭ ਠੀਕ ਠਾਕ ਹੈ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਹੈ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ ਐਸਸੀ ਆ, ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ। ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ। ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ, ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਏ ਦਾ। ਨਹੀਂ ਬਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। ਸੀਐਮ ਮੁੱਖ ਮੰਤਰੀ ਰਵਿਦਾਸੀਆ ਆ, ਤੇ ਤੁਸੀਂ ਕਹਿਣ ਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ ਬਣ ਕੇ। ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਚਮਿਆਰ ਜਾਂ ਮਜਬੀ। ਹੈਲੋ, ਹਾਂਜੀ ਹਾਂਜੀ, ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ। ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਂ ਲੱਤਾ ਕਿਸੇ ਮੁੱਖ ਮੰਤਰੀ ਨਾਲ? ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਲਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ? ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਮੈਂ ਸੁਣਦਾ ਪਿਆ। ਹਾਂਜੀ ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ। ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੱਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ। ਮੱਟ ਸ਼ੇਰੋਂ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ। ਹੁਣ ਤੇਰੇ ਮਗਰ ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ।
ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਰਮਦਾਸ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਣਾ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋ ਵਾਲੇ ਤੇਰੇ ਵਾਸਤੇ ਲਾਈਵ ਹੋਊਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆਂ ਬਾਰੇ? ਨਹੀਂ, ਤੂੰ ਗੱਲ ਨਹੀਂ ਕੀਤੀ। ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ, ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ ਤੇ ਤੇਰੇ ਨਾਲ ਉਹ ਫੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ ਤੂੰ ਉਹਦੀ ਇੰਟਰਵਿਊ ਲੈਣ ਡਿਆ, ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ? ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ। ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ, ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ, ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜ਼੍ਹਬੀ? ਦੱਸੋ ਮੇਰਾ। ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ। ਤੁਸੀਂ ਮੁੱਖ ਮੰਤਰੀ ਦੀ ਰੀਸ ਕਰਨ ਦੇ। ਸੁਣੋ ਉਸਤਾਦ, ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀਏ ਸਿੱਖ ਵੀ ਮੇਰੇ ਭਰਾ ਨੇ ਤੇ ਮਜ਼੍ਹਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜ਼੍ਹਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜ਼੍ਹਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿੰਨੇ ਵੀ ਅਸੀਂ ਆ ਨਾ, ਸਾਨੂੰ ਮਜ਼੍ਹਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ, ਮਜ਼੍ਹਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਸੀਐਮ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਣ ਦੇ ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ, ਤੁਸੀਂ ਤਵਾ ਲਾਉਣ ਦੇ ਮੇਰੇ ਭਰਾ ਨੇ। ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ, ਮੇਰੇ ਮਜ਼੍ਹਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਤੁਸੀਂ ਮੇਰੇ ਭਰਾ ਨਹੀਂ? ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ, ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨਹੀਂ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ। ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ ਰਮਦਾਸ ਸਿੱਖ ਮੇਰੇ ਭਰਾ ਨਹੀਂ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਸਿੱਖ ਬਾਰੇ ਜਾਂ ਮਜ਼੍ਹਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ ਸੀਐਮ ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡਿਆ ਨਾ, ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ, ਇਹ ਮਜ਼ਾਕ ਨਹੀਂ ਆ ਰਵਿਦਾਸੀਆਂ ਦਾ, ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਗਲਤ ਗੱਲ ਆ। ਨਹੀਂ, ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ। ਅਸੀਂ ਵੀਡੀਓ ਡਾਊਨਲੋਡ ਕਰ ਲਈ ਆ। ਹੁਣ ਤੂੰ
ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਤੁਹਾਡੇ ਘੜੀਸਾਂਗੇ, ਵਰਗੇ ਲੋਕ ਅਸੀਂ ਨਾ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ, ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ। ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ, ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ, ਠੀਕ ਹੈ ਜੀ। ਮੇਰੇ ਨਾਲ ਖੁਦ ਰਮਦਾਸੀਆ ਸਿੱਖ, ਚਲੋ ਕੋਈ ਗੱਲ ਨਹੀਂ, ਯਾਰ ਦੋਸਤ, ਕੋਈ ਗੱਲ ਨਹੀਂ, ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1, ਠੀਕ ਹੈ। ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਰਾਮਦਾਸ ਮੁਸਲਮਾਨ ਸਾਡੇ ਭਰਾ ਆ, ਪਰ ਤੂੰ ਉਹਨਾਂ ਦੇ ਨਾਲ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ, ਉਹ ਤੈਨੂੰ ਤੂੰ ਮੁਸਲਮਾਨ ਹੋ ਸਕਦਾ, ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮੌਜੂਬੀ ਤੇ ਰਵਿਦਾਸੀਏ ਸਾਡੇ ਭਰਾ ਆ, ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ, ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਰਹੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ, ਅਸੀਂ ਤੇ ਇਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਆ, ਉਹੀ ਤੁਸੀਂ ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਆ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਝ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ, ਅਸੀਂ ਤੈਨੂੰ ਘੜੀਸਾਂਗੇ, ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆਣ। ਕੋਈ ਚੱਕਰ ਹੀ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ, ਠੀਕ ਹੈ ਨਾ, ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ। ਹਾਂਜੀ ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਬੋਲੋ ਬਾਈ। ਬੋਲੋ ਤਾਂ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ, ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ, ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ। ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਕਿਵੇਂ ਘਰ ਠੀਕ ਆ ਪਰਿਵਾਰ? ਨਹੀਂ ਪਰਿਵਾਰ ਤੇ ਸਭ ਠੀਕ ਠਾਕ ਆ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਆ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ ਐਸਸੀ ਆ, ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ? ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ, ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ, ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਏ ਦਾ। ਨਹੀਂ ਬਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। ਸੀਐਮ ਮੁੱਖ ਮੰਤਰੀ ਰਵਿਦਾਸੀਆ ਆ, ਤਾਂ ਤੁਸੀਂ ਕਹਿੰਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ, ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ ਬਣ ਕੇ। ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਨੂੰ। ਹਾਂ ਕਰੋ। ਮੈਂ ਕਿਤੇ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ? ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ, ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਂ ਲੱਤਾ ਕਿਸੇ ਮੁੱਖ ਮੰਤਰੀ ਨਾਲ? ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਲਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ, ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਮੈਂ ਸੁਣਦਾ ਪਿਆ। ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ, ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੱਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ। ਮੱਟ ਸ਼ੇਰੋਂ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ ਹੁਣ ਤੇਰੇ ਮਗਰ। ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ, ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿੱਚਰਾਂ ਕਰੋ
ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ, ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਂਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆਂ ਬਾਰੇ? ਨਹੀਂ, ਤੂੰ ਗੱਲ ਨਹੀਂ ਕੀਤੀ, ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ, ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ ਤੇ ਤੇਰੇ ਨਾਲ ਉਹ ਫੁੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ, ਤੂੰ ਉਹਦੀ ਇੰਟਰਵਿਊ ਲੈਣ ਡਿਆ, ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ, ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ? ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ, ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ, ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ, ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜ਼੍ਹਬੀ, ਦੱਸੋ ਮੇਰਾ। ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ, ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ, ਤੁਸੀਂ ਮੁੱਖ ਮੰਤਰੀ ਦੀ ਰੀਸ ਕਰਦੇ। ਗੱਲ ਸੁਣੋ ਉਸਤਾਦ, ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀਏ ਸਿੱਖ ਵੀ ਮੇਰੇ ਭਰਾ ਨੇ ਤੇ ਮਜ਼੍ਹਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜ਼੍ਹਬੀ ਸਿੱਖ ਗਲਤ ਬੰਦੇ ਨੇ? ਨਹੀਂ, ਤੂੰ ਮਜ਼੍ਹਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿੰਨੇ ਵੀ ਅਸੀਂ ਆ ਨਾ, ਸਾਨੂੰ ਮਜ਼੍ਹਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ, ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ। ਮਜ਼੍ਹਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਸੀਐਮ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਣ ਦੇ ਰਵਿਦਾਸੀਆਂ ਨੂੰ ਕੰਮ ਕਰ ਸਕਦਾ ਹੈ। ਨਹੀਂ, ਤੁਸੀਂ ਤਵਾ ਲਾਉਣ ਦੇ ਰਵਿਦਾਸੀਆਂ ਨੂੰ। ਮੇਰੇ ਭਰਾ ਨਹੀਂ, ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ, ਮੇਰੇ ਮਜ਼੍ਹਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਤੁਸੀਂ ਮੇਰੇ ਭਰਾ ਨਹੀਂ? ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ, ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ। ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ ਰਮਦਾਸੀਏ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸੀਏ ਸਿੱਖ ਬਾਰੇ ਜਾਂ ਮਜ਼੍ਹਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ ਸੀਐਮ ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡਿਆ ਨਾ, ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ, ਇਹ ਮਜ਼ਾਕ ਨਹੀਂ ਆ ਰਵਿਦਾਸੀਆਂ ਦਾ, ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ? ਤੂੰ ਗਲਤ ਗੱਲ ਆ। ਨਹੀਂ, ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ। ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ, ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ। ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ। ਠੀਕ ਹੈ ਜੀ? ਮੇਰੇ ਨਾਲ ਖੁਦ ਰਮਦਾਸੀਏ ਸਿੱਖ। ਚਲੋ ਕੋਈ ਗੱਲ ਨਹੀਂ, ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50।
ਤੇ ਗਿਣਨਗੇ 1। ਠੀਕ ਹੈ। ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਰਾਮਦਾਸ ਮੁਸਲਮਾਨ ਜੀ ਸਾਡੇ ਮੇਰੇ ਭਰਾ ਆ, ਪਰ ਤੂੰ ਉਹਨਾਂ ਦੇ ਨਾਂ ਦੇ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ। ਉਹ ਤੈਨੂੰ ਤੂੰ ਮੁਸਲਮਾਨ ਹੋ ਸਕਦਾ? ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮੌਜਵੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ। ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਰਹੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਇਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਆ। ਉਹੀ ਤੁਸੀਂ ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਆ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਝ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ ਅਸੀਂ। ਤੈਨੂੰ ਘੜੀਸਾਂਗੇ, ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆਣ ਕੇ। ਕੋਈ ਚੱਕਰ ਹੀ ਨਹੀਂ। ਕੋਈ ਗੱਲ ਨਹੀਂ, ਕੋਈ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ। ਠੀਕ ਹੈ ਨਾ, ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ। ਹਾਂਜੀ ਹਾਂਜੀ ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਹਾਂਜੀ ਬੋਲੋ ਬਾਈ। ਬੋਲੋ ਤਾਂ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ, ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ। ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ। ਸਤਿ ਸ਼੍ਰੀ ਅਕਾਲ ਜੀ ਬਾਈ। ਹੋਰ ਕਿਵੇਂ ਘਰ ਠੀਕ ਹੈ ਪਰਿਵਾਰ? ਨਹੀਂ ਪਰਿਵਾਰ ਤੇ ਸਭ ਠੀਕ ਠਾਕ ਆ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਹੈ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ ਐਸਸੀ ਆ, ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ। ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ। ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ, ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ। ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਏ ਦਾ। ਨਹੀਂ ਬਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। ਸੀਐਮ ਮੁੱਖ ਮੰਤਰੀ ਰਵਿਦਾਸੀਆ ਆ, ਤੇ ਤੁਸੀਂ ਕਹਿਣ ਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ ਬਣ ਕੇ। ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਨੂੰ। ਹਾਂ ਕਰੋ। ਮੈਂ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਹਾਂਜੀ ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ। ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਲ ਲੱਤਾ ਕਿਸੇ ਮੁੱਖ ਮੰਤਰੀ ਨਾਲ। ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਲਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ? ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਮੈਂ ਸੁਣਦਾ ਪਿਆ। ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ। ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲਿੱਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ। ਮੱਟ ਸ਼ੇਰੋਂ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ। ਹੁਣ ਤੇਰੇ ਮਗਰ ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ। ਮੈਂ ਕਦੋਂ ਗੱਲ ਕੀਤੀ ਵੀ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਣਾ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ, ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ। ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਂਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂੰਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ।
ਮੈਂ ਕਦੋਂ ਗੱਲ ਕੀਤੀ ਹੈ ਰਮਦਾਸ ਬਾਰੇ? ਨਹੀਂ, ਤੂੰ ਗੱਲ ਨਹੀਂ ਕੀਤੀ। ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ, ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੁੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ, ਤੂੰ ਉਹਦੀ ਇੰਟਰਵਿਊ ਲੈਣ ਡਿਆ, ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ? ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ, ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਬਾਲਮੀਕੀਏ ਮਜਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ, ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ, ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜਬੀ, ਦੱਸੋ ਮੇਰਾ। ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ, ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ। ਤੁਸੀਂ ਮੁੱਖ ਮੰਤਰੀ ਦੀ ਰੀਸ ਕਰਦੇ ਆ। ਸੁਣੋ ਉਸਤਾਦ, ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀ ਸਿੱਖ ਵੀ ਮੇਰੇ ਭਰਾ ਨੇ ਤੇ ਮਜਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿਹੜੇ ਵੀ ਅਸੀਂ ਆ ਨਾ, ਸਾਨੂੰ ਮਜਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ, ਮਜਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਣ ਦੇ ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ, ਤੁਸੀਂ ਤਵਾ ਲਾਉਣ ਦੇ ਮੇਰੇ ਭਰਾ ਨੇ। ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ, ਮੇਰੇ ਮਜਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਤੁਸੀਂ ਮੇਰੇ ਭਰਾ ਨੇ? ਨਹੀਂ, ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ, ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ। ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ ਰਮਦਾਸ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਸਿੱਖ ਬਾਰੇ ਜਾਂ ਮਜਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ CM ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡੇ ਨਾ, ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ, ਇਹ ਮਜ਼ਾਕ ਨਹੀਂ ਆ ਰਵਿਦਾਸੀਆਂ ਦਾ, ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਗਲਤ ਗੱਲ ਆ। ਨਹੀਂ, ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ। ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ। ਠੀਕ ਹੈ ਜੀ? ਮੇਰੇ ਨਾਲ ਖੁਦ ਰਮਦਾਸੀਆ ਸਿੱਖ। ਚਲੋ ਕੋਈ ਗੱਲ ਨਹੀਂ, ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1। ਠੀਕ ਹੈ? ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ, ਪਰ ਤੂੰ ਉਹਨਾਂ ਦੇ ਨਾਲ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ। ਉਹ ਤੂੰ ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮਜਬੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ। ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ।
ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿੰਦੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਇਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਆ। ਉਹੀ ਤੁਸੀਂ ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਆ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਝ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ ਅਸੀਂ, ਤੈਨੂੰ ਘੜੀਸਾਂਗੇ। ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆ ਕੇ। ਕੋਈ ਚੱਕਰ ਹੀ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ, ਠੀਕ ਹੈ ਨਾ? ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ। ਹਾਂਜੀ ਹਾਂਜੀ ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਹਾਂਜੀ ਬੋਲੋ ਬਾਈ। ਬੋਲੋ ਤਾਂ ਇਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ, ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ, ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ। ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਕਿਵੇਂ ਘਰ ਠੀਕ ਹੈ ਪਰਿਵਾਰ? ਨਹੀਂ ਪਰਿਵਾਰ ਤੇ ਸਭ ਠੀਕ ਠਾਕ ਆ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਹੈ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ ਐਸਸੀ ਆ, ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ? ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ। ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਾਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ, ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਏ ਦਾ। ਨਹੀਂ ਬਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। ਸੀਐਮ ਮੁੱਖ ਮੰਤਰੀ ਰਵਿਦਾਸੀਆ ਆ, ਤਾਂ ਤੁਸੀਂ ਕਹਿੰਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਆਪ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ। ਬਣ ਕੇ ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਹਾਂਜੀ ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ। ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਂ ਲੱਤਾ ਕਿਸੇ ਮੁੱਖ ਮੰਤਰੀ ਨਾਲ? ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਲਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ? ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਮੈਂ ਸੁਣਦਾ ਪਿਆ। ਹਾਂਜੀ ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ। ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲਿੱਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ। ਹੁਣ ਤੇਰੇ ਮਗਰ ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਤੁਸੀਂ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਣਾ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ, ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਂਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆਂ ਬਾਰੇ? ਨਹੀਂ ਤੂੰ ਗੱਲ ਨਹੀਂ ਕੀਤੀ। ਤੇਰੀ ਹੁਣ ਪੀਤੀ ਹੋਈ ਆ ਸ਼ਰਾਬ, ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ ਤੂੰ ਉਹਦੀ ਇੰਟਰਵਿਊ ਲੈਣ ਡਿਆ। ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ, ਤੇ ਮਰੇ ਹੋਏ ਜਾਨਵਰ ਇਹ ਤੇ
ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ। ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ, ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ, ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ, ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿਹੜੇ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜ਼੍ਹਬੀ, ਦੱਸੋ ਮੇਰਾ। ਤੇਰੀ ਵੀਡੀਓ ਆ, ਤੇਰੀ ਵੀਡੀਓ ਆ, ਤੇਰੇ ਪੇਜ ਤੋਂ ਪਈ ਹੋਈ ਆ, ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ। ਤੁਸੀਂ ਮੁੱਖ ਮੰਤਰੀ ਦੀ ਰੀਸ ਕਰਦੇ ਆ। ਸੁਣੋ ਉਸਤਾਦ, ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀ ਸਿੱਖ ਵੀ ਮੇਰੇ ਭਰਾ ਨੇ ਤੇ ਮਜ਼੍ਹਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜ਼੍ਹਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜ਼੍ਹਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿਹੜੇ ਵੀ ਐਸੀ ਆ ਨਾ, ਸਾਨੂੰ ਮਜ਼੍ਹਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ, ਮਜ਼੍ਹਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਂਦੇ ਹੋ ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ, ਤੁਸੀਂ ਤਵਾ ਲਾਉਂਦੇ ਹੋ ਰਵਿਦਾਸੀਆਂ ਨੂੰ। ਮੇਰੇ ਭਰਾ ਨੇ, ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ, ਮੇਰੇ ਮਜ਼੍ਹਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਮੇਰੇ ਭਰਾ ਨੇ? ਨਹੀਂ, ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ, ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ। ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ ਰਮਦਾਸ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਸਿੱਖ ਬਾਰੇ ਜਾਂ ਮਜ਼੍ਹਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ CM ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡੇ ਨਾ, ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ, ਇਹ ਮਜ਼ਾਕ ਨਹੀਂ ਰਵਿਦਾਸੀਆਂ ਦਾ, ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਗਲਤ ਗੱਲ ਆ। ਨਹੀਂ, ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ। ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ। ਠੀਕ ਹੈ ਜੀ, ਮੇਰੇ ਨਾਲ ਖੁਦ ਰਮਦਾਸੀਆ ਸਿੱਖ। ਚਲੋ ਕੋਈ ਗੱਲ ਨਹੀਂ, ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1। ਠੀਕ ਹੈ, ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ, ਪਰ ਤੂੰ ਉਹਨਾਂ ਦੇ ਨਾਲ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ। ਉਹ ਤੂੰ ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮਜ਼੍ਹਬੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ, ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿੰਦੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਏਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ।
ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਹੈ। ਉਹੀ ਤੁਸੀਂ ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਹਾਂ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਝ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ ਅਸੀਂ, ਤੈਨੂੰ ਘੜੀਸਾਂਗੇ। ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆ ਕੇ। ਕੋਈ ਚੱਕਰ ਹੀ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ, ਠੀਕ ਹੈ ਨਾ? ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲੇ? ਹਾਂਜੀ ਹਾਂਜੀ ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਹਾਂਜੀ ਬੋਲੋ ਬਾਈ। ਬੋਲੋ ਤਾਂ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ, ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ, ਤੁਸੀਂ ਕਹਿੰਦੇ ਵੀ ਸਾਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ। ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਕਿਵੇਂ ਘਰ ਠੀਕ ਹੈ ਪਰਿਵਾਰ? ਨਹੀਂ ਪਰਿਵਾਰ ਤੇ ਸਭ ਠੀਕ ਠਾਕ ਆ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਆ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ ਐਸਸੀ ਆ, ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ? ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ। ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ, ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਆ ਦਾ। ਨਹੀਂ ਬਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। ਸੀਐਮ ਮੁੱਖ ਮੰਤਰੀ ਰਵਿਦਾਸੀਆ ਆ, ਤਾਂ ਤੁਸੀਂ ਕਹਿਣ ਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ ਬਣ ਕੇ। ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਹਾਂਜੀ ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ। ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਂ ਲੱਤਾ ਕਿਸੇ ਮੁੱਖ ਮੰਤਰੀ ਨਾਲ? ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਦਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ? ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਮੈਂ ਸੁਣਦਾ ਪਿਆ। ਹਾਂਜੀ ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ। ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੱਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ। ਮੱਟ ਸ਼ੇਰੋਂ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ। ਹੁਣ ਤੇਰੇ ਮਗਰ ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਤੁਸੀਂ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿੱਚਰਾਂ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ, ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਂਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆ ਬਾਰੇ? ਨਹੀਂ ਤੂੰ ਗੱਲ ਨਹੀਂ ਕੀਤੀ। ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੁੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ ਤੂੰ ਉਹਦੀ ਇੰਟਰਵਿਊ ਲੈਣ ਡਿਆ। ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ
ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ। ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ, ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ, ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ, ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿਹੜੇ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜ਼੍ਹਬੀ ਦੱਸੋ ਮੇਰਾ ਤੇਰੀ ਵੀਡੀਓ ਆ, ਤੇਰੀ ਵੀਡੀਓ ਆ, ਤੇਰੇ ਪੇਜ ਤੋਂ ਪਈ ਹੋਈ ਆ, ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ। ਤੁਸੀਂ ਮੁੱਖ ਮੰਤਰੀ ਦੀ ਰੀਸ ਕਰਨ ਦੇ। ਸੁਣੋ ਉਸਤਾਦ, ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀ ਸਿੱਖ ਵੀ ਮੇਰੇ ਭਰਾ ਨੇ ਤੇ ਮਜ਼੍ਹਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜ਼੍ਹਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜ਼੍ਹਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿੰਨੇ ਵੀ ਐਸੀ ਆ ਨਾ, ਸਾਨੂੰ ਮਜ਼੍ਹਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ, ਮਜ਼੍ਹਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਸੀਐਮ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਂਦੇ ਹੋ ਰਵਿਦਾਸੀਆਂ ਨੂੰ। ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ, ਤੁਸੀਂ ਤਵਾ ਲਾਉਂਦੇ ਹੋ ਰਵਿਦਾਸੀਆਂ ਨੂੰ। ਮੇਰੇ ਭਰਾ ਨੇ, ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ, ਮੇਰੇ ਮਜ਼੍ਹਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਤੁਸੀਂ ਮੇਰੇ ਭਰਾ ਨੇ? ਨਹੀਂ, ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ, ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ। ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ ਰਮਦਾਸ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਸਿੱਖ ਬਾਰੇ ਜਾਂ ਮਜ਼੍ਹਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ ਸੀਐਮ ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡੇ ਨਾ, ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ, ਇਹ ਮਜ਼ਾਕ ਨਹੀਂ ਹੈ ਰਵਿਦਾਸੀਆਂ ਦਾ, ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਗਲਤ ਗੱਲ ਆ। ਨਹੀਂ, ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ। ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ। ਠੀਕ ਹੈ ਜੀ, ਮੇਰੇ ਨਾਲ ਖੁਦ ਰਮਦਾਸੀਆ ਸਿੱਖ। ਚਲੋ ਕੋਈ ਗੱਲ ਨਹੀਂ, ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1। ਠੀਕ ਹੈ, ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋਣ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ, ਪਰ ਤੂੰ ਉਹਨਾਂ ਦੇ ਨਾਲ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ। ਉਹ ਤੂੰ ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮਜ਼੍ਹਬੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ, ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਦੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਏਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਹੈ। ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਹਾਂ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਛ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਤੈਨੂੰ ਘੜੀਸਾਂਗੇ, ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆਣ। ਕੋਈ ਚੱਕਰ ਹੀ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ। ਠੀਕ ਹੈ ਨਾ, ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ। ਹਾਂਜੀ, ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਬੋਲੋ।
ਬਾਈ ਬੋਲੋ ਤਾਂ ਇਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ ਤੁਸੀਂ ਕਹਿੰਦੇ ਵੀ ਸਾਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ। ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਕਿਵੇਂ ਘਰ ਠੀਕ ਆ ਪਰਿਵਾਰ? ਨਹੀਂ ਪਰਿਵਾਰ ਤੇ ਸਭ ਠੀਕ ਠਾਕ ਆ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਆ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ ਐਸਸੀ ਆ ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ। ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ, ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਆ ਦਾ। ਨਹੀਂ ਬਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। ਸੀਐਮ ਮੁੱਖ ਮੰਤਰੀ ਰਵਿਦਾਸੀਆ ਆ ਤੇ ਤੁਸੀਂ ਕਹਿਣ ਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ ਬਣ ਕੇ। ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਕਿਤੇ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਹਾਂਜੀ ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ। ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਂ ਲੱਤਾ ਕਿਸੇ ਮੁੱਖ ਮੰਤਰੀ ਨਾਲ? ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਲਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ? ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਮੈਂ ਸੁਣਦਾ ਪਿਆ। ਹਾਂਜੀ ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ। ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੱਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ ਹੁਣ ਤੇਰੇ ਮਗਰ। ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਣਾ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆ ਬਾਰੇ? ਨਹੀਂ ਤੂੰ ਗੱਲ ਨਹੀਂ ਕੀਤੀ। ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ ਤੇ ਤੇਰੇ ਨਾਲ ਉਹ ਫੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ ਤੂੰ ਉਹਦੀ ਇੰਟਰਵਿਊ ਲੈਣ ਡਿਆ। ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ? ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ। ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ, ਇਹ ਤੈਨੂੰ ਪਤਾ ਹੋਊਗਾ।
ਭਾਜੀ ਮੈਂ ਕਿਹੜੇ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜਬੀ ਕਿੱਥੇ ਦੱਸੋ ਮੇਰਾ ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ ਤੁਸੀਂ ਮੁੱਖ ਮੰਤਰੀ ਦੀ ਰੀਸ ਕਰਨ ਦੇ। ਸੁਣੋ ਉਸਤਾਦ, ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀ ਸਿੱਖ ਵੀ ਮੇਰੇ ਭਰਾ ਨੇ ਤੇ ਮਜਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿੰਨੇ ਵੀ ਐਸੀ ਆ ਨਾ, ਸਾਨੂੰ ਮਜਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ, ਮਜਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਸੀਐਮ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਣ ਦੇ ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ, ਤੁਸੀਂ ਤਵਾ ਲਾਉਣ ਦੇ ਮੇਰੇ ਭਰਾ ਨੇ। ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ, ਮੇਰੇ ਮਜਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਤੁਸੀਂ ਮੇਰੇ ਭਰਾ ਨੇ? ਨਹੀਂ, ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ, ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ। ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ ਰਮਦਾਸ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਸਿੱਖ ਬਾਰੇ ਜਾਂ ਮਜਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ ਸੀਐਮ ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡਿਆ ਨਾ, ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ, ਇਹ ਮਜ਼ਾਕ ਨਹੀਂ ਆ ਰਵਿਦਾਸੀਆਂ ਦਾ, ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਗਲਤ ਗੱਲ ਆ। ਨਹੀਂ, ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ। ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ। ਠੀਕ ਹੈ ਜੀ, ਮੇਰੇ ਨਾਲ ਖੁਦ ਰਮਦਾਸ। ਚਲੋ ਕੋਈ ਗੱਲ ਨਹੀਂ ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1। ਠੀਕ ਹੈ, ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ, ਪਰ ਤੂੰ ਉਹਨਾਂ ਦੇ ਨਾਲ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ। ਉਹ ਤੂੰ ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮੌਜਬੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਰਹੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਏਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਹੈ। ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਹਾਂ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਛ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਤੈਨੂੰ ਘੜੀਸਾਂਗੇ, ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆਣ। ਕੋਈ ਚੱਕਰ ਹੀ ਨਹੀਂ, ਕੋਈ ਗੱਲ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ। ਠੀਕ ਹੈ ਨਾ, ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲੇ? ਹਾਂਜੀ ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਬੋਲੋ ਬਾਈ। ਬੋਲੋ ਤਾਂ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ, ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ। ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ। ਸਤਿ ਸ਼੍ਰੀ ਅਕਾਲ ਜੀ ਬਾਈ। ਹੋਰ ਕਿਵੇਂ ਘਰ ਠੀਕ ਆ ਪਰਿਵਾਰ? ਨਹੀਂ ਪਰਿਵਾਰ ਤੇ ਸਭ ਠੀਕ ਠਾਕ ਆ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਆ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ SC ਆ, ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ?
ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ ਨਾ, ਨਹੀਂ ਮੈਨੂੰ ਨਹੀਂ ਸਮਝ ਤੱਕ ਹੌਲੀ ਨਹੀਂ ਬੋਲੋ। ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ, ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਏ ਦਾ। ਨਹੀਂ ਬਾਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ। ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। CM ਮੁੱਖ ਮੰਤਰੀ ਰਵਿਦਾਸੀਆ ਆ, ਤਾਂ ਤੁਸੀਂ ਕਹਿੰਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਬਣ ਕੇ, ਪਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ। ਬਣ ਕੇ ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਕਿਤੇ ਚਮਾਰ ਜਾਂ ਮਜਬੀ। ਹੈਲੋ ਹਾਂਜੀ ਹਾਂਜੀ ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ। ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਂ ਲੱਤਾ ਕਿਸੇ ਮੁੱਖ ਮੰਤਰੀ ਨਾਲ? ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਲਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ? ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਹੈਲੋ ਮੈਂ ਸੁਣਦਾ ਪਿਆ। ਹਾਂਜੀ ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ। ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੱਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ। ਹੁਣ ਤੇਰੇ ਮਗਰ ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਤੁਸੀਂ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਰਮਦਾਸ? ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਰਾਂ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ, ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆਂ ਬਾਰੇ? ਨਹੀਂ ਤੂੰ ਗੱਲ ਨਹੀਂ ਕੀਤੀ। ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੁੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ, ਤੂੰ ਉਹਦੀ ਇੰਟਰਵਿਊ ਲੈਣ ਡਿਆ, ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ? ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ। ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ। ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜ਼੍ਹਬੀ? ਦੱਸੋ ਮੇਰਾ। ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ, ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ। ਤੁਸੀਂ ਮੁੱਖ ਮੰਤਰੀ ਦੀ ਰੀਸ ਕਰਦੇ ਸੁਣੋ ਉਸਤਾਦ, ਤੁਸੀਂ ਭੜਕਾਓ ਨਾ ਇਹਨੂੰ। ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀਏ ਸਿੱਖ ਵੀ ਮੇਰੇ ਭਰਾ ਨੇ ਤੇ ਮਜ਼੍ਹਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ
ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜ਼੍ਹਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜ਼੍ਹਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿੰਨੇ ਕਦੋਂ ਵੀ ਕਿਹਾ? ਐਸੀ ਆ ਨਾ, ਸਾਨੂੰ ਮਜ਼੍ਹਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਭਾਜੀ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ। ਭਾਜੀ ਮਜ਼੍ਹਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਸੀਐਮ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਣ ਦੇ ਰਵਿਦਾਸੀਆਂ ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ, ਤੁਸੀਂ ਤਵਾ ਲਾਉਣ ਦੇ ਰਵਿਦਾਸੀਆਂ ਨੂੰ। ਮੇਰੇ ਭਰਾ ਨੇ। ਤੇਰੇ ਭਰਾ ਨੇ। ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਉਲਟਾ ਨਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ। ਮੇਰੇ ਮਜ਼੍ਹਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਤੁਸੀਂ ਮੇਰੇ ਭਰਾ ਨੇ? ਨਹੀਂ, ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ। ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ। ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ। ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ। ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ ਰਮਦਾਸ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਸਿੱਖ ਬਾਰੇ ਜਾਂ ਮਜ਼੍ਹਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ ਸੀਐਮ ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡਿਆ ਨਾ। ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ, ਇਹ ਮਜ਼ਾਕ ਨਹੀਂ ਆ ਰਵਿਦਾਸੀਆਂ ਦਾ। ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ? ਤੂੰ ਗਲਤ ਗੱਲ ਆ। ਨਹੀਂ, ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ। ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ। ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ। ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ। ਠੀਕ ਹੈ ਜੀ। ਮੇਰੇ ਨਾਲ ਖੁਦ ਰਮਦਾਸ ਸਿੱਖ। ਚਲੋ ਕੋਈ ਗੱਲ ਨਹੀਂ ਯਾਰ ਦੋਸਤ ਛੱਡ। ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1। ਠੀਕ ਹੈ। ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋਣ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ। ਪਰ ਤੂੰ ਉਹਨਾਂ ਦੇ ਨਾਂ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ। ਉਹ ਤੈਨੂੰ ਤੂੰ ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮੌਜਬੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ। ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਰਹੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਏਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ। ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ। ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਆ। ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਆ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਛ ਕਰ ਲਾ। ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਤੈਨੂੰ ਘੜੀਸਾਂਗੇ। ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆਣ ਕੇ। ਕੋਈ ਚੱਕਰ ਹੀ ਨਹੀਂ। ਕੋਈ ਗੱਲ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ। ਠੀਕ ਹੈ ਨਾ। ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ। ਹਾਂਜੀ ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਬੋਲੋ ਬਾਈ। ਬੋਲੋ ਤਾਂ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ। ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ। ਸਤਿ ਸ਼੍ਰੀ ਅਕਾਲ ਜੀ ਬਾਈ। ਹੋਰ ਕਿਵੇਂ ਘਰ ਠੀਕ ਹੈ ਪਰਿਵਾਰ? ਨਹੀਂ ਪਰਿਵਾਰ ਤੇ ਸਭ ਠੀਕ ਠਾਕ ਆ। ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਹੈ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ SC ਆ ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ। ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ। ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ। ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ। ਤੂੰ ਰਵਿਦਾਸੀਏ ਦਾ
ਨਹੀਂ ਬਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ। ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ, ਸੀਐਮ ਮੁੱਖ ਮੰਤਰੀ ਰਵਿਦਾਸੀਆ ਆ ਤੇ ਤੁਸੀਂ ਕਹਿੰਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਆਪ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ। ਬਣ ਕੇ ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਕਿਤੇ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਹਾਂਜੀ ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਈ ਕੋਈ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ, ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਂ ਲੱਤਾ ਕਿਸੇ ਮੁੱਖ ਮੰਤਰੀ ਨਾਲ। ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਲਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ? ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਹੈਲੋ ਮੈਂ ਸੁਣਦਾ ਪਿਆ। ਹਾਂਜੀ ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ। ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੱਤਾ ਕਿਸੇ। ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ ਹੁਣ ਤੇਰੇ ਮਗਰ। ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਤੁਸੀਂ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਰਾਂ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਂਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂੰਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆਂ ਬਾਰੇ? ਨਹੀਂ ਤੂੰ ਗੱਲ ਨਹੀਂ ਕੀਤੀ। ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੁੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ ਤੂੰ ਉਹਦੀ ਇੰਟਰਵਿਊ ਲੈਣ ਡਿਆ, ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ? ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ। ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ, ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜ਼੍ਹਬੀ ਦੱਸੋ ਮੇਰਾ? ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ। ਤੁਸੀਂ ਮੁੱਖ ਮੰਤਰੀ ਦੀ ਰੀਸ ਕਰਦੇ ਆ। ਸੁਣੋ ਉਸਤਾਦ ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀਏ ਸਿੱਖ ਵੀ ਮੇਰੇ ਭਰਾ ਨੇ ਤੇ ਮਜ਼੍ਹਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜ਼੍ਹਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜ਼੍ਹਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿਹੜੇ ਵੀ ਅਸੀਂ ਆ ਨਾ ਸਾਨੂੰ ਮਜ਼੍ਹਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ। ਮਜ਼੍ਹਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ
ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਣ ਦੇ ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ, ਤੁਸੀਂ ਤਵਾ ਲਾਉਣ ਦੇ ਰਵਿਦਾਸੀਆਂ ਨੂੰ। ਮੇਰੇ ਭਰਾ ਨੇ, ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ, ਮੇਰੇ ਮਜਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਤੁਸੀਂ ਮੇਰੇ ਭਰਾ ਨੇ? ਨਹੀਂ, ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ, ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ। ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ ਰਮਦਾਸ ਇਸ਼ਕ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਇਸ਼ਕ ਬਾਰੇ ਜਾਂ ਮਜਬੀ ਇਸ਼ਕ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ CM ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡੇ ਨਾ। ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ, ਇਹ ਮਜ਼ਾਕ ਨਹੀਂ ਰਵਿਦਾਸੀਆਂ ਦਾ। ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਗਲਤ ਗੱਲ ਆ। ਨਹੀਂ, ਤੂੰ ਇਹ ਮਜ਼ਾਕ ਨਹੀਂ ਉਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ। ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ। ਠੀਕ ਹੈ ਜੀ, ਮੇਰੇ ਨਾਲ ਖੁਦ ਰਮਦਾਸ। ਚਲੋ ਕੋਈ ਗੱਲ ਨਹੀਂ, ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1। ਠੀਕ ਹੈ, ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ, ਪਰ ਤੂੰ ਉਹਨਾਂ ਦੇ ਨਾਲ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ। ਉਹ ਤੂੰ ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮੌਜੂਬੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ। ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਰਹੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਏਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਹੈ। ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਹਾਂ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਛ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਤੈਨੂੰ ਘੜੀਸਾਂਗੇ। ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆ ਕੇ। ਕੋਈ ਚੱਕਰ ਹੀ ਨਹੀਂ। ਕੋਈ ਗੱਲ ਨਹੀਂ, ਕੋਈ ਨਹੀਂ, ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ। ਠੀਕ ਹੈ ਨਾ, ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲੇ। ਹਾਂਜੀ ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਬੋਲੋ ਬਾਈ। ਬੋਲੋ ਤਾਂ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ, ਤੇ ਤੂੰ ਆਪ CM ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ। ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ CM। ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਕਿਵੇਂ ਘਰ ਠੀਕ ਹੈ ਪਰਿਵਾਰ? ਨਹੀਂ, ਪਰਿਵਾਰ ਤੇ ਸਭ ਠੀਕ ਠਾਕ ਆ। ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਆ ਵੀ CM ਮੁੱਖ ਮੰਤਰੀ ਜਿਹੜਾ ਉਹ SC ਆ, ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ? ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ। ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਾਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ, ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ। ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਏ ਦਾ। ਨਹੀਂ ਬਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ। ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। CM ਮੁੱਖ ਮੰਤਰੀ ਰਵਿਦਾਸੀਆ ਆ, ਤਾਂ ਤੁਸੀਂ ਕਹਿਣ ਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ ਬਣ ਕੇ। ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਚਮਾਰ ਜਾਂ ਮਜਬੀ। ਹੈਲੋ ਹਾਂਜੀ
ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਈ ਕੋਈ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ, ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾ ਲੱਤਾ ਕਿਸੇ ਮੁੱਖ ਮੰਤਰੀ ਨਾਲ। ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਲਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ, ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਮੈਂ ਸੁਣਦਾ ਪਿਆ। ਹਾਂਜੀ ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ, ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੈਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ ਹੁਣ ਤੇਰੇ ਮਗਰ। ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦੇ ਆ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ, ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਤੁਸੀਂ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਰਾਂ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ, ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਂਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂੰਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆਂ ਬਾਰੇ? ਨਹੀਂ ਤੂੰ ਗੱਲ ਨਹੀਂ ਕੀਤੀ, ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ, ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ, ਤੂੰ ਉਹਦੀ ਇੰਟਰਵਿਊ ਲੈਣ ਡਿਆ, ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ? ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ, ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ, ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜਬੀ ਦੱਸੋ ਮੇਰਾ? ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ, ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ। ਤੁਸੀਂ ਮੁੱਖ ਮੰਤਰੀ ਦੀ ਰੀਸ ਕਰਦੇ ਸੁਣੋ ਉਸਤਾਦ, ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀਏ ਸਿੱਖ ਵੀ ਮੇਰੇ ਭਰਾ ਨੇ ਤੇ ਮਜਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿੰਨੇ ਵੀ ਐਸੀ ਆ ਨਾ, ਸਾਨੂੰ ਮਜਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ, ਮਜਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਂਦੇ ਹੋ ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ ਤੁਸੀਂ ਤਵਾ ਲਾਉਂਦੇ ਮੇਰੇ ਭਰਾ ਨੇ, ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ, ਮੇਰੇ ਮਜਬੀ ਭਰਾ ਮੇਰੇ ਭਰਾ ਨੇ।
ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਕਿਉਂ ਮੇਰੇ ਭਰਾ ਨੇ? ਨਹੀਂ ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ, ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ, ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ, ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ ਤੈਨੂੰ। ਭਰਾ ਮੇਰੇ ਰਮਦਾਸ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਸਿੱਖ ਬਾਰੇ ਜਾਂ ਮਜਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ CM ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡੇ ਨਾ, ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ, ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ, ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ ਇਹ ਮਜ਼ਾਕ ਨਹੀਂ ਹੈ ਰਵਿਦਾਸੀਆਂ ਦਾ, ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਗਲਤ ਗੱਲ ਆ। ਨਹੀਂ ਤੂੰ ਇਹ ਮਜ਼ਾਕ ਨਹੀਂ ਡਾਇਆ, ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ, ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ, ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ। ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ, ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ। ਠੀਕ ਹੈ ਜੀ, ਮੇਰੇ ਨਾਲ ਖੁਦ ਰਮਦਾਸ। ਚਲੋ ਕੋਈ ਗੱਲ ਨਹੀਂ ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1। ਠੀਕ ਹੈ, ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ, ਪਰ ਤੂੰ ਉਹਨਾਂ ਦੇ ਨਾਲ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ, ਉਹ ਤੈਨੂੰ ਤੂੰ ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮੌਜੂਬੀ ਤੇ ਰਵਿਦਾਸੀਏ ਸਾਡੇ ਭਰਾ ਆ, ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ, ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਰਹੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ, ਅਸੀਂ ਤੇ ਏਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਹੈ, ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਹਾਂ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਝ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ, ਅਸੀਂ ਤੈਨੂੰ ਘੜੀਸਾਂਗੇ, ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆਣ। ਕੋਈ ਚੱਕਰ ਹੀ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ। ਠੀਕ ਹੈ ਨਾ, ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲੇ? ਹਾਂਜੀ ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਬੋਲੋ ਬਾਈ। ਬੋਲੋ ਤਾਂ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ, ਤੇ ਤੂੰ ਆਪ CM ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ, ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ CM। ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਕਿਵੇਂ ਘਰ ਠੀਕ ਹੈ ਪਰਿਵਾਰ? ਨਹੀਂ ਪਰਿਵਾਰ ਤੇ ਸਭ ਠੀਕ ਠਾਕ ਆ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਹੈ ਵੀ CM ਮੁੱਖ ਮੰਤਰੀ ਜਿਹੜਾ ਉਹ SC ਆ, ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ? ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ, ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ, ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਏ ਦਾ। ਨਹੀਂ ਬਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। CM ਮੁੱਖ ਮੰਤਰੀ ਰਵਿਦਾਸੀਆ ਆ, ਤਾਂ ਤੁਸੀਂ ਕਹਿੰਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ, ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ ਬਣ ਕੇ। ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ? ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ, ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਂ ਲੱਤਾ ਕਿਸੇ ਮੁੱਖ ਮੰਤਰੀ ਨਾਲ?
ਤੇਰੀ ਕਸਮ ਸ਼ਰਾਬ ਪੀ ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ। ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੈਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ। ਮੱਟ ਸ਼ੇਰੋਂ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ ਹੁਣ ਤੇਰੇ ਮਗਰ। ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਤੁਸੀਂ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਰਮਦਾਸ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਰਾਂ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ। ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਂਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂੰਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆਂ ਬਾਰੇ? ਨਹੀਂ ਤੂੰ ਗੱਲ ਨਹੀਂ ਕੀਤੀ। ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ ਤੂੰ ਉਹਦੀ ਇੰਟਰਵਿਊ ਲੈਣ ਡਿਆ। ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ? ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ। ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ। ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜ਼੍ਹਬੀ ਦੱਸੋ ਮੇਰਾ? ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ। ਤੁਸੀਂ ਮੁੱਖ ਮੰਤਰੀ ਦੀ ਰੀਸ ਕਰਨ ਦੇ। ਸੁਣੋ ਉਸਤਾਦ, ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀਏ ਸਿੱਖ ਵੀ ਮੇਰੇ ਭਰਾ ਨੇ ਤੇ ਮਜ਼੍ਹਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜ਼੍ਹਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜ਼੍ਹਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿਹੜੇ ਵੀ ਐਸੀ ਆ ਨਾ ਸਾਨੂੰ ਮਜ਼੍ਹਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ। ਮਜ਼੍ਹਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਂਦੇ ਹੋ ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ ਤੁਸੀਂ ਤਵਾ ਲਾਉਂਦੇ ਹੋ। ਮੇਰੇ ਭਰਾ ਨੇ। ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ। ਮੇਰੇ ਮਜ਼੍ਹਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਨਹੀਂ ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ। ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ। ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ। ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ। ਅਸੀਂ ਕੋਰਟ 'ਚ ਘੜੀਸਾਂਗੇ ਤੈਨੂੰ। ਭਰਾ ਮੇਰੇ ਰਮਦਾਸੀਏ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸੀਏ ਸਿੱਖ ਬਾਰੇ ਜਾਂ ਮਜ਼੍ਹਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਆ
ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ ਸੀਐਮ ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡੇ ਨਾ, ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ ਇਹ ਮਜ਼ਾਕ ਨਹੀਂ ਹੈ ਰਵਿਦਾਸੀਆਂ ਦਾ, ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਗਲਤ ਗੱਲ ਆ। ਨਹੀਂ ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ। ਅਸੀਂ ਵੀਡੀਓ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ, ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ। ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ। ਠੀਕ ਹੈ ਜੀ, ਮੇਰੇ ਨਾਲ ਖੁਦ ਰਮਦਾਸੀਆ ਸਿੱਖ। ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1। ਠੀਕ ਹੈ, ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ, ਪਰ ਤੂੰ ਉਹਨਾਂ ਦੇ ਨਾਲ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ। ਉਹ ਤੈਨੂੰ ਤੂੰ ਮੁਸਲਮਾਨ ਹੋ ਸਕਦਾ? ਮੁਸਲਮਾਨ ਹੋ ਸਕਦਾ ਤੂੰ? ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮੌਜੂਬੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ, ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਦੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਇਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਹੈ। ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਹਾਂ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਛ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ, ਅਸੀਂ ਤੈਨੂੰ ਘੜੀਸਾਂਗੇ। ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆ। ਕੋਈ ਚੱਕਰ ਹੀ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ। ਠੀਕ ਹੈ ਨਾ, ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲੇ। ਹਾਂਜੀ ਹਾਂਜੀ, ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਹਾਂਜੀ ਬੋਲੋ ਬਾਈ। ਬੋਲੋ ਤਾਂ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ, ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ। ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ। ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਕਿਵੇਂ ਘਰ ਠੀਕ ਹੈ ਪਰਿਵਾਰ? ਨਹੀਂ ਪਰਿਵਾਰ ਤੇ ਸਭ ਠੀਕ ਠਾਕ ਆ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਆ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ ਐਸਸੀ ਆ, ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ? ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ। ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ ਵਟਸਐਪ ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ, ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਏ ਦਾ। ਨਹੀਂ ਬਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। ਸੀਐਮ ਮੁੱਖ ਮੰਤਰੀ ਰਵਿਦਾਸੀਆ ਆ, ਤਾਂ ਤੁਸੀਂ ਕਹਿਣ ਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ ਬਣ ਕੇ। ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਹਾਂਜੀ, ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ। ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਂ ਲੱਤਾ ਕਿਸੇ ਮੁੱਖ ਮੰਤਰੀ ਨਾਲ? ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਦਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ? ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਮੈਂ ਸੁਣਦਾ ਪਿਆ। ਹਾਂਜੀ ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ। ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੈਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ
ਮੱਟ ਸ਼ੇਰੋਂ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ। ਹੁਣ ਤੇਰੇ ਮਗਰ ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਤੁਸੀਂ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਰਮਦਾਸੀ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿੱਚਰਾਂ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ, ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀ ਬਾਰੇ? ਨਹੀਂ ਤੂੰ ਗੱਲ ਨਹੀਂ ਕੀਤੀ। ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੁੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ ਤੂੰ ਉਹਦੀ ਇੰਟਰਵਿਊ ਲੈਣ ਡਿਆ, ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ? ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ। ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ, ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜ਼੍ਹਬੀ ਦੱਸੋ ਮੇਰਾ? ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ, ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭਾਂਡਰ ਰਲਿਆ ਹੋਇਆ ਆ। ਤੁਸੀਂ ਮੁੱਖ ਮੰਤਰੀ ਦੀ ਰੀਸ ਕਰਨ ਦੇ। ਸੁਣੋ ਉਸਤਾਦ, ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀ ਸਿੱਖ ਵੀ ਮੇਰੇ ਭਰਾ ਨੇ ਤੇ ਮਜ਼੍ਹਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜ਼੍ਹਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜ਼੍ਹਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿੰਨੇ ਵੀ ਐਸੀ ਆ ਨਾ, ਸਾਨੂੰ ਮਜ਼੍ਹਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ। ਮਜ਼੍ਹਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਸੀਐਮ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਂਦੇ ਹੋ ਰਵਿਦਾਸੀਆਂ ਨੂੰ। ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ ਤੁਸੀਂ ਤਵਾ ਲਾਉਂਦੇ ਹੋ ਰਵਿਦਾਸੀਆਂ ਨੂੰ। ਮੇਰੇ ਭਰਾ ਨੇ। ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ। ਮੇਰੇ ਮਜ਼੍ਹਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਮੇਰੇ ਭਰਾ ਨੇ? ਨਹੀਂ ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ, ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ। ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਕੋਰਟ 'ਚ ਘੜੀਸਾਂਗੇ ਤੈਨੂੰ। ਭਰਾ ਮੇਰੇ ਰਮਦਾਸ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਸਿੱਖ ਬਾਰੇ ਜਾਂ ਮਜ਼੍ਹਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ ਸੀਐਮ ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡੇ ਨਾ। ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ ਇਹ ਮਜ਼ਾਕ ਨਹੀਂ ਹੈ ਰਵਿਦਾਸੀਆਂ ਦਾ, ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਗਲਤ ਗੱਲ ਆ।
ਨਹੀਂ ਤੂੰ ਇਹ ਮਜ਼ਾਕ ਨਹੀਂ ਡਾਇਆ, ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ, ਅਸੀਂ ਵੀਡੀਓ ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ, ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ। ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ, ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ, ਠੀਕ ਹੈ ਜੀ। ਮੇਰੇ ਨਾਲ ਖੁਦ ਰਮਦਾਸੀਆ ਸਿੱਖ, ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1, ਠੀਕ ਹੈ। ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋਣ, ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ, ਪਰ ਤੂੰ ਉਹਨਾਂ ਦੇ ਨਾਲ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ, ਉਹ ਤੈਨੂੰ ਤੂੰ ਮੁਸਲਮਾਨ ਹੋ ਸਕਦਾ, ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮੌਜੂਬੀ ਤੇ ਰਵਿਦਾਸੀਏ ਸਾਡੇ ਭਰਾ ਆ, ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ, ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਰਹੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ, ਅਸੀਂ ਤੇ ਇਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ, ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਹੈ, ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਹਾਂ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਝ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ, ਅਸੀਂ ਤੈਨੂੰ ਘੜੀਸਾਂਗੇ, ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆਣ। ਕੋਈ ਚੱਕਰ ਹੀ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ ਚੱਕਰ, ਤੇ ਹੁਣ ਪਤਾ ਲੱਗ ਜੂ ਤੈਨੂੰ, ਠੀਕ ਹੈ ਨਾ, ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲੇ ਆ? ਹਾਂਜੀ ਹਾਂਜੀ, ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਹਾਂਜੀ ਬੋਲੋ ਬਾਈ। ਬੋਲੋ ਤਾਂ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ, ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ, ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ। ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਕਿਵੇਂ ਘਰ ਠੀਕ ਆ ਪਰਿਵਾਰ? ਨਹੀਂ ਪਰਿਵਾਰ ਤੇ ਸਭ ਠੀਕ ਠਾਕ ਹੈ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਹੈ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ ਐਸਸੀ ਆ, ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ? ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ, ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ, ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ, ਤੂੰ ਰਵਿਦਾਸੀਆ ਦਾ। ਨਹੀਂ ਬਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ, ਸੀਐਮ ਮੁੱਖ ਮੰਤਰੀ ਰਵਿਦਾਸੀਆ ਆ, ਤੇ ਤੁਸੀਂ ਕਹਿਣ ਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ ਬਣ ਕੇ। ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਹਾਂਜੀ, ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ, ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ, ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਂ ਲੱਤਾ ਕਿਸੇ ਮੁੱਖ ਮੰਤਰੀ ਨਾਲ? ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਲਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ, ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਮੈਂ ਸੁਣਦਾ ਪਿਆ। ਹਾਂਜੀ ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ, ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ, ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੱਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ। ਮੱਟ ਸ਼ੇਰੋਂ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ ਹੁਣ ਤੇਰੇ ਮਗਰ। ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ, ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਰਾਂ ਕਰੋ,
ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਂਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆਂ ਬਾਰੇ? ਨਹੀਂ, ਤੂੰ ਗੱਲ ਨਹੀਂ ਕੀਤੀ। ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ, ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ, ਤੂੰ ਉਹਦੀ ਇੰਟਰਵਿਊ ਲੈਣ ਡਿਆ, ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ, ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ? ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ। ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ, ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ, ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜ਼੍ਹਬੀ? ਦੱਸੋ ਮੇਰਾ। ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ, ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ। ਤੁਸੀਂ ਮੁੱਖ ਮੰਤਰੀ ਦੀ ਰੀਸ ਕਰਨ ਦੇ। ਸੁਣੋ ਉਸਤਾਦ, ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀਏ ਸਿੱਖ ਵੀ ਮੇਰੇ ਭਰਾ ਨੇ ਤੇ ਮਜ਼੍ਹਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜ਼੍ਹਬੀ ਸਿੱਖ ਗਲਤ ਬੰਦੇ ਨੇ? ਨਹੀਂ, ਤੂੰ ਮਜ਼੍ਹਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿੰਨੇ ਵੀ ਐਸੀ ਆ ਨਾ, ਸਾਨੂੰ ਮਜ਼੍ਹਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ, ਮਜ਼੍ਹਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਸੀਐਮ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਣ ਦੇ ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ, ਤੁਸੀਂ ਤਵਾ ਲਾਉਣ ਦੇ ਮੇਰੇ ਭਰਾ ਨੇ। ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ, ਮੇਰੇ ਮਜ਼੍ਹਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਤੁਸੀਂ ਮੇਰੇ ਭਰਾ ਨਹੀਂ? ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ, ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ। ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ ਰਮਦਾਸੀਏ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸੀਏ ਸਿੱਖ ਬਾਰੇ ਜਾਂ ਮਜ਼੍ਹਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ ਸੀਐਮ ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡਿਆ ਨਾ, ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ, ਇਹ ਮਜ਼ਾਕ ਨਹੀਂ ਰਵਿਦਾਸੀਆਂ ਦਾ, ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਗਲਤ ਗੱਲ ਆ। ਨਹੀਂ, ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ। ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ। ਠੀਕ ਹੈ ਜੀ? ਮੇਰੇ ਨਾਲ ਖੁਦ ਰਮਦਾਸੀਏ ਸਿੱਖ। ਚਲੋ ਕੋਈ ਗੱਲ ਨਹੀਂ, ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50।
ਤੇ ਗਿਣਨਗੇ 1। ਠੀਕ ਹੈ। ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਰਾਮਦਾਸ ਮੁਸਲਮਾਨ ਸਾਡੇ ਮੇਰੇ ਭਰਾ ਆ, ਪਰ ਤੂੰ ਉਹਨਾਂ ਦੇ ਨਾਲ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ। ਉਹ ਤੈਨੂੰ ਤੂੰ ਮੁਸਲਮਾਨ ਹੋ ਸਕਦਾ? ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮੌਲਵੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ। ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਰਹੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਇਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਆ। ਉਹੀ ਤੁਸੀਂ ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਆ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਝ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ ਅਸੀਂ। ਤੈਨੂੰ ਘੜੀਸਾਂਗੇ, ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆਣ। ਕੋਈ ਚੱਕਰ ਹੀ ਨਹੀਂ। ਕੋਈ ਗੱਲ ਨਹੀਂ, ਕੋਈ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ। ਠੀਕ ਹੈ ਨਾ, ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ। ਹਾਂਜੀ ਹਾਂਜੀ ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਹਾਂਜੀ ਬੋਲੋ ਬਾਈ। ਬੋਲੋ ਤਾਂ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ, ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ। ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ। ਸਤਿ ਸ਼੍ਰੀ ਅਕਾਲ ਜੀ ਬਾਈ। ਹੋਰ ਕਿਵੇਂ ਘਰ ਠੀਕ ਹੈ ਪਰਿਵਾਰ? ਨਹੀਂ ਪਰਿਵਾਰ ਤੇ ਸਭ ਠੀਕ ਠਾਕ ਆ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਆ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ ਐਸਸੀ ਆ, ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ? ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ। ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ, ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ। ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਏ ਦਾ। ਨਹੀਂ ਬਾਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। ਸੀਐਮ ਮੁੱਖ ਮੰਤਰੀ ਰਵਿਦਾਸੀਆ ਆ, ਤੇ ਤੁਸੀਂ ਕਹਿਣ ਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ ਬਣ ਕੇ। ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਕਿਤੇ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਹਾਂਜੀ ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ। ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਂ ਲੱਤਾ ਕਿਸੇ ਮੁੱਖ ਮੰਤਰੀ ਨਾਲ? ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਲਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ? ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਮੈਂ ਸੁਣਦਾ ਪਿਆ। ਹਾਂਜੀ ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ। ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੱਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ। ਮੱਟ ਸ਼ੇਰੋਂ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ। ਹੁਣ ਤੇਰੇ ਮਗਰ ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਦੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ। ਮੈਂ ਕਦੋਂ ਗੱਲ ਕੀਤੀ ਵੀ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਣਾ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਆਉਣਾ, ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ, ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ। ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਂਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ।
ਮੈਂ ਕਦੋਂ ਗੱਲ ਕੀਤੀ ਹੈ ਰਮਦਾਸ ਬਾਰੇ? ਨਹੀਂ ਤੂੰ ਗੱਲ ਨਹੀਂ ਕੀਤੀ, ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ, ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੁੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ ਤੂੰ ਉਹਦੀ ਇੰਟਰਵਿਊ ਲੈਣ ਡਿਆ, ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ? ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ, ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਬਾਲਮੀਕੀਏ ਮਜਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ, ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ, ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜਬੀ, ਦੱਸੋ ਮੇਰਾ। ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ, ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ। ਤੁਸੀਂ ਮੁੱਖ ਮੰਤਰੀ ਦੀ ਰੀਸ ਕਰਦੇ ਆ। ਉਸਤਾਦ ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀ ਸਿੱਖ ਵੀ ਮੇਰੇ ਭਰਾ ਨੇ ਤੇ ਮਜਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿੰਨੇ ਵੀ ਅਸੀਂ ਆ ਨਾ, ਸਾਨੂੰ ਮਜਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ, ਮਜਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਣ ਦੇ ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ ਤੁਸੀਂ ਤਵਾ ਲਾਉਣ ਦੇ ਮੇਰੇ ਭਰਾ ਨੇ। ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ, ਮੇਰੇ ਮਜਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਮੇਰੇ ਭਰਾ ਨੇ? ਨਹੀਂ ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ, ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ। ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ ਰਮਦਾਸ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਸਿੱਖ ਬਾਰੇ ਜਾਂ ਮਜਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ CM ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡਿਆ ਨਾ, ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ ਇਹ ਮਜ਼ਾਕ ਨਹੀਂ ਰਵਿਦਾਸੀਆਂ ਦਾ, ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ? ਤੂੰ ਗਲਤ ਗੱਲ ਆ। ਨਹੀਂ ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ। ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ। ਠੀਕ ਹੈ ਜੀ, ਮੇਰੇ ਨਾਲ ਖੁਦ ਰਮਦਾਸ। ਚਲੋ ਕੋਈ ਗੱਲ ਨਹੀਂ ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1। ਠੀਕ ਹੈ, ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ, ਪਰ ਤੂੰ ਉਹਨਾਂ ਦੇ ਨਾਂ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ। ਉਹ ਤੈਨੂੰ ਤੂੰ ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮਜਬੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ।
ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿੰਦੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਇਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਆ। ਕੋਈ ਤੁਸੀਂ ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਆ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਝ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ ਅਸੀਂ, ਤੈਨੂੰ ਘੜੀਸਾਂਗੇ। ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆ ਕੇ। ਕੋਈ ਚੱਕਰ ਹੀ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ, ਠੀਕ ਹੈ ਨਾ। ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ। ਹਾਂਜੀ ਹਾਂਜੀ ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਹਾਂਜੀ ਬੋਲੋ ਬਾਈ। ਬੋਲੋ ਤਾਂ ਇਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ, ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ, ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ। ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਕਿਵੇਂ ਘਰ ਠੀਕ ਹੈ ਪਰਿਵਾਰ? ਨਹੀਂ ਪਰਿਵਾਰ ਤੇ ਸਭ ਠੀਕ ਠਾਕ ਆ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਹੈ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ ਐਸਸੀ ਆ, ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ। ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ। ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ, ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਏ ਦਾ। ਨਹੀਂ ਬਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। ਸੀਐਮ ਮੁੱਖ ਮੰਤਰੀ ਰਵਿਦਾਸੀਆ ਆ, ਤੇ ਤੁਸੀਂ ਕਹਿੰਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ ਬਣ ਕੇ। ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਨੂੰ। ਹਾਂ ਕਰੋ। ਮੈਂ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਹਾਂਜੀ ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ। ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਲ ਤੱਕ ਕਿਸੇ ਮੁੱਖ ਮੰਤਰੀ ਨਾਲ ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਦਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ? ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਮੈਂ ਸੁਣਦਾ ਪਿਆ। ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ। ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੈਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ। ਮੱਟ ਸ਼ੇਰੋਂ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ। ਹੁਣ ਤੇਰੇ ਮਗਰ ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਦੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਤੁਸੀਂ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਣਾ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਆਉਣਾ, ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ, ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਂਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂੰਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆਂ ਬਾਰੇ? ਨਹੀਂ ਤੂੰ ਗੱਲ ਨਹੀਂ ਕੀਤੀ। ਤੇਰੀ ਹੁਣ ਪੀਤੀ ਹੋਈ ਆ ਸ਼ਰਾਬ, ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੁੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ ਤੂੰ ਉਹਦੀ ਇੰਟਰਵਿਊ ਲੈਣ ਡਿਆ, ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਤੇ ਮਰੇ ਹੋਏ ਜਾਨਵਰ ਇਹ ਤੇ
ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ। ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ, ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਬਾਲਮੀਕੀਏ ਮਜਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ, ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ, ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿਹੜੇ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜਬੀ ਦੱਸੋ ਮੇਰਾ। ਤੇਰੀ ਵੀਡੀਓ ਆ, ਤੇਰੀ ਵੀਡੀਓ ਆ, ਤੇਰੇ ਪੇਜ ਤੋਂ ਪਈ ਹੋਈ ਆ, ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ। ਤੁਸੀਂ ਮੁੱਖ ਮੰਤਰੀ ਦੀ ਰੀਸ ਕਰਦੇ ਆ। ਸੁਣੋ ਉਸਤਾਦ, ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀ ਸਿੱਖ ਵੀ ਮੇਰੇ ਭਰਾ ਨੇ ਤੇ ਮਜਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿਹੜੇ ਵੀ ਅਸੀਂ ਆ ਨਾ, ਸਾਨੂੰ ਮਜਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ, ਮਜਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਣ ਦੇ ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ, ਤੁਸੀਂ ਤਵਾ ਲਾਉਣ ਦੇ ਮੇਰੇ ਭਰਾ ਨੇ। ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ, ਮੇਰੇ ਮਜਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਤੁਸੀਂ ਮੇਰੇ ਭਰਾ ਨੇ? ਨਹੀਂ, ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ, ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ। ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ ਰਮਦਾਸ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਸਿੱਖ ਬਾਰੇ ਜਾਂ ਮਜਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਆ, ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ CM ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡੇ ਨਾ, ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ, ਇਹ ਮਜ਼ਾਕ ਨਹੀਂ ਆ ਰਵਿਦਾਸੀਆਂ ਦਾ, ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਗਲਤ ਗੱਲ ਆ। ਨਹੀਂ, ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ। ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ। ਠੀਕ ਹੈ ਜੀ, ਮੇਰੇ ਨਾਲ ਖੁਦ ਰਮਦਾਸੀਆ ਸਿੱਖ। ਚਲੋ ਕੋਈ ਗੱਲ ਨਹੀਂ, ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1। ਠੀਕ ਹੈ, ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋਣ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ, ਪਰ ਤੂੰ ਉਹਨਾਂ ਦੇ ਨਾਲ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ। ਉਹ ਤੂੰ ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮਜਬੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ, ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਰਹੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਏਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ।
ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਹੈ। ਕੋਈ ਤੁਸੀਂ ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਹਾਂ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਝ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ ਅਸੀਂ, ਤੈਨੂੰ ਘੜੀਸਾਂਗੇ। ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆ ਕੇ। ਕੋਈ ਚੱਕਰ ਹੀ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ, ਠੀਕ ਹੈ ਨਾ? ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ। ਹਾਂਜੀ ਹਾਂਜੀ ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਹਾਂਜੀ ਬੋਲੋ ਬਾਈ। ਬੋਲੋ ਤਾਂ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ, ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ, ਤੁਸੀਂ ਕਹਿੰਦੇ ਵੀ ਸਾਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ। ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਕਿਵੇਂ ਘਰ ਠੀਕ ਹੈ ਪਰਿਵਾਰ? ਨਹੀਂ ਪਰਿਵਾਰ ਤੇ ਸਭ ਠੀਕ ਠਾਕ ਆ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਹੈ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ ਐਸਸੀ ਆ, ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ? ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ। ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਾਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ, ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਏ ਦਾ। ਨਹੀਂ ਬਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। ਸੀਐਮ ਮੁੱਖ ਮੰਤਰੀ ਰਵਿਦਾਸੀਆ ਆ, ਤਾਂ ਤੁਸੀਂ ਕਹਿਣ ਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ। ਬਣ ਕੇ ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਹਾਂਜੀ ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ। ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਂ ਲੱਤਾ ਕਿਸੇ ਮੁੱਖ ਮੰਤਰੀ ਨਾਲ? ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਲਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ? ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਮੈਂ ਸੁਣਦਾ ਪਿਆ। ਹਾਂਜੀ ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ। ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲਿੱਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ, ਅਸੀਂ ਤੇਰਾ ਖਹਿੜਾ ਨਹੀਂ ਛੱਡਣਾ ਹੁਣ ਤੇਰੇ ਮਗਰ। ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਤੁਸੀਂ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਣਾ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ, ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਂਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆ ਬਾਰੇ? ਨਹੀਂ ਤੂੰ ਗੱਲ ਨਹੀਂ ਕੀਤੀ। ਤੇਰੀ ਹੁਣ ਪੀਤੀ ਹੋਈ ਆ ਸ਼ਰਾਬ, ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ, ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ, ਤੂੰ ਉਹਦੀ ਇੰਟਰਵਿਊ ਲੈਣ ਡਿਆ, ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ
ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ। ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ, ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ, ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ, ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿਹੜੇ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜ਼੍ਹਬੀ ਦੱਸੋ ਮੇਰਾ ਤੇਰੀ ਵੀਡੀਓ ਆ, ਤੇਰੀ ਵੀਡੀਓ ਆ, ਤੇਰੇ ਪੇਜ ਤੋਂ ਪਈ ਹੋਈ ਆ, ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ। ਤੁਸੀਂ ਮੁੱਖ ਮੰਤਰੀ ਦੀ ਰੀਸ ਕਰਦੇ ਸੁਣੋ ਉਸਤਾਦ, ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀ ਸਿੱਖ ਵੀ ਮੇਰੇ ਭਰਾ ਨੇ ਤੇ ਮਜ਼੍ਹਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜ਼੍ਹਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜ਼੍ਹਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿੰਨੇ ਵੀ ਐਸੀ ਆ ਨਾ, ਸਾਨੂੰ ਮਜ਼੍ਹਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ, ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ। ਮਜ਼੍ਹਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਂਦੇ ਹੋ ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ, ਤੁਸੀਂ ਤਵਾ ਲਾਉਂਦੇ ਹੋ। ਮੇਰੇ ਭਰਾ ਨੇ, ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ, ਮੇਰੇ ਮਜ਼੍ਹਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਮੇਰੇ ਭਰਾ ਨੇ? ਨਹੀਂ, ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ, ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ। ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ ਰਮਦਾਸ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਸਿੱਖ ਬਾਰੇ ਜਾਂ ਮਜ਼੍ਹਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ CM ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡੇ ਨਾ, ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ, ਇਹ ਮਜ਼ਾਕ ਨਹੀਂ ਰਵਿਦਾਸੀਆਂ ਦਾ, ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਗਲਤ ਗੱਲ ਆ। ਨਹੀਂ, ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ। ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ। ਠੀਕ ਹੈ ਜੀ? ਮੇਰੇ ਨਾਲ ਖੁਦ ਰਮਦਾਸੀਆ ਸਿੱਖ। ਚਲੋ ਕੋਈ ਗੱਲ ਨਹੀਂ, ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1। ਠੀਕ ਹੈ? ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ, ਪਰ ਤੂੰ ਉਹਨਾਂ ਦੇ ਨਾਲ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ। ਉਹ ਤੂੰ ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮਜ਼੍ਹਬੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ, ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿੰਦੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਏਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਹੈ। ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਹਾਂ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਛ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਤੈਨੂੰ ਘੜੀਸਾਂਗੇ, ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆ। ਕੋਈ ਚੱਕਰ ਹੀ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ। ਠੀਕ ਹੈ ਨਾ? ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲੇ? ਹਾਂਜੀ। ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਬੋਲੋ।
ਬਾਈ ਬੋਲੋ ਤਾਂ ਇਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ। ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਕਿਵੇਂ ਘਰ ਠੀਕ ਹੈ ਪਰਿਵਾਰ? ਨਹੀਂ ਨਹੀਂ ਪਰਿਵਾਰ ਤੇ ਸਭ ਠੀਕ ਠਾਕ ਆ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਆ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ ਐਸਸੀ ਆ ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ। ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ, ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਆ ਦਾ। ਨਹੀਂ ਬਾਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। ਸੀਐਮ ਮੁੱਖ ਮੰਤਰੀ ਰਵਿਦਾਸੀਆ ਆ ਤਾਂ ਤੁਸੀਂ ਕਹਿਣ ਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ। ਬਣ ਕੇ ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਹਾਂਜੀ ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ। ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਂ ਲੱਤਾ ਕਿਸੇ ਮੁੱਖ ਮੰਤਰੀ ਨਾਲ? ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਦਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ? ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਮੈਂ ਸੁਣਦਾ ਪਿਆ। ਹਾਂਜੀ ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ। ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੱਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ ਹੁਣ ਤੇਰੇ ਮਗਰ। ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਤੁਸੀਂ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਣਾ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਂਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆ ਬਾਰੇ? ਨਹੀਂ ਤੂੰ ਗੱਲ ਨਹੀਂ ਕੀਤੀ। ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੁੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ ਤੂੰ ਉਹਦੀ ਇੰਟਰਵਿਊ ਲੈਣ ਡਿਆ। ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ? ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ। ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ, ਇਹ ਤੈਨੂੰ ਪਤਾ ਹੋਊਗਾ।
ਭਾਜੀ ਮੈਂ ਕਿਹੜੇ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜਬੀ ਕਿੱਥੇ ਦੱਸੋ ਮੇਰਾ ਤੇਰੀ ਵੀਡੀਓ ਆ, ਤੇਰੀ ਵੀਡੀਓ ਆ, ਤੇਰੇ ਪੇਜ ਤੋਂ ਪਈ ਹੋਈ ਆ, ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ, ਤੁਸੀਂ ਮੁੱਖ ਮੰਤਰੀ ਦੀ ਰੀਸ ਕਰਨ ਦੇ। ਸੁਣੋ ਉਸਤਾਦ, ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀ ਸਿੱਖ ਵੀ ਮੇਰੇ ਭਰਾ ਨੇ ਤੇ ਮਜਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿੰਨੇ ਵੀ ਐਸੀ ਆ ਨਾ, ਸਾਨੂੰ ਮਜਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ, ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ। ਮਜਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਸੀਐਮ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਂਦੇ ਹੋ ਰਵਿਦਾਸੀਆਂ ਨੂੰ। ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ, ਤੁਸੀਂ ਤਵਾ ਲਾਉਂਦੇ ਹੋ ਰਵਿਦਾਸੀਆਂ ਨੂੰ। ਮੇਰੇ ਭਰਾ ਨੇ। ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ, ਮੇਰੇ ਮਜਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਮੇਰੇ ਭਰਾ ਨੇ? ਨਹੀਂ, ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ, ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ। ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ ਰਮਦਾਸ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਸਿੱਖ ਬਾਰੇ ਜਾਂ ਮਜਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ ਸੀਐਮ ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡੇ ਨਾ, ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ, ਇਹ ਮਜ਼ਾਕ ਨਹੀਂ ਹੈ ਰਵਿਦਾਸੀਆਂ ਦਾ, ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਗਲਤ ਗੱਲ ਆ। ਨਹੀਂ, ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ। ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ। ਠੀਕ ਹੈ ਜੀ? ਮੇਰੇ ਨਾਲ ਖੁਦ ਰਮਦਾਸੀਆ ਸਿੱਖ। ਚਲੋ ਕੋਈ ਗੱਲ ਨਹੀਂ, ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1। ਠੀਕ ਹੈ? ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋਣ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ, ਪਰ ਤੂੰ ਉਹਨਾਂ ਦੇ ਨਾਲ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ। ਉਹ ਤੂੰ ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮਜਬੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ। ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਰਹੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਏਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਹੈ। ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਹਾਂ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਛ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਤੈਨੂੰ ਘੜੀਸਾਂਗੇ। ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆਣ। ਕੋਈ ਚੱਕਰ ਹੀ ਨਹੀਂ। ਕੋਈ ਗੱਲ ਨਹੀਂ, ਕੋਈ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ। ਠੀਕ ਹੈ ਨਾ? ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲੇ? ਹਾਂਜੀ। ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਬੋਲੋ ਬਾਈ। ਬੋਲੋ ਤਾਂ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ, ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ। ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ। ਸਤਿ ਸ਼੍ਰੀ ਅਕਾਲ ਜੀ ਬਾਈ। ਹੋਰ ਕਿਵੇਂ ਘਰ ਠੀਕ ਆ ਪਰਿਵਾਰ? ਨਹੀਂ, ਪਰਿਵਾਰ ਤੇ ਸਭ ਠੀਕ ਠਾਕ ਹੈ। ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਹੈ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ SC ਆ, ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ?
ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ ਨਾ, ਨਹੀਂ ਮੈਨੂੰ ਸਮਝ ਹੌਲੀ ਨਹੀਂ ਬੋਲੋ। ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ, ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਆ ਦਾ। ਨਹੀਂ ਬਾਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ। ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। CM ਮੁੱਖ ਮੰਤਰੀ ਰਵਿਦਾਸੀਆ ਆ ਤੇ ਤੁਸੀਂ ਕਹਿਣ ਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਹੈ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ। ਬਣ ਕੇ ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਕਿਤੇ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਹਾਂਜੀ ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ। ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਂ ਲੱਤਾ ਕਿਸੇ ਮੁੱਖ ਮੰਤਰੀ ਨਾਲ? ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਲਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ? ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਮੈਂ ਸੁਣਦਾ ਪਿਆ। ਹਾਂਜੀ ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ। ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੱਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ। ਹੁਣ ਤੇਰੇ ਮਗਰ ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਣਾ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ, ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆ ਬਾਰੇ? ਨਹੀਂ ਤੂੰ ਗੱਲ ਨਹੀਂ ਕੀਤੀ। ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ, ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ ਤੂੰ ਉਹਦੀ ਇੰਟਰਵਿਊ ਲੈਣ ਡਿਆ। ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ? ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ। ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ। ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜ਼੍ਹਬੀ ਦੱਸੋ ਮੇਰਾ? ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ, ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ। ਤੁਸੀਂ ਮੁੱਖ ਮੰਤਰੀ ਦੀ ਰੀਸ ਕਰਨ ਦੇ। ਸੁਣੋ ਉਸਤਾਦ, ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀਏ ਸਿੱਖ ਵੀ ਮੇਰੇ ਭਰਾ ਨੇ ਤੇ ਮਜ਼੍ਹਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ
ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿੰਨੇ ਕਦੋਂ ਵੀ ਕਿਹਾ? ਐਸੀ ਆ ਨਾ, ਸਾਨੂੰ ਮਜਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਭਾਜੀ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ, ਭਾਜੀ ਮਜਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਸੀਐਮ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਂਦੇ ਹੋ ਰਵਿਦਾਸੀਆਂ ਨੂੰ। ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ, ਤੁਸੀਂ ਤਵਾ ਲਾਉਂਦੇ ਹੋ ਮਜਬੀ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਮੇਰੇ ਭਰਾ ਨੇ। ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਉਲਟਾ ਨਾ ਪਾਓ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ। ਮੇਰੇ ਮਜਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਤੁਸੀਂ ਮੇਰੇ ਭਰਾ ਨੇ? ਨਹੀਂ, ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ। ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ। ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ। ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ। ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ ਰਮਦਾਸ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਸਿੱਖ ਬਾਰੇ ਜਾਂ ਮਜਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ ਸੀਐਮ ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡਿਆ ਨਾ। ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ, ਇਹ ਮਜ਼ਾਕ ਨਹੀਂ ਆ ਰਵਿਦਾਸੀਆਂ ਦਾ। ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਗਲਤ ਗੱਲ ਆ। ਨਹੀਂ, ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ। ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ। ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ। ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ। ਠੀਕ ਹੈ ਜੀ। ਮੇਰੇ ਨਾਲ ਖੁਦ ਰਮਦਾਸ। ਚਲੋ ਕੋਈ ਗੱਲ ਨਹੀਂ ਯਾਰ ਦੋਸਤ ਛੱਡ। ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1। ਠੀਕ ਹੈ। ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ। ਪਰ ਤੂੰ ਉਹਨਾਂ ਦੇ ਨਾਲ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ। ਉਹ ਤੂੰ ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮੌਜਬੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ। ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਰਹੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਏਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ। ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ। ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਹੈ। ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਹਾਂ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਛ ਕਰ ਲਾ। ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਤੈਨੂੰ ਘੜੀਸਾਂਗੇ। ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆਣ। ਕੋਈ ਚੱਕਰ ਹੀ ਨਹੀਂ। ਕੋਈ ਗੱਲ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ। ਠੀਕ ਹੈ ਨਾ? ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ। ਹਾਂਜੀ ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਬੋਲੋ ਬਾਈ। ਬੋਲੋ ਤਾਂ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ। ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ। ਸਤਿ ਸ਼੍ਰੀ ਅਕਾਲ ਜੀ ਬਾਈ। ਹੋਰ ਕਿਵੇਂ ਘਰ ਠੀਕ ਹੈ ਪਰਿਵਾਰ? ਨਹੀਂ ਪਰਿਵਾਰ ਤੇ ਸਭ ਠੀਕ ਠਾਕ ਆ। ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਆ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ SC ਆ ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ? ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ। ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ। ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ। ਤੂੰ ਰਵਿਦਾਸੀਏ ਦਾ
ਨਹੀਂ ਬਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ। ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ, ਸੀਐਮ ਮੁੱਖ ਮੰਤਰੀ ਰਵਿਦਾਸੀਆ ਆ ਤੇ ਤੁਸੀਂ ਕਹਿੰਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਆਪ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ। ਬਣ ਕੇ ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਕਿਤੇ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਹਾਂਜੀ ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਈ ਕੋਈ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ, ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਂ ਲੱਤਾ ਕਿਸੇ ਮੁੱਖ ਮੰਤਰੀ ਨਾਲ। ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਲਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ, ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਹੈਲੋ ਮੈਂ ਸੁਣਦਾ ਪਿਆ। ਹਾਂਜੀ ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ, ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੱਤਾ ਕਿਸੇ। ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ ਹੁਣ ਤੇਰੇ ਮਗਰ। ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਰਾਂ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਂਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆਂ ਬਾਰੇ? ਨਹੀਂ ਤੂੰ ਗੱਲ ਨਹੀਂ ਕੀਤੀ, ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ, ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੁੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ ਤੂੰ ਉਹਦੀ ਇੰਟਰਵਿਊ ਲੈਣ ਡਿਆ, ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ? ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ, ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ, ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜ਼੍ਹਬੀ ਦੱਸੋ ਮੇਰਾ? ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ, ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ। ਤੁਸੀਂ ਮੁੱਖ ਮੰਤਰੀ ਦੀ ਰੀਸ ਕਰਦੇ ਆ। ਉਸਤਾਦ ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀ ਸਿੱਖ ਵੀ ਮੇਰੇ ਭਰਾ ਨੇ ਤੇ ਮਜ਼੍ਹਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜ਼੍ਹਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜ਼੍ਹਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿਹੜੇ ਵੀ ਅਸੀਂ ਆ ਨਾ, ਸਾਨੂੰ ਮਜ਼੍ਹਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ, ਮਜ਼੍ਹਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ
ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਣ ਦੇ ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ, ਤੁਸੀਂ ਤਵਾ ਲਾਉਣ ਦੇ ਮੇਰੇ ਭਰਾ ਨੇ, ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ, ਮੇਰੇ ਮਜਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਤੁਸੀਂ ਮੇਰੇ ਭਰਾ ਨੇ? ਨਹੀਂ, ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ, ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ। ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ ਰਮਦਾਸ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਸਿੱਖ ਬਾਰੇ ਜਾਂ ਮਜਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਆ, ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ CM ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡੇ ਨਾ, ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ, ਇਹ ਮਜ਼ਾਕ ਨਹੀਂ ਰਵਿਦਾਸੀਆਂ ਦਾ। ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਗਲਤ ਗੱਲ ਆ। ਨਹੀਂ, ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ। ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ। ਠੀਕ ਹੈ ਜੀ, ਮੇਰੇ ਨਾਲ ਖੁਦ ਰਮਦਾਸ। ਚਲੋ ਕੋਈ ਗੱਲ ਨਹੀਂ, ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1। ਠੀਕ ਹੈ, ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ, ਪਰ ਤੂੰ ਉਹਨਾਂ ਦੇ ਨਾਂ ਦੇ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ। ਉਹ ਤੈਨੂੰ ਤੂੰ ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮੌਜੂਬੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ। ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਦੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਏਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਹੈ। ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਹਾਂ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਛ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਤੈਨੂੰ ਘੜੀਸਾਂਗੇ, ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆ ਕੇ। ਕੋਈ ਚੱਕਰ ਹੀ ਨਹੀਂ, ਕੋਈ ਗੱਲ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ। ਠੀਕ ਹੈ ਨਾ, ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ। ਹਾਂਜੀ ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਬੋਲੋ ਬਾਈ। ਬੋਲੋ ਤਾਂ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ, ਤੇ ਤੂੰ ਆਪ CM ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ। ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ CM। ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਕਿਵੇਂ ਘਰ ਠੀਕ ਹੈ ਪਰਿਵਾਰ? ਨਹੀਂ ਪਰਿਵਾਰ ਤੇ ਸਭ ਠੀਕ ਠਾਕ ਆ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਹੈ ਵੀ CM ਮੁੱਖ ਮੰਤਰੀ ਜਿਹੜਾ ਉਹ SC ਆ, ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ? ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ। ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ, ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਏ ਦਾ। ਨਹੀਂ ਬਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। CM ਮੁੱਖ ਮੰਤਰੀ ਰਵਿਦਾਸੀਆ ਆ, ਤੇ ਤੁਸੀਂ ਕਹਿਣ ਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ ਬਣ ਕੇ। ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਚਮਾਰ ਜਾਂ ਮਜਬੀ। ਹੈਲੋ ਹਾਂਜੀ
ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਈ ਕੋਈ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ, ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾ ਲੱਤਾ ਕਿਸੇ ਮੁੱਖ ਮੰਤਰੀ ਨਾਲ। ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਲਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ, ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਮੈਂ ਸੁਣਦਾ ਪਿਆ। ਹਾਂਜੀ ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ, ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੈਤਾ ਕਿਸੇ। ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ ਹੁਣ ਤੇਰੇ ਮਗਰ। ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ, ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਤੁਸੀਂ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਰਾਂ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ, ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਂਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂੰਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆਂ ਬਾਰੇ? ਨਹੀਂ ਤੂੰ ਗੱਲ ਨਹੀਂ ਕੀਤੀ, ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ, ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ ਤੂੰ ਉਹਦੀ ਇੰਟਰਵਿਊ ਲੈਣ ਡਿਆ, ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ? ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ, ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ, ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜਬੀ ਦੱਸੋ ਮੇਰਾ? ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ, ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ। ਤੁਸੀਂ ਮੁੱਖ ਮੰਤਰੀ ਦੀ ਰੀਸ ਕਰਦੇ ਆ। ਸੁਣੋ ਉਸਤਾਦ ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀਏ ਸਿੱਖ ਵੀ ਮੇਰੇ ਭਰਾ ਨੇ ਤੇ ਮਜਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿਹੜੇ ਵੀ ਅਸੀਂ ਆ ਨਾ, ਸਾਨੂੰ ਮਜਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ, ਮਜਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਣ ਦੇ ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ ਤੁਸੀਂ ਤਵਾ ਲਾਉਣ ਦੇ ਮੇਰੇ ਭਰਾ ਨੇ। ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ, ਮੇਰੇ ਮਜਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਤੁਸੀਂ ਨਹੀਂ
ਤੁਸੀਂ ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ, ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ, ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ, ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ ਰਮਦਾਸ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਸਿੱਖ ਬਾਰੇ ਜਾਂ ਮਜਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ CM ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡੇ ਨਾ, ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ, ਇਹ ਮਜ਼ਾਕ ਨਹੀਂ ਆ ਰਵਿਦਾਸੀਆਂ ਦਾ, ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਗਲਤ ਗੱਲ ਆ। ਨਹੀਂ, ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ, ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ, ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ। ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ, ਠੀਕ ਹੈ ਜੀ? ਮੇਰੇ ਨਾਲ ਖੁਦ ਰਮਦਾਸ ਸਿੱਖ। ਚਲੋ ਕੋਈ ਗੱਲ ਨਹੀਂ, ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1, ਠੀਕ ਹੈ? ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ, ਪਰ ਤੂੰ ਉਹਨਾਂ ਦੇ ਨਾਂ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ, ਉਹ ਤੈਨੂੰ ਤੂੰ ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮੌਜੂਬੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ, ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਰਹੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਏਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਹੈ। ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਹਾਂ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਝ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ, ਅਸੀਂ ਤੈਨੂੰ ਘੜੀਸਾਂਗੇ। ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆ ਕੇ। ਕੋਈ ਚੱਕਰ ਹੀ ਨਹੀਂ, ਕੋਈ ਗੱਲ ਨਹੀਂ, ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ, ਠੀਕ ਹੈ ਨਾ? ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ। ਹਾਂਜੀ ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਬੋਲੋ ਬਾਈ। ਬੋਲੋ ਦਾ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ, ਤੇ ਤੂੰ ਆਪ CM ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ, ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ CM। ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਕਿਵੇਂ ਘਰ ਠੀਕ ਹੈ ਪਰਿਵਾਰ? ਨਹੀਂ, ਪਰਿਵਾਰ ਤੇ ਸਭ ਠੀਕ ਠਾਕ ਆ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਹੈ ਵੀ CM ਮੁੱਖ ਮੰਤਰੀ ਜਿਹੜਾ ਉਹ SC ਆ, ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ? ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ। ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਾਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ, ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਏ ਦਾ। ਨਹੀਂ ਬਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। CM ਮੁੱਖ ਮੰਤਰੀ ਰਵਿਦਾਸੀਆ ਆ, ਤਾਂ ਤੁਸੀਂ ਕਹਿਣ ਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ ਬਣ ਕੇ। ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ? ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ। ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾ ਲੱਤਾ ਕਿਸੇ ਮੁੱਖ ਮੰਤਰੀ ਨਾਲ। ਤੇਰੀ ਇਸ ਟਾਈਮ ਸ਼ਰਾਬ ਪੀਤੀ ਹੋਈ ਹੈ ਨਾ?
ਤੂੰ ਨਾਮ ਨਹੀਂ ਕਿਹਨੇ? ਲਿੱਤਾ ਹੋਇਆ, ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ, ਤੁਸੀਂ ਮਿਮਿਕਰੀ ਕਿਹਦੀ ਬਾਈ ਕਰਦੇ ਜੀ। ਪਏ ਸੀਗੇ? ਹੈਲੋ ਹੈਲੋ, ਮੈਂ ਸੁਣਦਾ ਪਿਆ। ਹਾਂਜੀ, ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ, ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੈਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ। ਮੱਟ ਸ਼ੇਰੋਂ ਵਾਲਿਆ, ਅਸੀਂ ਤੇਰਾ ਖਹਿੜਾ ਨਹੀਂ ਛੱਡਣਾ ਹੁਣ ਤੇਰੇ ਮਗਰ। ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਤੁਸੀਂ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਰਮਦਾਸ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਣਾ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ, ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਂਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂੰਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆਂ ਬਾਰੇ? ਨਹੀਂ ਤੂੰ ਗੱਲ ਨਹੀਂ ਕੀਤੀ, ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ, ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ, ਤੂੰ ਉਹਦੀ ਇੰਟਰਵਿਊ ਲੈਣ ਡਿਆ, ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ? ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ, ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ, ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ, ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜ਼੍ਹਬੀ? ਦੱਸੋ ਮੇਰਾ। ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ, ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ। ਤੁਸੀਂ ਮੁੱਖ ਮੰਤਰੀ ਦੀ ਰੀਸ ਕਰਨ ਦੇ। ਸੁਣੋ ਉਸਤਾਦ, ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀਏ ਸਿੱਖ ਵੀ ਮੇਰੇ ਭਰਾ ਨੇ ਤੇ ਮਜ਼੍ਹਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜ਼੍ਹਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜ਼੍ਹਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿਹੜੇ ਵੀ ਐਸੀ ਆ ਨਾ, ਸਾਨੂੰ ਮਜ਼੍ਹਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ, ਮਜ਼੍ਹਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਂਦੇ ਹੋ ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ ਤੁਸੀਂ ਤਵਾ ਲਾਉਂਦੇ ਹੋ। ਮੇਰੇ ਭਰਾ ਨੇ, ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ, ਮੇਰੇ ਮਜ਼੍ਹਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਮੇਰੇ ਭਰਾ ਨੇ? ਨਹੀਂ ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ, ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ। ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਕੋਰਟ 'ਚ ਘੜੀਸਾਂਗੇ ਤੈਨੂੰ। ਭਰਾ ਮੇਰੇ ਰਮਦਾਸੀਏ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ
ਨਹੀਂ ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਸਿੱਖ ਬਾਰੇ ਜਾਂ ਮਜਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਆ, ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ ਸੀਐਮ ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡੇ ਨਾ, ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ ਇਹ ਮਜ਼ਾਕ ਨਹੀਂ ਰਵਿਦਾਸੀਆਂ ਦਾ, ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਗਲਤ ਗੱਲ ਆ। ਨਹੀਂ ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ। ਅਸੀਂ ਵੀਡੀਓ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ, ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ। ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ। ਠੀਕ ਹੈ ਜੀ, ਮੇਰੇ ਨਾਲ ਖੁਦ ਰਮਦਾਸ ਸਿੱਖ। ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1। ਠੀਕ ਹੈ, ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ, ਪਰ ਤੂੰ ਉਹਨਾਂ ਦੇ ਨਾਲ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ। ਉਹ ਤੈਨੂੰ ਤੂੰ ਮੁਸਲਮਾਨ ਹੋ ਸਕਦਾ? ਮੁਸਲਮਾਨ ਹੋ ਸਕਦਾ ਤੂੰ? ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮੌਜੂਬੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ, ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਰਹੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਇਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਹੈ। ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਹਾਂ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਝ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ, ਅਸੀਂ ਤੈਨੂੰ ਘੜੀਸਾਂਗੇ। ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆ ਕੇ। ਕੋਈ ਚੱਕਰ ਹੀ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ। ਠੀਕ ਹੈ ਨਾ, ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲੇ? ਹਾਂਜੀ ਹਾਂਜੀ, ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਹਾਂਜੀ ਬੋਲੋ ਬਾਈ। ਬੋਲੋ ਤਾਂ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ, ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ। ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ। ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਕਿਵੇਂ ਘਰ ਠੀਕ ਹੈ ਪਰਿਵਾਰ? ਨਹੀਂ ਪਰਿਵਾਰ ਤੇ ਸਭ ਠੀਕ ਠਾਕ ਆ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਆ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ ਐਸਸੀ ਆ, ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ? ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ। ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ ਵਟਸਐਪ ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ, ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਏ ਦਾ। ਨਹੀਂ ਬਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। ਸੀਐਮ ਮੁੱਖ ਮੰਤਰੀ ਰਵਿਦਾਸੀਆ ਆ, ਤਾਂ ਤੁਸੀਂ ਕਹਿੰਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ ਬਣ ਕੇ। ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਹਾਂਜੀ ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ? ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ। ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾ ਲੱਤਾ ਕਿਸੇ ਮੁੱਖ ਮੰਤਰੀ ਨਾਲ। ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਦਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ? ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਮੈਂ ਸੁਣਦਾ ਪਿਆ। ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ। ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੈਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ।
ਔਰ ਹੈਲੋ ਹਾਂਜੀ ਭਾਈ। ਮੱਟ ਸ਼ੇਰੋਂ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ। ਹੁਣ ਤੇਰੇ ਮਗਰ ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਤੁਸੀਂ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਰਮਦਾਸੀ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿੱਚਰਾਂ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ, ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀ ਬਾਰੇ? ਨਹੀਂ ਤੂੰ ਗੱਲ ਨਹੀਂ ਕੀਤੀ। ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੁੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ ਤੂੰ ਉਹਦੀ ਇੰਟਰਵਿਊ ਲੈਣ ਡਿਆ। ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ, ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ? ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ। ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ, ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜ਼੍ਹਬੀ ਦੱਸੋ ਮੇਰਾ? ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ, ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭਾਂਡਰ ਰਲਿਆ ਹੋਇਆ ਆ। ਤੁਸੀਂ ਮੁੱਖ ਮੰਤਰੀ ਦੀ ਰੀਸ ਕਰਨ ਦੇ। ਸੁਣੋ ਉਸਤਾਦ, ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀ ਸਿੱਖ ਵੀ ਮੇਰੇ ਭਰਾ ਨੇ ਤੇ ਮਜ਼੍ਹਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜ਼੍ਹਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜ਼੍ਹਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿੰਨੇ ਵੀ ਐਸੀ ਆ ਨਾ, ਸਾਨੂੰ ਮਜ਼੍ਹਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ। ਮਜ਼੍ਹਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਸੀਐਮ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਂਦੇ ਹੋ ਰਵਿਦਾਸੀਆਂ ਨੂੰ। ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ ਤੁਸੀਂ ਤਵਾ ਲਾਉਂਦੇ ਹੋ ਰਵਿਦਾਸੀਆਂ ਨੂੰ। ਮੇਰੇ ਭਰਾ ਨੇ। ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ। ਮੇਰੇ ਮਜ਼੍ਹਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਮੇਰੇ ਭਰਾ ਨੇ? ਨਹੀਂ ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ, ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ। ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ ਰਮਦਾਸ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਸਿੱਖ ਬਾਰੇ ਜਾਂ ਮਜ਼੍ਹਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ ਸੀਐਮ ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡੇ ਨਾ। ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ ਇਹ ਮਜ਼ਾਕ ਨਹੀਂ ਹੈ ਰਵਿਦਾਸੀਆਂ ਦਾ, ਤਾਂ ਹੋਰ ਕੀ ਆ ਵੀ? ਕਿਉਂ? ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਗਲਤ ਗੱਲ ਆ।
ਨਹੀਂ ਤੂੰ ਇਹ ਮਜ਼ਾਕ ਨਹੀਂ ਡਾਇਆ, ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ, ਅਸੀਂ ਵੀਡੀਓ ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ, ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ। ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ, ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ, ਠੀਕ ਹੈ ਜੀ। ਮੇਰੇ ਨਾਲ ਖੁਦ ਰਮਦਾਸੀਆ ਸਿੱਖ, ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1, ਠੀਕ ਹੈ। ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋਣ, ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ, ਪਰ ਤੂੰ ਉਹਨਾਂ ਦੇ ਨਾਲ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ, ਉਹ ਤੈਨੂੰ ਤੂੰ ਮੁਸਲਮਾਨ ਹੋ ਸਕਦਾ, ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮੌਜੂਬੀ ਤੇ ਰਵਿਦਾਸੀਏ ਸਾਡੇ ਭਰਾ ਆ, ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ, ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਰਹੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ, ਅਸੀਂ ਤੇ ਇਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ, ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਹੈ, ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਹਾਂ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਝ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ, ਅਸੀਂ ਤੈਨੂੰ ਘੜੀਸਾਂਗੇ, ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆਣ। ਕੋਈ ਚੱਕਰ ਹੀ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ, ਠੀਕ ਹੈ ਨਾ, ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ। ਹਾਂਜੀ ਹਾਂਜੀ ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਹਾਂਜੀ ਬੋਲੋ ਬਾਈ। ਬੋਲੋ ਤਾਂ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ, ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ, ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ। ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਕਿਵੇਂ ਘਰ ਠੀਕ ਹੈ ਪਰਿਵਾਰ? ਨਹੀਂ ਪਰਿਵਾਰ ਤੇ ਸਭ ਠੀਕ ਠਾਕ ਹੈ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਹੈ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ ਐਸਸੀ ਆ, ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ। ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ, ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ, ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ, ਤੂੰ ਰਵਿਦਾਸੀਏ ਦਾ। ਨਹੀਂ ਬਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। ਸੀਐਮ ਮੁੱਖ ਮੰਤਰੀ ਰਵਿਦਾਸੀਆ ਆ, ਤੇ ਤੁਸੀਂ ਕਹਿਣ ਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ ਬਣ ਕੇ। ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਹਾਂਜੀ ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ, ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ, ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਂ ਲੱਤਾ ਕਿਸੇ ਮੁੱਖ ਮੰਤਰੀ ਨਾਲ? ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਲਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ, ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਮੈਂ ਸੁਣਦਾ ਪਿਆ। ਹਾਂਜੀ ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ, ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ, ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੱਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ। ਮੱਟ ਸ਼ੇਰੋਂ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ ਹੁਣ ਤੇਰੇ ਮਗਰ। ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ, ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਰਾਂ ਕਰੋ,
ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆਂ ਬਾਰੇ? ਨਹੀਂ, ਤੂੰ ਗੱਲ ਨਹੀਂ ਕੀਤੀ। ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ, ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ, ਤੂੰ ਉਹਦੀ ਇੰਟਰਵਿਊ ਲੈਣ ਡਿਆ, ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ, ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ? ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ। ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ, ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ, ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜ਼੍ਹਬੀ? ਦੱਸੋ ਮੇਰਾ। ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ, ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ। ਤੁਸੀਂ ਮੁੱਖ ਮੰਤਰੀ ਦੀ ਰੀਸ ਕਰਨ ਦੇ। ਸੁਣੋ ਉਸਤਾਦ, ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀਏ ਸਿੱਖ ਵੀ ਮੇਰੇ ਭਰਾ ਨੇ ਤੇ ਮਜ਼੍ਹਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜ਼੍ਹਬੀ ਸਿੱਖ ਗਲਤ ਬੰਦੇ ਨੇ? ਨਹੀਂ, ਤੂੰ ਮਜ਼੍ਹਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿੰਨੇ ਵੀ ਐਸੀ ਆ ਨਾ, ਸਾਨੂੰ ਮਜ਼੍ਹਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ, ਮਜ਼੍ਹਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਸੀਐਮ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਣ ਦੇ ਰਵਿਦਾਸੀਆਂ ਨੂੰ। ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ, ਤੁਸੀਂ ਤਵਾ ਲਾਉਣ ਦੇ ਰਵਿਦਾਸੀਆਂ ਨੂੰ। ਮੇਰੇ ਭਰਾ ਨੇ। ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ। ਮੇਰੇ ਮਜ਼੍ਹਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਤੁਸੀਂ ਮੇਰੇ ਭਰਾ ਨਹੀਂ? ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ, ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ। ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ ਰਮਦਾਸੀਏ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸੀਏ ਸਿੱਖ ਬਾਰੇ ਜਾਂ ਮਜ਼੍ਹਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ ਸੀਐਮ ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡਿਆ ਨਾ, ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ, ਇਹ ਮਜ਼ਾਕ ਨਹੀਂ ਰਵਿਦਾਸੀਆਂ ਦਾ, ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਗਲਤ ਗੱਲ ਆ। ਨਹੀਂ, ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ। ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ। ਠੀਕ ਹੈ ਜੀ? ਮੇਰੇ ਨਾਲ ਖੁਦ ਰਮਦਾਸੀਏ ਸਿੱਖ। ਚਲੋ ਕੋਈ ਗੱਲ ਨਹੀਂ, ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50।
ਤੇ ਗਿਣਨਗੇ 1। ਠੀਕ ਹੈ। ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਰਾਮਦਾਸ ਮੁਸਲਮਾਨ ਸਾਡੇ ਮੇਰੇ ਭਰਾ ਆ, ਪਰ ਤੂੰ ਉਹਨਾਂ ਦੇ ਨਾਲ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ। ਉਹ ਤੈਨੂੰ ਤੂੰ ਮੁਸਲਮਾਨ ਹੋ ਸਕਦਾ? ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮੌਜਵੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ। ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਰਹੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਇਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਹੈ। ਉਹੀ ਤੁਸੀਂ ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਹਾਂ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਝ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ ਅਸੀਂ। ਤੈਨੂੰ ਘੜੀਸਾਂਗੇ, ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆਣ। ਕੋਈ ਚੱਕਰ ਹੀ ਨਹੀਂ। ਕੋਈ ਗੱਲ ਨਹੀਂ, ਕੋਈ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ। ਠੀਕ ਹੈ ਨਾ, ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ। ਹਾਂਜੀ ਹਾਂਜੀ ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਹਾਂਜੀ ਬੋਲੋ ਬਾਈ। ਬੋਲੋ ਤਾਂ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ, ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ। ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ। ਸਤਿ ਸ਼੍ਰੀ ਅਕਾਲ ਜੀ ਬਾਈ। ਹੋਰ ਕਿਵੇਂ ਘਰ ਠੀਕ ਹੈ ਪਰਿਵਾਰ? ਨਹੀਂ ਪਰਿਵਾਰ ਤੇ ਸਭ ਠੀਕ ਠਾਕ ਹੈ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਹੈ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ ਐਸਸੀ ਆ, ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ। ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ। ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ, ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ। ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਏ ਦਾ। ਨਹੀਂ ਬਾਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। ਸੀਐਮ ਮੁੱਖ ਮੰਤਰੀ ਰਵਿਦਾਸੀਆ ਆ, ਤਾਂ ਤੁਸੀਂ ਕਹਿਣ ਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ ਬਣ ਕੇ। ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਨੂੰ। ਹਾਂ ਕਰੋ। ਮੈਂ ਕਿਤੇ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਹਾਂਜੀ ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ। ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਂ ਲੱਤਾ ਕਿਸੇ ਮੁੱਖ ਮੰਤਰੀ ਨਾਲ? ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਲਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ? ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਮੈਂ ਸੁਣਦਾ ਪਿਆ। ਹਾਂਜੀ ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ। ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੈਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ। ਮੱਟ ਸ਼ੇਰੋਂ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ। ਹੁਣ ਤੇਰੇ ਮਗਰ ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਤੁਸੀਂ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ। ਮੈਂ ਕਦੋਂ ਗੱਲ ਕੀਤੀ ਵੀ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਣਾ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ, ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ। ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਂਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ।
ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆਂ ਬਾਰੇ? ਨਹੀਂ ਤੂੰ ਗੱਲ ਨਹੀਂ ਕੀਤੀ, ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ ਤੇ ਤੇਰੇ ਨਾਲ ਉਹ ਫੁੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ ਤੂੰ ਉਹਦੀ ਇੰਟਰਵਿਊ ਲੈਣ ਡਿਆ, ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ? ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ, ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਬਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ, ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜ਼੍ਹਬੀ, ਦੱਸੋ ਮੇਰਾ। ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ, ਤੁਸੀਂ ਮੁੱਖ ਮੰਤਰੀ ਦੀ ਰੀਸ ਕਰਦੇ। ਗੱਲ ਸੁਣੋ ਉਸਤਾਦ, ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀ ਸਿੱਖ ਵੀ ਮੇਰੇ ਭਰਾ ਨੇ ਤੇ ਮਜ਼੍ਹਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜ਼੍ਹਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜ਼੍ਹਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿੰਨੇ ਵੀ ਐਸੀ ਆ ਨਾ, ਸਾਨੂੰ ਮਜ਼੍ਹਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ, ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ। ਮਜ਼੍ਹਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ, ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਣ ਦੇ ਰਵਿਦਾਸੀਆਂ ਨੂੰ ਕੰਮ ਕਰ ਸਕਦਾ ਹੈ। ਨਹੀਂ ਤੁਸੀਂ ਤਵਾ ਲਾਉਣ ਦੇ ਰਵਿਦਾਸੀਆਂ ਨੂੰ। ਮੇਰੇ ਭਰਾ ਨਹੀਂ, ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ, ਮੇਰੇ ਮਜ਼੍ਹਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਤੁਸੀਂ ਮੇਰੇ ਭਰਾ ਨਹੀਂ? ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ, ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ, ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ ਰਮਦਾਸ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਸਿੱਖ ਬਾਰੇ ਜਾਂ ਮਜ਼੍ਹਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ CM ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡਿਆ ਨਾ, ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ ਇਹ ਮਜ਼ਾਕ ਨਹੀਂ ਆ ਰਵਿਦਾਸੀਆਂ ਦਾ, ਤਾਂ ਹੋਰ ਕੀ ਆ? ਵੀ ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ? ਤੂੰ ਗਲਤ ਗੱਲ ਆ। ਨਹੀਂ ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ, ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ, ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ। ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ, ਠੀਕ ਹੈ ਜੀ? ਮੇਰੇ ਨਾਲ ਖੁਦ ਰਮਦਾਸ। ਚਲੋ ਕੋਈ ਗੱਲ ਨਹੀਂ ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1, ਠੀਕ ਹੈ? ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋਣ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ, ਪਰ ਤੂੰ ਉਹਨਾਂ ਦੇ ਨਾਲ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ, ਉਹ ਤੂੰ ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮੌਜੂਬੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ, ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ।
ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿੰਦੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਇਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਆ। ਉਹੀ ਤੁਸੀਂ ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਆ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਝ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ ਅਸੀਂ, ਤੈਨੂੰ ਘੜੀਸਾਂਗੇ। ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆ ਕੇ। ਕੋਈ ਚੱਕਰ ਹੀ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ, ਠੀਕ ਹੈ ਨਾ? ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ। ਹਾਂਜੀ ਹਾਂਜੀ ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਹਾਂਜੀ ਬੋਲੋ ਬਾਈ। ਬੋਲੋ ਤਾਂ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ, ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ, ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ। ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਕਿਵੇਂ ਘਰ ਠੀਕ ਹੈ ਪਰਿਵਾਰ? ਨਹੀਂ ਪਰਿਵਾਰ ਤੇ ਸਭ ਠੀਕ ਠਾਕ ਆ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਆ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ ਐਸਸੀ ਆ, ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ? ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ। ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ, ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਏ ਦਾ। ਨਹੀਂ ਬਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। ਸੀਐਮ ਮੁੱਖ ਮੰਤਰੀ ਰਵਿਦਾਸੀਆ ਆ, ਤਾਂ ਤੁਸੀਂ ਕਹਿੰਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ ਬਣ ਕੇ। ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਕਿਤੇ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਹਾਂਜੀ ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ। ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਂ ਲੱਤਾ ਕਿਸੇ ਮੁੱਖ ਮੰਤਰੀ ਨਾਲ? ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਲਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ? ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਮੈਂ ਸੁਣਦਾ ਪਿਆ। ਹਾਂਜੀ ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ। ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੱਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ। ਮੱਟ ਸ਼ੇਰੋਂ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ। ਹੁਣ ਤੇਰੇ ਮਗਰ ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਣਾ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ, ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਂਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆਂ ਬਾਰੇ?
ਨਹੀਂ ਤੂੰ ਗੱਲ ਨਹੀਂ ਕੀਤੀ, ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ, ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ, ਤੂੰ ਉਹਦੀ ਇੰਟਰਵਿਊ ਲੈਣ ਡਿਆ, ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ। ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ, ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ, ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ, ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜ਼੍ਹਬੀ, ਦੱਸੋ ਮੇਰਾ। ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ, ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ। ਤੁਸੀਂ ਮੁੱਖ ਮੰਤਰੀ ਦੀ ਰੀਸ ਕਰਦੇ ਆ। ਸੁਣੋ ਉਸਤਾਦ, ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀ ਸਿੱਖ ਵੀ ਮੇਰੇ ਭਰਾ ਨੇ ਤੇ ਮਜ਼੍ਹਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜ਼੍ਹਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜ਼੍ਹਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿੰਨੇ ਵੀ ਅਸੀਂ ਆ ਨਾ, ਸਾਨੂੰ ਮਜ਼੍ਹਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ, ਮਜ਼੍ਹਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਣ ਦੇ ਰਵਿਦਾਸੀਆਂ ਨੂੰ ਕੰਮ ਕਰ ਸਕਦਾ ਹੈ। ਨਹੀਂ ਤੁਸੀਂ ਤਵਾ ਲਾਉਣ ਦੇ ਰਵਿਦਾਸੀਆਂ ਨੂੰ। ਮੇਰੇ ਭਰਾ ਨਹੀਂ, ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ, ਮੇਰੇ ਮਜ਼੍ਹਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਤੁਸੀਂ ਨਹੀਂ ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ, ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ। ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ ਰਮਦਾਸ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਸਿੱਖ ਬਾਰੇ ਜਾਂ ਮਜ਼੍ਹਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ CM ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡੇ ਨਾ, ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ ਇਹ ਮਜ਼ਾਕ ਨਹੀਂ ਆ ਰਵਿਦਾਸੀਆਂ ਦਾ, ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ? ਤੂੰ ਗਲਤ ਗੱਲ ਆ। ਨਹੀਂ ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ। ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ। ਠੀਕ ਹੈ ਜੀ, ਮੇਰੇ ਨਾਲ ਖੁਦ ਰਮਦਾਸ। ਚਲੋ ਕੋਈ ਗੱਲ ਨਹੀਂ ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1। ਠੀਕ ਹੈ, ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ, ਪਰ ਤੂੰ ਉਹਨਾਂ ਦੇ ਨਾਂ ਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ। ਉਹ ਤੈਨੂੰ ਤੂੰ ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮਜ਼੍ਹਬੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ।
ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਰਹੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਇਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਆ। ਉਹੀ ਤੁਸੀਂ ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਆ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਝ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ ਅਸੀਂ, ਤੈਨੂੰ ਘੜੀਸਾਂਗੇ। ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆ ਕੇ। ਕੋਈ ਚੱਕਰ ਹੀ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ, ਠੀਕ ਹੈ ਨਾ, ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ। ਹਾਂਜੀ ਹਾਂਜੀ ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਹਾਂਜੀ ਬੋਲੋ ਬਾਈ। ਬੋਲੋ ਤਾਂ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ, ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ, ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ। ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਕਿਵੇਂ ਘਰ ਠੀਕ ਹੈ ਪਰਿਵਾਰ? ਨਹੀਂ ਪਰਿਵਾਰ ਤੇ ਸਭ ਠੀਕ ਠਾਕ ਆ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਆ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ ਐਸਸੀ ਆ, ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ? ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ। ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ, ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਏ ਦਾ। ਨਹੀਂ ਬਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। ਸੀਐਮ ਮੁੱਖ ਮੰਤਰੀ ਰਵਿਦਾਸੀਆ ਆ, ਤੇ ਤੁਸੀਂ ਕਹਿਣ ਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ ਬਣ ਕੇ। ਮੈਂ ਥੋੜਾ ਸਬਰ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਕਿਤੇ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਹਾਂਜੀ ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ। ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਂ ਲੱਤਾ ਕਿਸੇ ਮੁੱਖ ਮੰਤਰੀ ਨਾਲ? ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਲਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ? ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਮੈਂ ਸੁਣਦਾ ਪਿਆ। ਹਾਂਜੀ ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ। ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੱਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ। ਹੁਣ ਤੇਰੇ ਮਗਰ ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਦੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਰਾਂ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ, ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਂਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆਂ ਬਾਰੇ?
ਨਹੀਂ ਤੂੰ ਗੱਲ ਨਹੀਂ ਕੀਤੀ, ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ ਤੇ ਤੇਰੇ ਨਾਲ ਉਹ ਫੁੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ ਤੂੰ ਉਹਦੀ ਇੰਟਰਵਿਊ ਲੈਣ ਡਿਆ, ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ। ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ, ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਬਾਲਮੀਕੀਏ ਮਜਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ, ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜਬੀ ਦੱਸੋ ਮੇਰਾ। ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ, ਤੁਸੀਂ ਮੁੱਖ ਮੰਤਰੀ ਦੀ ਰੀਸ ਕਰਦੇ ਸੁਣੋ ਉਸਤਾਦ, ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀ ਸਿੱਖ ਵੀ ਮੇਰੇ ਭਰਾ ਨੇ ਤੇ ਮਜਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿੰਨੇ ਵੀ ਅਸੀਂ ਆ ਨਾ, ਸਾਨੂੰ ਮਜਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ, ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ। ਭਾਜੀ ਮਜਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਸੀਐਮ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ, ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਣ ਦੇ ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ ਤੁਸੀਂ ਤਵਾ ਲਾਉਣ ਦੇ ਮੇਰੇ ਭਰਾ ਨੇ, ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ, ਮੇਰੇ ਮਜਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਤੁਸੀਂ ਮੇਰੇ ਭਰਾ ਨੇ? ਨਹੀਂ ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ, ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ, ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ, ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ ਰਮਦਾਸ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਸਿੱਖ ਬਾਰੇ ਜਾਂ ਮਜਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ ਸੀਐਮ ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡਿਆ ਨਾ, ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ ਇਹ ਮਜ਼ਾਕ ਨਹੀਂ ਆ ਰਵਿਦਾਸੀਆਂ ਦਾ, ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਗਲਤ ਗੱਲ ਆ। ਨਹੀਂ ਤੂੰ ਇਹ ਮਜ਼ਾਕ ਨਹੀਂ ਡਾਇਆ, ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ। ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ, ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ। ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ, ਠੀਕ ਹੈ ਜੀ? ਮੇਰੇ ਨਾਲ ਖੁਦ ਰਮਦਾਸ। ਚਲੋ ਕੋਈ ਗੱਲ ਨਹੀਂ ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1, ਠੀਕ ਹੈ? ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ, ਪਰ ਤੂੰ ਉਹਨਾਂ ਦੇ ਨਾਂ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ, ਉਹ ਤੈਨੂੰ ਤੂੰ ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮਜਬੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ, ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ।
ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਰਹੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਇਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਹੈ। ਉਹੀ ਤੁਸੀਂ ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਆ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਝ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ ਅਸੀਂ, ਤੈਨੂੰ ਘੜੀਸਾਂਗੇ। ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆ ਕੇ। ਕੋਈ ਚੱਕਰ ਹੀ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ, ਠੀਕ ਹੈ ਨਾ? ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ। ਹਾਂਜੀ ਹਾਂਜੀ ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਹਾਂਜੀ ਬੋਲੋ ਬਾਈ। ਬੋਲੋ ਤਾਂ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ, ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ, ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ। ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਕਿਵੇਂ ਘਰ ਠੀਕ ਹੈ ਪਰਿਵਾਰ? ਨਹੀਂ ਪਰਿਵਾਰ ਤੇ ਸਭ ਠੀਕ ਠਾਕ ਆ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਹੈ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ ਐਸਸੀ ਆ, ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ? ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ। ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ, ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਏ ਦਾ। ਨਹੀਂ ਬਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। ਸੀਐਮ ਮੁੱਖ ਮੰਤਰੀ ਰਵਿਦਾਸੀਆ ਆ, ਤੇ ਤੁਸੀਂ ਕਹਿਣ ਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ ਬਣ ਕੇ। ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਨੂੰ। ਹਾਂ ਕਰੋ। ਮੈਂ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਹਾਂਜੀ ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ। ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਲ ਤੱਕ ਕਿਸੇ ਮੁੱਖ ਮੰਤਰੀ ਨਾਲ ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਲਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ? ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਮੈਂ ਸੁਣਦਾ ਪਿਆ। ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ। ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲੈਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ। ਮੱਟ ਸ਼ੇਰੋਂ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ ਹੁਣ ਤੇਰੇ ਮਗਰ। ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਤੁਸੀਂ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਣਾ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਆਉਣਾ, ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ, ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਂਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆ ਬਾਰੇ?
ਨਹੀਂ ਤੂੰ ਗੱਲ ਨਹੀਂ ਕੀਤੀ, ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ ਤੇ ਤੇਰੇ ਨਾਲ ਉਹ ਫੁੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ ਤੂੰ ਉਹਦੀ ਇੰਟਰਵਿਊ ਲੈਣ ਡਿਆ, ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ। ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ, ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਬਾਲਮੀਕੀਏ ਮਜਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ, ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜਬੀ ਦੱਸੋ ਮੇਰਾ। ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ, ਤੁਸੀਂ ਮੁੱਖ ਮੰਤਰੀ ਦੀ ਰੀਸ ਕਰਦੇ ਆ। ਸੁਣੋ ਉਸਤਾਦ, ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀ ਸਿੱਖ ਵੀ ਮੇਰੇ ਭਰਾ ਨੇ ਤੇ ਮਜਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿਹੜੇ ਵੀ ਅਸੀਂ ਆ ਨਾ, ਸਾਨੂੰ ਮਜਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ, ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ। ਮਜਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ, ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਣ ਦੇ ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ ਤੁਸੀਂ ਤਵਾ ਲਾਉਣ ਦੇ ਮੇਰੇ ਭਰਾ ਨੇ, ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ, ਮੇਰੇ ਮਜਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਮੇਰੇ ਭਰਾ ਨੇ? ਨਹੀਂ ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ, ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ, ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ ਰਮਦਾਸ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਸਿੱਖ ਬਾਰੇ ਜਾਂ ਮਜਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ CM ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡਿਆ ਨਾ, ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ ਇਹ ਮਜ਼ਾਕ ਨਹੀਂ ਆ ਰਵਿਦਾਸੀਆਂ ਦਾ, ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ? ਤੂੰ ਗਲਤ ਗੱਲ ਆ। ਨਹੀਂ ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ, ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ, ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ। ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ। ਠੀਕ ਹੈ ਜੀ, ਮੇਰੇ ਨਾਲ ਖੁਦ ਰਮਦਾਸ। ਚਲੋ ਕੋਈ ਗੱਲ ਨਹੀਂ, ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1। ਠੀਕ ਹੈ, ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ, ਪਰ ਤੂੰ ਉਹਨਾਂ ਦੇ ਨਾਂ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ, ਉਹ ਤੈਨੂੰ ਤੂੰ ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮੌਜੂਬੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ, ਤੂੰ ਸਾਡਾ ਭਰਾ ਹੀ ਨਹੀਂ ਹੋ ਸਕਦਾ।
ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿਣ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਇਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਆ। ਉਹੀ ਤੁਸੀਂ ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਆ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਝ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ ਅਸੀਂ, ਤੈਨੂੰ ਘੜੀਸਾਂਗੇ। ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆ ਕੇ। ਕੋਈ ਚੱਕਰ ਹੀ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ, ਠੀਕ ਹੈ ਨਾ? ਕੋਈ ਗੱਲ ਨਹੀਂ। ਹਾਂਜੀ ਬਾਈ ਮੱਟ ਸ਼ੇਰੋਂ ਵਾਲਿਆ। ਹਾਂਜੀ ਹਾਂਜੀ ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਹਾਂਜੀ ਬੋਲੋ ਬਾਈ। ਬੋਲੋ ਤਾਂ ਇਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ, ਤੇ ਤੂੰ ਆਪ ਸੀਐਮ ਸਾਹਿਬ ਦੇ ਬਾਰੇ ਤੂੰ ਤੇ ਅੱਜ ਭੰਡ ਤੇਰੇ ਨਾਲ ਇੱਕ ਹੋਰ ਰਲਿਆ ਹੋਇਆ, ਤੁਸੀਂ ਕਹਿੰਦੇ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ ਸੀਐਮ। ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਕਿਵੇਂ ਘਰ ਠੀਕ ਹੈ ਪਰਿਵਾਰ? ਨਹੀਂ ਪਰਿਵਾਰ ਤੇ ਸਭ ਠੀਕ ਠਾਕ ਆ, ਲੇਕਿਨ ਹੁਣ ਮੈਨੂੰ ਲੱਗਦਾ ਹੈ ਵੀ ਜੇ ਇਹਦਾ ਮਤਲਬ ਕੀ ਹੈ ਵੀ ਸੀਐਮ ਮੁੱਖ ਮੰਤਰੀ ਜਿਹੜਾ ਉਹ ਐਸਸੀ ਆ, ਤੇ ਤੂੰ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਕਰੇਂਗਾ ਬਾਈ? ਥੋੜਾ ਜਿਹਾ ਹੌਲੀ ਬੋਲੋ ਬਾਈ ਬਣ ਕੇ। ਨਹੀਂ ਹੌਲੀ ਨਹੀਂ ਬੋਲੋ। ਇੱਥੇ ਅਸੀਂ ਹੁਣ ਸਵੇਰ ਤੋਂ ਸਾਰੇ ਜਾਣੇ ਰਲ ਕੇ ਅਸੀਂ WhatsApp ਗਰੁੱਪਾਂ ਦੇ ਵਿੱਚ ਹੁਣ ਮੈਂ ਪਾਉਣਾ ਸਾਰੀ ਗੱਲਬਾਤ। ਤੁਸੀਂ ਮੁੱਖ ਮੰਤਰੀ ਨੂੰ ਵੀ ਉਹ ਰਵਿਦਾਸੀਆ ਜਾਂ ਚਮਾਰ ਆ, ਤੇ ਇਸ ਕਰਕੇ ਤੁਸੀਂ ਉਹਦਾ ਮਜ਼ਾਕ ਉਡਾਇਆ ਵੀ ਅਸੀਂ ਹੱਡਾ ਰੋੜੀ ਦੇ ਉੱਤੇ ਜਾ ਕੇ ਜੋ ਜਾਨਵਰ ਸੁੱਟ ਕੇ ਆਉਂਦੇ ਰਹੇ ਆ। ਬਾਈ ਜੀ ਥੋੜਾ ਪਿਆਰ ਨਾਲ ਗੱਲ ਕਰੋ। ਪਿਆਰ ਦੇ ਨਾਲ ਤਾਂ ਜਦੋਂ ਮਿਲਾਂਗੇ ਫਿਰ ਤੈਨੂੰ ਦੱਸਾਂਗੇ। ਤੂੰ ਇਹ ਨਾ ਸੋਚੀ ਵੀ ਇਹ ਕੋਈ ਧਮਕੀ ਨਹੀਂ ਆ, ਇਹ ਪੂਰੇ ਰਵਿਦਾਸੀਆ ਸਮਾਜ ਦਾ ਤੂੰ ਮਜ਼ਾਕ ਉਡਾਇਆ ਤੂੰ ਰਵਿਦਾਸੀਏ ਦਾ। ਨਹੀਂ ਬਈ ਮੈਂ ਕਿਤੇ ਕਾਸਟ ਦੀ ਗੱਲ ਕੀਤੀ ਨਹੀਂ ਆ ਜਿਹੜੀ ਕਾਸਟ ਵਾਲੀ ਗੱਲ ਨਹੀਂ ਆ। ਸੀਐਮ ਮੁੱਖ ਮੰਤਰੀ ਰਵਿਦਾਸੀਆ ਆ, ਤੇ ਤੁਸੀਂ ਕਹਿਣ ਦੇ ਹੋ ਵੀ ਉਹ ਹੱਡਾ ਰੋੜੀ ਦੇ ਉੱਤੇ ਮੈਂ ਜਾਨਵਰ ਆਪ ਸੁੱਟ ਕੇ ਆਉਂਦਾ ਰਿਹਾ। ਕਿੱਥੇ ਜਾਂਦੀ ਇਹ ਗੱਲ? ਥੋੜਾ ਹੌਲੀ ਬੋਲੋ ਬਾਈ ਭਰਾ ਬਣ ਕੇ। ਨਹੀਂ ਇਹ ਗੱਲ ਕਿੱਥੇ ਜਾਂਦੀ ਹੈ ਪਹਿਲਾਂ ਮੈਨੂੰ ਇਹ ਦੱਸ ਤੂੰ ਬਣ ਕੇ। ਮੈਂ ਥੋੜਾ ਸਭ ਨਾਲ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਹਾਂ ਕਰੋ। ਮੈਂ ਚਮਿਆਰ ਜਾਂ ਮਜਬੀ। ਹੈਲੋ ਹਾਂਜੀ ਹਾਂਜੀ ਕੀ ਬੋਲ ਰਹੇ ਚਮਿਆਰ ਜਾਂ ਮਜਬੀ? ਮੈਂ ਗੱਲ ਕੀਤੀ ਬਾਈ ਕੋਈ। ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ, ਉਹ ਤੁਹਾਡੇ ਨਾਲ ਜਿਹੜਾ ਭੰਡ ਬੈਠਾ ਹੋਇਆ ਆ ਉਹ ਕਹਿ ਰਿਹਾ ਆ ਵੀ ਮੁੱਖ ਮੰਤਰੀ ਸਾਹਿਬ ਦੀ ਨਕਲ ਤੁਸੀਂ ਕਰ ਰਹੇ ਆ, ਤੁਸੀਂ ਮਮਿਕਰੀ ਕਰ ਰਹੇ ਆ। ਤੁਸੀਂ ਕਹਿ ਰਹੇ ਆ ਵੀ ਹੱਡਾ ਰੋੜੀ ਦੇ ਉੱਤੇ ਜਾਨਵਰ ਮੈਂ ਆਪ ਜਾ ਕੇ ਸੁੱਟ ਕੇ ਆਉਂਦਾ ਰਿਹਾ। ਬਈ ਅਸੀਂ ਕਿਤੇ ਨਾਂ ਲੱਤਾ ਕਿਸੇ ਮੁੱਖ ਮੰਤਰੀ ਨਾਲ? ਤੇਰੀ ਇੱਕਦਮ ਸ਼ਰਾਬ ਪੀਤੀ ਹੋਈ ਹੈ ਨਾ, ਤੂੰ ਨਾਮ ਨਹੀਂ ਲਿੱਤਾ ਹੋਇਆ। ਤੁਸੀਂ ਨਹੀਂ ਐਕਟਿੰਗ ਕਿਹਦੀ ਕਰਦੇ ਪਏ ਸੀਗੇ? ਤੁਸੀਂ ਮਮਿਕਰੀ ਕਿਹਦੀ ਕਰਦੇ ਪਏ ਸੀਗੇ? ਹੈਲੋ ਮੈਂ ਸੁਣਦਾ ਪਿਆ। ਹਾਂਜੀ ਥੋੜਾ ਪਹਿਲਾਂ ਹੌਲੀ ਬੋਲੋ ਭਰਾ ਬਣ ਕੇ। ਨਹੀਂ ਮੈਂ ਤੇ ਹੌਲੀ ਬੋਲੂੰਗਾ। ਤੁਸੀਂ ਸਾਡੇ ਕੁੱਛੜ ਚੜ ਕੇ ਸਾਡੀ ਦਾੜੀ ਪੁੱਟੋ ਤੇ ਤੂੰ ਮੈਨੂੰ ਕਹਿਣ ਡਿਆ ਵੀ ਹੌਲੀ ਬੋਲੋ। ਬਾਈ ਜੀ ਮੈਂ ਕਿੱਥੇ ਕਿਹਾ ਕੋਈ ਉਹਦਾ ਨਾਂ ਲਿੱਤਾ ਕਿਸੇ? ਤੁਸੀਂ ਨਕਲ ਕਿਹਦੀ ਲਾਉਂਦੇ ਪਏ ਸੀਗੇ? ਮੁੱਖ ਮੰਤਰੀ ਚੰਨੀ ਦੀ ਨਾ। ਔਰ ਹੈਲੋ ਹਾਂਜੀ ਬਾਈ। ਮੱਟ ਸ਼ੇਰੋਂ ਵਾਲਿਆ ਅਸੀਂ ਤੇਰਾ ਖਹਿੜਾ ਨਹੀਂ ਛੱਡਣਾ ਹੁਣ ਤੇਰੇ ਮਗਰ। ਤੈਨੂੰ ਹੁਣ ਅਸੀਂ ਦੱਸਾਂਗੇ ਵੀ ਅਸੀਂ ਚਮਾਰ ਤੇ ਵਾਲਮੀਕੀਏ ਅਸੀਂ ਕੀ ਚੀਜ਼ ਹੁੰਨੇ ਆ। ਤੁਸੀਂ ਮਾਫੀ ਮੰਗ ਲਓ ਸਵੇਰੇ ਤੜਕ ਹੁੰਦਿਆਂ ਸਾਰ, ਜਾਂ ਹੁਣੇ ਮਾਫੀ ਦੀ ਵੀਡੀਓ ਪਾ ਦਿਓ। ਨਹੀਂ ਤਾਂ ਜੇ ਅਸੀਂ ਸਾਰੇ ਰਲ ਕੇ ਆ ਗਏ ਨਾ ਤਾਂ ਤੁਹਾਨੂੰ ਤੁਸੀਂ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡਾ ਰਵਿਦਾਸੀਏ ਤੇ ਫਿਰ ਵਾਲਮੀਕੀ ਮਜ਼੍ਹਬੀ ਕੀ ਕਰਨਗੇ ਹਾਲ। ਭਾਜੀ ਤੁਸੀਂ ਮੇਰੇ ਭਰਾ ਹੋ, ਮੈਂ ਕਦੋਂ ਗੱਲ ਕੀਤੀ ਵੀ ਤੂੰ ਸਾਡਾ ਭਰਾ ਹੋ ਨਹੀਂ ਸਕਦਾ। ਜਿਹੜੇ ਬੰਦੇ ਸਾਡੀ ਜਾਤ ਨੂੰ ਤੁਸੀਂ ਟਿਚਰਾਂ ਕਰੋ ਜਾਂ ਸਾਡੇ ਰਵਿਦਾਸੀਏ ਸਮਾਜ ਨੂੰ ਤੁਸੀਂ ਕਹੋ ਵੀ ਹੱਡਾ ਰੋੜੀ ਦੇ ਉੱਤੇ ਜਾ ਕੇ ਮਰੇ ਹੋਏ ਜਾਨਵਰ ਸੁੱਟ ਕੇ ਉਹਨਾਂ ਤੁਹਾਨੂੰ ਇੰਨਾ ਪਤਾ ਵੀ ਤੁਸੀਂ ਉਹ ਭਈਆਂ ਤੋਂ ਤੇ ਧਮਕੀ ਤੋਂ ਬਚ ਗਏ ਸੀਗੇ, ਤੇ ਜਾਂ ਸਾਡਾ ਸਮਾਜ ਇਕੱਠਾ ਹੋ ਕੇ ਅਸੀਂ ਤੁਹਾਨੂੰ ਲੱਭਾਂਗੇ, ਅਸੀਂ ਤੁਹਾਨੂੰ ਮਿਲਾਂਗੇ ਆਣ ਕੇ। ਹੁਣ ਤੁਹਾਨੂੰ ਮਿਲਾਂਗੇ ਬਾਈ। ਹੁਣ ਮੱਟ ਸ਼ੇਰੋਂ ਵਾਲੇ ਤੇਰੇ ਵਾਸਤੇ ਲਾਈਵ ਹੋਊਂਗਾ ਤੇ ਮੈਂ ਲਾਈਵ ਹੋ ਕੇ ਆਪਣੇ ਸਮਾਜ ਨੂੰ ਦੱਸੂੰਗਾ। ਅਸੀਂ ਦੀਪ ਸਿੱਧੂ ਦੇ ਉੱਤੇ ਪਰਚਾ ਕਰਾ ਕੇ ਨਾ ਤੇ ਉਹ ਭਗੌੜਾ ਹੋਇਆ ਪਿਆ ਦੀਪ ਸਿੱਧੂ, ਤੇ ਹੁਣ ਤੇਰੇ ਉੱਤੇ ਪਰਚਾ ਵੀ ਦਰਜ ਹੋਊਗਾ ਤੇ ਤੈਨੂੰ ਉਸ ਤੋਂ ਪਹਿਲਾਂ ਰਵਿਦਾਸੀਆ ਸਮਾਜ ਤੇ ਵਾਲਮੀਕੀ ਮਜ਼੍ਹਬੀ ਤੈਨੂੰ ਮਿਲਣਗੇ। ਹੁਣ ਤੁਹਾਨੂੰ ਮਿਲਣਗੇ। ਮੈਂ ਕਦੋਂ ਗੱਲ ਕੀਤੀ ਹੈ ਰਮਦਾਸੀਆਂ ਬਾਰੇ?
ਨਹੀਂ ਤੂੰ ਗੱਲ ਨਹੀਂ ਕੀਤੀ, ਤੇਰੀ ਹੁਣ ਪੀਤੀ ਹੋਈ ਆ ਸ਼ਰਾਬ ਤੇ ਤੈਨੂੰ ਗੱਲ ਨਹੀਂ ਆ ਰਹੀ। ਜਿਹੜੀ ਤੁਸੀਂ ਵੀਡੀਓ ਬਣਾਈ ਆ, ਤੁਸੀਂ ਮੁੱਖ ਮੰਤਰੀ ਸਾਹਿਬ ਦੀ ਨਕਲ ਕਰਕੇ ਤੂੰ ਇੰਟਰਵਿਊ ਲੈਣ ਡਿਆ, ਉਹ ਸਾਰੀ ਸਕ੍ਰਿਪਟ ਤੇਰੀ ਲਿਖੀ ਹੋਈ ਆ। ਤੇ ਤੇਰੇ ਨਾਲ ਉਹ ਫੁੱਦੂ ਜੱਟ ਜਿਹੜਾ ਢਿੰਡੋ ਬਠਿੰਡੇ ਵਾਲਾ ਜਾਂ ਕਿਹੜਾ ਬਠਿੰਡੇ ਵਾਲਾ, ਤੁਸੀਂ ਕਹਿਣ ਦੇ ਹੋ ਵੀ ਉਸ ਸਕ੍ਰਿਪਟਡ ਵੀਡੀਓ ਦੇ ਵਿੱਚ ਉਹ ਕਹਿਣ ਡਿਆ, ਤੂੰ ਉਹਦੀ ਇੰਟਰਵਿਊ ਲੈਣ ਡਿਆ, ਉਹ ਕਹਿਣ ਡਿਆ ਵੀ ਮੈਂ ਆਪਣੇ ਮੋਢਿਆਂ ਦੇ ਉੱਤੇ ਮਰੇ ਹੋਏ ਜਾਨਵਰ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਤੇ ਮਰੇ ਹੋਏ ਜਾਨਵਰ ਇਹ ਤਾਂ ਸਾਡੀ ਮਜਬੂਰੀ ਸੀਗੀ, ਸਾਡੇ ਲੋਕਾਂ ਦੀ, ਸਾਡੀ ਰਵਿਦਾਸੀਆਂ ਦੀ ਮਜਬੂਰੀ ਸੀ। ਲੇਕਿਨ ਅਸੀਂ ਆਪਣੀ ਭੂਆ ਜਿਹੜੀ ਸੀਗੀ ਉਹ ਪਟਿਆਲੇ ਦੇ ਅਯਾਸ਼ ਰਾਜੇ ਨੂੰ ਦੇ ਕੇ ਜ਼ਮੀਨ ਜਾਇਦਾਦਾਂ ਨਹੀਂ ਲਈਆਂ ਸੀ। ਹੈਲੋ ਜੇ ਤਾਂ ਭਾਈ ਤੁਸੀਂ ਬੋਲੋ ਜਾਂ ਮੈਂ ਬੋਲਾਂ। ਬਾਈ ਤੂੰ ਮਾਫੀ ਮੰਗਦਾ ਜਾਂ ਫਿਰ ਅਸੀਂ ਤੇਰੇ ਕੋਲ ਸਵੇਰੇ ਪਹੁੰਚੀਏ? ਤੂੰ ਮੰਗਦਾ ਮਾਫੀ? ਉਹ ਵੀਡੀਓ ਆਪਣੇ ਪੇਜ ਤੋਂ ਡਿਲੀਟ ਕਰ ਤੇ ਮਾਫੀ ਮੰਗ ਲਾ, ਤੇਰਾ ਇਹਦੇ ਵਿੱਚ ਹੀ ਭਲਾ ਹੋਣਾ। ਇਹਨੂੰ ਧਮਕੀ ਨਾ ਸਮਝੀ, ਕਿਉਂਕਿ ਮੇਰੇ ਵੱਲੋਂ ਨਹੀਂ ਇਹ ਧਮਕੀ, ਇਹ ਰਵਿਦਾਸੀਏ ਵਾਲਮੀਕੀਏ ਮਜ਼੍ਹਬੀਆਂ ਵੱਲੋਂ ਤੈਨੂੰ ਚੇਤਾਵਨੀ ਹੋ। ਮੱਟ ਸ਼ੇਰੋਂ ਵਾਲਿਆ, ਤੂੰ ਜਿੱਥੇ ਮਿਲਿਆ ਤੈਨੂੰ ਉੱਥੇ ਰਵਿਦਾਸੀਏ ਤੇ ਤੈਨੂੰ ਵਾਲਮੀਕੀਏ ਜਿਹੜੇ ਨੇ ਉਹ ਤੇਰਾ ਕੀ ਹਸ਼ਰ ਕਰਨਗੇ ਪਬਲਿਕ, ਇਹ ਤੈਨੂੰ ਪਤਾ ਹੋਊਗਾ, ਇਹ ਤੈਨੂੰ ਪਤਾ ਹੋਊਗਾ। ਭਾਜੀ ਮੈਂ ਕਿੱਥੋਂ ਲਫ਼ਜ਼ ਕਹਤੇ ਵੀ ਰਮਦਾਸੀ ਮਜ਼੍ਹਬੀ, ਦੱਸੋ ਮੇਰਾ। ਤੇਰੀ ਵੀਡੀਓ ਆ ਤੇਰੇ ਪੇਜ ਤੋਂ ਪਈ ਹੋਈ ਆ, ਔਰ ਤੂੰ ਉਹਦੇ ਵਿੱਚ ਤੇਰੇ ਨਾਲ ਜਿਹੜਾ ਦੂਜਾ ਭੰਡ ਰਲਿਆ ਹੋਇਆ ਆ। ਤੁਸੀਂ ਮੁੱਖ ਮੰਤਰੀ ਦੀ ਰੀਸ ਕਰਦੇ। ਸੁਣੋ ਉਸਤਾਦ, ਤੁਸੀਂ ਭੜਕਾਓ ਨਾ, ਇਹਨੂੰ ਵੀਡੀਓ ਨੂੰ ਕੱਟ ਕਰਕੇ ਨਾ ਕਰਿਓ। ਰਮਦਾਸੀ ਸਿੱਖ ਵੀ ਮੇਰੇ ਭਰਾ ਨੇ ਤੇ ਮਜ਼੍ਹਬੀ ਸਿੱਖ ਮੇਰੇ ਭਰਾ ਨੇ ਨਾ, ਹਿੰਦੂ ਸਿੱਖ ਮੇਰੇ ਭਰਾ ਨੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿੱਥੋਂ ਮੈਂ ਕਿੱਥੋਂ ਕਹਤਾ ਵੀ ਮਜ਼੍ਹਬੀ ਸਿੱਖ ਗਲਤ ਬੰਦੇ ਨੇ? ਨਹੀਂ ਤੂੰ ਮਜ਼੍ਹਬੀ ਸਿੱਖ ਨਹੀਂ ਗਲਤ ਗੱਲ ਕਹੀ ਆ। ਅਸੀਂ ਜਿਹੜੇ ਵੀ ਐਸੀ ਆ ਨਾ, ਸਾਨੂੰ ਮਜ਼੍ਹਬੀ ਤੇ ਰਵਿਦਾਸੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਾ ਕਰ। ਪਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ, ਮਜ਼੍ਹਬੀ ਸਿੱਖ ਮੇਰੇ ਭਰਾ ਨੇ। ਮੁੱਖ ਮੰਤਰੀ ਸੀਐਮ ਜਿਹੜਾ ਆ ਉਹ ਰਵਿਦਾਸੀਏ ਸਮਾਜ ਤੋਂ ਆ। ਤੁਸੀਂ ਕਹਿ ਰਹੇ ਹੋ ਆਪਣੀ ਵੀਡੀਓ ਦੇ ਵਿੱਚ ਕਿ ਮੈਂ ਆਪਣੇ ਮੋਢਿਆਂ ਤੇ ਜਾਨਵਰ ਚੁੱਕ ਕੇ ਹੱਡਾ ਰੋੜੀ ਤੇ ਸੁੱਟ ਕੇ ਆਉਂਦਾ ਰਿਹਾ। ਇਹ ਤੇ ਰਵਿਦਾਸੀਆਂ ਦੀ ਮਜਬੂਰੀ ਸੀ। ਇਹਦਾ ਮਤਲਬ ਤੁਸੀਂ ਤਵਾ ਲਾਉਂਦੇ ਹੋ ਕੋਈ ਵੀ ਕੰਮ ਕਰ ਸਕਦਾ ਹੈ। ਨਹੀਂ, ਤੁਸੀਂ ਤਵਾ ਲਾਉਂਦੇ ਹੋ ਰਵਿਦਾਸੀਆਂ ਨੂੰ। ਮੇਰੇ ਭਰਾ ਨੇ, ਤੇਰੇ ਭਰਾ ਨਹੀਂ, ਤੇਰੇ ਭਰਾ ਨਹੀਂ ਆ। ਜੇ ਤੇਰੇ ਭਰਾ ਮਾਨਸਿਕਤਾ ਨਾ ਕਰਦਾ। ਤੁਸੀਂ ਹੁਣ ਇਹ ਵੀਡੀਓ ਰਿਕਾਰਡ ਕਰੋਗੇ, ਮੇਰੇ ਮਜ਼੍ਹਬੀ ਭਰਾ ਮੇਰੇ ਭਰਾ ਨੇ। ਤੇਰੇ ਭਰਾ ਤੁਹਾਡੇ ਭਰਾ ਕਿੱਦਾਂ ਹੋ ਸਕਦੇ ਆ ਜਦੋਂ ਮੇਰੇ ਭਰਾ ਨੇ? ਨਹੀਂ, ਤੁਸੀਂ ਮੁੱਖ ਮੰਤਰੀ ਸੀਐਮ ਦਾ ਨਹੀਂ ਮਜ਼ਾਕ ਉਡਾਇਆ, ਇਹ ਤੁਸੀਂ ਪੂਰੇ ਰਵਿਦਾਸੀਆ ਕੌਮ ਦਾ ਮਜ਼ਾਕ ਉਡਾਇਆ। ਨਾ ਰਵਿਦਾਸੀ ਮੇਰੇ ਭਰਾ ਨੇ। ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲਾ, ਤੇਰੇ ਲਈ ਇਹੀ ਭਲਾ ਹੋਣਾ ਹੀ। ਨਹੀਂ ਤਾਂ ਅਸੀਂ ਸਵੇਰ ਤੱਕ ਮੈਂ ਇਸ ਗੱਲ ਨੂੰ ਅੱਗ ਵਾਂਗੂ ਫੈਲਾ ਦੇਣਾ ਹੀ। ਤੇਰੀ ਵੀਡੀਓ ਡਾਊਨਲੋਡ ਕਰ ਲਈ ਆ, ਅਸੀਂ ਤੇਰੇ ਤੇ SC ST ਐਕਟ ਦਾ ਪਰਚਾ ਵੀ ਦਰਜ ਕਰਵਾਵਾਂਗੇ। ਅਸੀਂ SC ਕਮਿਸ਼ਨ ਦੇ ਵਿੱਚ ਵੀ ਤੈਨੂੰ ਘੜੀਸਾਂਗੇ, ਅਸੀਂ ਤੈਨੂੰ ਕੋਰਟ 'ਚ ਘੜੀਸਾਂਗੇ। ਤੈਨੂੰ ਭਰਾ ਮੇਰੇ ਰਮਦਾਸ ਸਿੱਖ ਮੇਰੇ ਭਰਾ ਨੇ। ਤੇਰੇ ਭਰਾ ਤੂੰ ਨਹੀਂ, ਤੇਰੇ ਭਰਾ ਤੇ ਤੁਸੀਂ ਆਪਣੇ ਭਰਾਵਾਂ ਦਾ ਮਜ਼ਾਕ ਉਡਾਓ। ਮੈਂ ਕਿੱਥੇ ਬੋਲਿਆ ਰਮਦਾਸ ਸਿੱਖ ਬਾਰੇ ਜਾਂ ਮਜ਼੍ਹਬੀ ਸਿੱਖ ਬਾਰੇ? ਜਿਹੜੀ ਤੂੰ ਇੰਟਰਵਿਊ ਲੈਣ ਡਿਆ ਨਕਲੀ ਮੁੱਖ ਮੰਤਰੀ ਬਣਾ ਕੇ, ਮੁੱਖ ਮੰਤਰੀ ਸੀਐਮ ਉਹੀ ਚੰਨੀ ਸਾਹਿਬ ਦੀ ਤੁਸੀਂ ਨਕਲ ਉਡਾਉਣ ਡਿਆ ਨਾ, ਉਹਦੇ ਤੇਰੀ ਵੀਡੀਓ ਨੂੰ ਤੂੰ ਧਿਆਨ ਨਾਲ ਦੇਖ। ਉਹਦੇ ਵਿੱਚ ਉਸ ਭੰਡ ਬਠਿੰਡੇ ਵਾਲੇ ਨੇ ਕੀ ਕਿਹਾ? ਉਹਨੇ ਕਿਹਾ ਵੀ ਮੈਂ ਹੱਡਾ ਰੋੜੀ ਦੇ ਉੱਤੇ ਜਾਨਵਰ ਸੁੱਟ ਕੇ ਆਉਂਦਾ ਰਿਹਾ। ਨਹੀਂ, ਇਹ ਮਜ਼ਾਕ ਨਹੀਂ ਰਵਿਦਾਸੀਆਂ ਦਾ, ਤਾਂ ਹੋਰ ਕੀ ਆ ਵੀ? ਕਿਉਂ ਇਹ ਰਵਿਦਾਸੀਆਂ ਦਾ ਮਜ਼ਾਕ ਨਹੀਂ ਰਿਹਾ ਤੂੰ? ਗਲਤ ਗੱਲ ਆ। ਨਹੀਂ, ਤੂੰ ਇਹ ਮਜ਼ਾਕ ਨਹੀਂ ਡਾਇਆ। ਤੂੰ ਵੀਡੀਓ ਡਿਲੀਟ ਨਹੀਂ ਕਰਨੀ ਨਾ। ਅਸੀਂ ਡਾਊਨਲੋਡ ਕਰ ਲਈ ਆ। ਹੁਣ ਤੂੰ ਇਸ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੈਨੂੰ ਕੋਰਟ 'ਚ ਵੀ ਘੜੀਸਾਂਗੇ, ਅਸੀਂ ਤੈਨੂੰ ਕੋਰਟ ਦੇ ਵਿੱਚ ਘੜੀਸਾਂਗੇ। ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਹ ਗੱਲ ਮੈਂ ਕਹਿੰਦਾ ਜੀ ਹੁਣੇ ਲਾਈਵ ਹੋ ਕੇ ਮੈਂ ਸਾਰੇ ਰਵਿਦਾਸੀਏ ਸਮਾਜ ਤੱਕ ਗੱਲ ਪਹੁੰਚਾ ਦੇਣੀ, ਤੇਰੀ ਵੀਡੀਓ ਪਹੁੰਚਾ ਦੇਣੀ ਆ। ਉਹਦੇ ਵਿੱਚ ਕਹਿਣਾ ਵੀ ਤੁਸੀਂ ਦੱਸੋ ਵੀ ਫੈਸਲਾ ਕਰੋ। ਠੀਕ ਹੈ ਜੀ? ਮੇਰੇ ਨਾਲ ਖੁਦ ਰਮਦਾਸੀਆ ਸਿੱਖ। ਚਲੋ ਕੋਈ ਗੱਲ ਨਹੀਂ, ਯਾਰ ਦੋਸਤ ਛੱਡ, ਤੈਨੂੰ ਤੇਰੇ ਜੁੱਤੀਆਂ ਸਿਰ ਦੇ ਵਿੱਚ ਉਹ ਮਾਰਨਗੇ ਗਿਣ ਕੇ 50 ਤੇ ਗਿਣਨਗੇ 1। ਠੀਕ ਹੈ? ਤੁਸੀਂ ਲੋਕ ਨਾ ਸਾਡੇ ਹੁਣ ਏਜੰਟਾਂ ਦੇ ਲੋਕ ਹੋ। ਮੈਂ ਕਿਹਾ ਵੀ ਤੇਰੇ ਤੋਂ ਵੱਡਾ ਏਜੰਟ ਤੂੰ ਤੇ ਸਾਡੇ ਮੁਸਲਮਾਨ ਸਾਡੇ ਭਰਾ ਆ, ਪਰ ਤੂੰ ਉਹਨਾਂ ਦੇ ਨਾਲ ਉੱਤੇ ਕਲੰਕ ਆ। ਤੂੰ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ। ਉਹ ਤੂੰ ਮੁਸਲਮਾਨ ਹੋ ਸਕਦਾ? ਤੂੰ ਸ਼ਰਾਬ ਪੀਣਾ ਹਰਾਮ ਹੈ ਮੁਸਲਮਾਨ ਵਾਸਤੇ। ਤੂੰ ਸ਼ਰਾਬ ਪੀ ਕੇ ਤੂੰ ਹੁਣ ਇਸ ਟਾਈਮ ਸਾਨੂੰ ਕਹਿ ਰਿਹਾ ਵੀ ਮਜ਼੍ਹਬੀ ਤੇ ਰਵਿਦਾਸੀਏ ਸਾਡੇ ਭਰਾ ਆ। ਤੂੰ ਸਾਡਾ ਭਰਾ ਹੀ ਹੋ ਹੀ ਨਹੀਂ ਸਕਦਾ।
ਤੁਸੀਂ ਆਪਣੀ ਵੀਡੀਓ ਦੇ ਵਿੱਚ ਜਿਹਦੇ ਵਿੱਚ ਤੁਸੀਂ ਕਹਿੰਦੇ ਆ ਵੀ ਮੁੱਖ ਮੰਤਰੀ ਆਪਣੇ ਮੋਢਿਆਂ ਦੇ ਉੱਤੇ ਹੱਡਾ ਰੋੜੀ ਦੇ ਉੱਤੇ ਸੁੱਟ ਕੇ ਆਉਂਦਾ ਰਿਹਾ, ਤੇ ਫਿਰ ਸਾਨੂੰ ਤਾਂ ਮਾਣ ਆ। ਅਸੀਂ ਤੇ ਇਦਾਂ ਦੇ ਕੰਮ ਕਰਕੇ ਅਸੀਂ ਲੋਕਾਂ ਨੇ ਤਰੱਕੀਆਂ ਕਰ ਲਈਆਂ। ਅਸੀਂ ਪੜ੍ਹ ਲਿਖ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਤਰੱਕੀ ਕਰ ਗਏ ਆ। ਸਲੂਟ ਆਈ ਬਾਬਾ ਰਾਜ ਨੂੰ। ਕੋਈ ਗੱਲ ਨਹੀਂ, ਚਲੋ ਤੇਰੀ ਤੇ ਹੁਣ ਤੇ ਤੇਰੀ ਸ਼ਰਾਬ ਪੀਤੀ ਹੈ, ਮੱਝ ਦੇ ਅੱਗੇ ਬੀਨ ਵਜਾਉਣ ਵਾਲੀ ਗੱਲ ਆ। ਉਹੀ ਤੁਸੀਂ ਲੇਕਿਨ ਮੈਂ ਹੁਣੇ ਲਾਈਵ ਹੋ ਕੇ ਮੈਂ ਸਾਰਾ ਕੁਝ ਮੈਂ ਦੁਨੀਆ ਨੂੰ ਦੱਸਦਾ ਆ। ਹੁਣ ਇਹਨੂੰ ਤੂੰ ਕਹਿ ਲਾ ਭਾਵੇਂ ਭੜਕਾਉਂਦਾ ਜਾਂ ਕੁਝ ਕਰ ਲਾ, ਤੈਨੂੰ ਹੁਣ ਕੋਰਟ ਦੇ ਵਿੱਚ ਘੜੀਸਾਂਗੇ ਅਸੀਂ, ਤੈਨੂੰ ਘੜੀਸਾਂਗੇ। ਉਸ ਤੋਂ ਪਹਿਲਾਂ ਤੈਨੂੰ ਮਿਲਾਂਗੇ ਅਸੀਂ ਤੇਰੇ ਕੋਲ ਆਣ ਭਾਈ ਜੀ ਕੋਈ ਚੱਕਰ ਹੀ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ ਚੱਕਰ ਤੇ ਹੁਣ ਪਤਾ ਲੱਗ ਜੂ ਤੈਨੂੰ, ਠੀਕ ਹੈ ਨਾ? ਕੋਈ ਗੱਲ ਨਹੀਂ। ਹਾਂਜੀ ਹਾਂ ਬਾਈ ਮੱਟ ਸ਼ੇਰੋਂ ਵਾਲਿਆ। ਹਾਂਜੀ ਹਾਂਜੀ ਮੈਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਬੋਲਦਾ ਬਾਈ। ਹਾਂਜੀ ਹਾਂਜੀ ਬੋਲੋ। ਬਾਈ ਬੋਲੋ ਤਾਂ ਏਦਾਂ ਆ ਵੀ ਤੇਰੀ ਬੜੀ ਯਾਰ ਅਸੀਂ ਇੱਜ਼ਤ ਕਰਦੇ ਸੀਗੇ ਤੇ